सतनाम श्री वाहिगुरु धन श्री गुरु नानक साहिब जी महाराज बिरत बिरत प्रभाया पर सरनाए नानक की प्रभु बेनती अपनी भक्ति ला जग जीवदे ने दाता ते भगत सूरमा इन्नी जग जीवदे ने दानी ते भगत सूरमा इन्नी जग जीवदे ने दाता ते भगत सूरमा इन्नी जग जीवदे ने दानी ते भगत सूरमा जग जाते ने दाता के भगत सूरमा ने जग जाते ने दानी ते भगत सूरमा भगत सूरमा दानी ते भगत भगत सूरमा जिने जग जोंदे ने तानी ते भगत सूरमा ਇਹ ਜਗਤ ਮੈਂ ਕਿਨ ਜਪਿਓ ਗੁਰ ਮੰਤਰ ਸਤਿਕਾਰ ਯੋਗ ਸਾਧ ਸੰਗਤ ਆਪ ਸਭ ਮਾਈ ਭਾਈ ਜੁਗ ਜੁਗ ਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਨ੍ਹਾਂ ਦੀ ਕਿਰਪਾ ਦਾ ਸਦਕਾ ਅੱਜ ਦੂਸਰਾ ਦੀਵਾਨ ਆਰੰਭ ਅਰਦਾਸ ਬੇਨਤੀ ਜੋਦੜੀ ਗੁਰੂ ਚਰਨਾਂ ਵਿੱਚ ਦਾਨੀ ਤਿੰਨ ਕਿਸਮ ਦੇ ਹੁੰਦੇ ਨੇ ਸੂਰਮੇ ਤਿੰਨ ਕਿਸਮ ਦੇ ਭਗਤ ਚਾਰ ਕਿਸਮ ਦਾਨੀ ਇੱਕ ਤਾਂ ਰਜੋਗੁਣੀ ਦਾਨ ਹੁੰਦਾ ਹੈ ਮੇਰਾ ਨਾਮ ਬੋਲ ਦਿਓ ਲਿਖ ਦਿਓ ਦੱਸ ਦਿਓ ਪੜ੍ਹ ਦਿਓ ਛਾਪ ਦਿਓ ਕੰਧਾਂ 'ਤੇ ਮੈਂ ਦਿੱਤਾ ਇਹਨੂੰ ਕਹਿੰਦੇ ਰਜੋਗੁਣੀ ਦਾਨ ਦੂਸਰਾ ਹੈ ਤਮੋਗੁਣੀ ਦਾਨ ਉਹ ਕਹਿੰਦਾ ਦੇਣਾ ਨਹੀਂ ਲੈ ਕੇ ਹੀ ਉੱਠਣਾ ਬੜੀ ਚਿਤ ਧੱਕੇ ਨਾਲ ਹੀ ਦਾਨ ਕਰਾਉਣਾ ਇਹ ਤਮੋਗੁਣੀ ਦਾਨ ਲੋਕ ਵਿੱਚ ਵੀ ਪ੍ਰਲੋਕ ਵਿੱਚ ਵੀ ਇਹਦਾ ਕੋਈ ਫਾਇਦਾ ਨਹੀਂ ਦੇ ਜਾ ਦਿੱਤਾ ਨਾ ਦਿੱਤਾ ਤੀਸਰਾ ਸਤੋਗੁਣੀ ਦਾਨ ਖੁਸ਼ੀ ਨਾਲ ਅੱਛੀ ਥਾਂ 'ਤੇ ਦੇਣਾ ਖੇਤ ਪਹਿਲਾਂ ਦੇਖੋ ਜਿੱਥੇ ਬੀਜਣਾ ਹੈ ਵੀ ਜਿਵੇਂ ਕਲਰ ਹੈ ਕਲਰ ਖੇਤੀ ਤਰਵਰ ਕੰਟ ਬੱਗਾ ਪੈਰਾ ਅਜ਼ਰ ਸਰਾ ਗੁਰੂ ਗ੍ਰੰਥ ਸਾਹਿਬ ਜੀ ਵੀ ਕਲਰ ਵਿੱਚ ਸੁੱਟ ਦੇ ਦਾਣੇ ਹੋ ਜਾਣਗੇ ਖੇਤ ਪਛਾਣ ਬੀਜਿਆ ਦਾਨ ਜੋ ਅਸੀਂ ਦਾਨ ਕਰਦੇ ਹਾਂ ਇਹ ਨਸ਼ੇ ਚਿੱਤ ਨਹੀਂ ਲੱਗ ਰਿਹਾ
पाप तो नहीं ये नाल हो रहा जिहड़ा असीं दान दिंदे हां गुरु निमित धर्म निमित वाकई धर्म के काम च ही लगता है फिर ठीक है। उन कहिंदे सतो गुणी दान। तो इसी तरह सुरमे ये भी तीन किस्म के, एक हुंदा है योधा, एक नालों एक बलवान हुंदा है, दूसरा हुंदा है महाबली, दसा नालों एक तकड़ा हो महाबली कहते। इसी उस तो अगे हुंदा है सूरमा, लखा नालों एक अगे। गुरु गोबिंद सिंह महाराज ने चमकौर साहब किया सी साहिब सिंह नूं प्यारे सी ना, तीन शहीद होए सी इत्थे आ पोह दा महीना सारा शहीदियां दा ही है, पोह दा महीना सारा ही आ जिहड़ा हुण लंघिया। इस करके सिख लोग गुरु महाराज नूं मन्नण वाले पोह दे महीने च विआह नहीं रखते, इसे करके नहीं रखते भी शहीदियां दा महीना। अफसोस दुख लगता है उन्हां दिनां नूं याद कर करके, तां संगत रो रही है आ साडे गुरुआं नाल होया, आ साहिबजादिआं नाल होया, इस तरह होया, तो खुशी नहीं मनाउंदे पोह दा महीना, विआह नहीं रखते, इस करके नहीं रखते। पंजाब फतेहगढ़ साहिब नेड़े नेड़े तमाम अलोक उत्थों दे पोह दा महीना मंजियां ते नहीं सौंदे थले, अफसोस दुख मनाउंदे क्यों होया साढ़े नाल। जिहड़ा दुख मनाउंदा भला ही है, जिहड़ा सिख शहीद होवे खुशी मनाउंदा तां मूर्ख है। तो इस करके इस शहीदियां दा ही इह है। तो साहिब सिंह जी प्यारे पंजवें तीन शहीद होए सी, गुरु जी कहिंदे साहिब सिंह तेरे जम्मे 1,25,000 है, बस इन्याक दी समाप्ति करनी है। क्या सी 1,25,000 से एक लड़ाऊं, वो अज वचन पूरा करना। उन्हें बेनती की गरीब नवाज सच्चे पातशाह तुहाडे हाथ विच है, जो चाहो जो करवा लो। तो इस तरह ही होया, इन्ने कि उन्होंने समाप्त किए कल्या ने। हुण कहिंदे ने सूरमा लखां तो अगे। इस करके गुरु घर की कथा ऐसी ही है, आनंदपुर साहब जिथे है विसाखी के नेड़े घेरा पै गया, चार चफेरे फौज ही फौज, सूबा सरहंद 500 सलामी चंडा 400 नगारा जंगा च बजाउण वाला, लाहौर वाले ने 500 नगारा 400 सलामी चंडा, जलंधर दी फौज, लाहौर दी फौज, सरहंद दी फौज, 22 धार दे राजां दी फौज, जिन्हां दे बजुर्ग गुरु हरगोबिंद महाराज ने ग्वालियर किले चों छुड़ाए सी, उन्हां दे पोतरियां ने आखर चुकी हुई है। ये भुल गए लूण खा के, इह जिहनूं कहिंदे निमक हरामी। गुरु घर ते चढ़ाइयां करन वाले इन्नी नेकी गुरु साहिब ने की, थोड़े समय च ही भुल गए। बांदरा वांग बधे सी इन्हां दे बजुर्ग उत्थे ग्वालियर किले विच संगलां दे नाल, उन्हां नूं छडाया मुक्त कर दिता, खुशी बख्श दिती, एडी छेती भुल गए। तो फौजां चढ़ाइयां हुई चार सफेर, फड़ लो मार लो फड़ लो, 12-12 मील दूर है घेरा पाया, जिवें चंद्रमा दे द्वारे लीक हुंदी, तंबू कढ लए, कच्चियां कंधां बल्लियां छप्पर फौज रह रही है। ये ना बाहरों कोई आउण देना, ना जाण देना, ना राशन आउण देना, बस बंद करो। गुरु घर कथा हो रही है, मुठ मुठ छोलियां दी मिलदी है, चढ़दी कला कोई गल नहीं। महीना दो महीने तीन महीने हो गए घेरा पिया, चिट्ठियां आ रही औरंगजेब वल्लों कुरान शरीफ दी जिल्द दे उत्ते लिखियां कि गुरु साहब जे तुसी किला छड़ के चले जाओ साड़ी तुहाड़ी कोई गल नहीं, बस जिद करदे ने फौज वाले, तो असी कोई हाथ नहीं चुकांगे, सौ कुरान शरीफ दी। 22 तार दे राजे हिंदू
आटे की गाय बनाई हुई है पम्मे वजीर ने थाली च रखी हुई है। गुरु ग्रंथ साहब जी कहते हैं हिंदू अन्ना तुरकू काणा दुआ ते ज्ञानी सियाणा, हिंदू पूजे देवरा मुसलमान मसीत नामे सही सेविया यह दोहरा नाम मसीत बचन गुरु ग्रंथ साहब। तो इन्होंने भी आटे की गाय थाली च रख के पम्मे वजीर कसमा खा रहा सौ खा रहा सच्चे पातशाह किला छड़ दो बस साड़ी तोड़ी कोई लड़ाई नहीं कोई गल नहीं सिर्फ फौज जिद करती है महाराज चले जाना। गुरु कहते इतें ठीक है। सिख भी कहन लगे महाराज सानू जाना चाहिए देखो ना किनिया समा खांदे। गुरु जी कहते गुरसिखो खालसा जी राजा किनिया समा खाए अतबार नहीं करीदा हुंदा। तिल होंगे ने तेल ला के बाह न ला ले राजे तो तबार न करे पर साध सिंह किसी मुसलमान किसी मजहब किसी ने गुरु जी ने कुछ नहीं किया। ये गल्लां बनाईया जांदियां मुसलमाना ने तो बिच बड़ा साथ दिता भीखन छह तो लैके अगे लैना ही लगी है। बुद्धू शाह सनोरे वाला 700 मरीज बेटे शहीद किन्ना साथ दिता निहंगां गां उच दे पीर किन्ना उन्होंने बहादरियाँ किसी कौम किसी मजहब न कुछ कह देना बहुत बड़ी गलती है। राजियां नूं कहा गुरु जी कहिंदे राजियां दा कोई एतबार नहीं हुण कुछ दुपहरे कुछ शाम कुछ राज प्यारे राजियां भाई दुर प्यारे राजे जिहड़े हुंदे ना मां दे सके ना प्यो दे ना भैण दे ना भरा दे। एक बेटा सी तो पिता नूं कहिंदा मैं राजनीति विच पैर रखना मैनू कोई शिक्षा दो अच्छा कहते तेनू बेटा शिक्षा जरूर दूँ तो कोठे ते चढ़ जा। तो काका कोठे ते चढ़ गया पिता हेठां खलो गया कहिंदा राजनीति फिर दसूँ मैं बाहां तां कीती आ मेरी गोदी च बेटे ने मारी छाल पिता परां हो गया थले डिगिया लत्तां बाहां टुटियां कहिंदे बस राजनीति इहनूं कहिंदे ने सके प्यो ते भी एतबार ना करे मैं थोड़े अखरां च दस दिता। तो गुरु जी समझाउंदे ने सिखो तुसीं इहनां ते एतबार कर दिओ इह समां ते इह चाहुंदे ने जी समां खा के कोई गैल जी बन जाए साडी फौज ना मरे किड्डी चंगी गल है। तो इह चालां ने इहनां लोकां दीआं जीव नूं आज कुछ कह रहे जाना चाहिए। गुरु जी कहिंदे नहीं हुण समा लंघदा जा रहा घोड़े भी कमजोर ऊठ रखे होंगे गुरु साहब ने खरास चलते सी महाराज ने चक्कियां नहीं चलवाइया ना माइया कोलों तो ना भाइया ऊठ होंगे खरास चलते किन्ने किन्ने ऊठ भी कमजोर थोड़ा समा लंघिया प्रसादी हाथी वह भी चल वसया घोड़े भी काम भी पूरा नहीं मिलता माड़ा मोटा मिलता। सिख बेनती करते ने महाराज अच्छा कहते कट्टो दुख मुकाने वास्ते दुख गुरमुखो चलना पैंदा है। हुण किचड़ च कोई खुब गया उन्हूं कढ़ांगे आपां नूं भी किचड़ लगेगा। ये संसार ये देश दुखां रूपी किचड़ विच खालसा खुबिया होया फसिया होया तो आपां नूं दुख चलना पएगा तदे ही सुखी होने ए नहीं हो सकती गलों बातों नाल। नाले तुसी पाठ कर दे जपजी साहब दा केतियां दो फूक सत मार ए पी दा तरी दतार पढ़ते बहुत ने रोज सवेरे मन दा कोई विरला ही है। केतियां दो किन्ने दुख मिल गए भुख रोटी भी नहीं मिलती कई कई दिन अच्छा तेरी रजा इसी जी खुशी कुट पै रही है रोज केतियां बहुत दुख फूक सत मार ए भी दात ए भी तेरी कृपा ही है गुरु नानक जी पर यह कृपा कोई विरला ही लैन वास्ते तैयार है सुख सुख चाहिए मिठा मिठा बस। एक राजे ने फल तोड़िया अत्यंत कौड़ा वजीर नूं दे दिता वो खाई जाता हसी जाता कहिंदे कौड़ा सी जहर तू खुश हो रहा कहिंदा सरकार इन्हां हत्थां नाल मिठे फल सारी जिंदगी खाधे अज कौड़ा तुहाडे हत्थां तों खाधा मैं खुश हो रहा अगे नालों भी ज़्यादा सन्मान।
इसी तरह जिसने राजे बनाए ने खपाए ने बनाएगा खपाएगा वाहिगुरु अंतरजामी जे किसी थोड़ा जहा कौड़ा फल दुख दे दिंदा है तो रोना नहीं चाहिए डोलना नहीं चाहिए धनवाद ही करें गुरु नानक साहब महाराज। असी जपजी साहब का पाठ करते हैं कोई गल नहीं केतिया दो भोग सदमार ए पी दात ए बख्शिश तेरी कृपा है पर सिख ही समझना जोड़ा सिख नहीं वो तो लामे देवेगा गुरु ने महाराज आ की कर दिता साढ़े न असी तेरा की बिगाड़िया सी रब न ही शरीका बिट लेंगे गुरु जी कहते गुरमुखो कोई गल नहीं खुशी नाल खालसा चढ़ती कला खालसा भी कितने ढेंदी कला च गया चढ़ती कला होंगी नाम जपिया जोड़ा नाम जपना छड़ दे वो ढेंदी कला में आ जाएगा कला नाम शक्ति का भी है शक्ति कितने रहेगी बरकत कितने रहेगी बख्शिश कितने रहेगी जो सिमरन ही छड़ दिता तो चढ़ती कला में ने सारे गुरबाणी पढ़ दे सिमरन कर दे तो राशन मुक गया जिमें कहते वादे पै गया राम कीर जी आए बेनती की आप ब्रह्म ज्ञानी हो गुरु साहब ने करो बेनती शायद कोई मेहर कर दे कहते ठीक है बाबा जी तुसी ब्रह्म ज्ञानी हो पर जिमें हो रहा ठीक है जितना दुख चलणगे सुख बढ़ जाएगा क्योंकि संसार विच काम है जिहड़ा दुख तो बिना सिखे सुख मिलता हो झोना किचड़ फिरदे हो सारा दिन चूहा लिबड़िया हों तद चौलों के मूँह देखते हो बच्चे का जन्म आंदा किन्ने दुखा चो जिंदगी लंघती है पालिया जाता फिर पता नहीं दानी देवे ना दे कितना माइया कर दया ने पता लगे भी सुखा दुध 500 रुपये किलो मिलना फरीका चो आया डॉक्टर ने दस दिता अच्छा मैं यही पियावगी बच्चे ने जो बच्चा सियाना होंगे 30-40-50 साल माई होंगी बजुर्ग मंजी तो जाती पै फिर कहती बेटा पानी वो जिन्हों महंगे महंगे दुधा ना पालिया फ्री का पानी भी टाइम ना देने वास्ते तैयार नहीं यह जहा ना ही जमदा तो चंगा से करते ने सेवा कोई होना लखा चो एक जीवत पितर ना मानना को मोया श्राद्ध कराई मृत्यु हो जाए फिर मिठाइया वंडते फिरते सच क्या है पानी में पितर ही पेपरा क्या करे कौआ कुकर खाई कोई विरला ही है विरला सरवण वो सरवण ही सी जिहड़ा माँ प्यो नूं वेंगी च पा के चुकी फिरदा सी सारे देश विच तीर्थ यात्रा महाराष्ट्र विच मरिया सी जगह देखी हुई है मैं उत्थे वो सरवण ही सी गड्डियां ते दवाई लियाउणी औखी हुई पई है माइया बुढ़िया दी पाली मंगदे ने होर की मंगण जहर मंगण तुहाडे कोल तो कोई विरला ही है दुध के बदले पानी देने वास्ते भी तैयार नहीं तो विचार हो रही सी राम कीर जी कह रहे हैं गुरु जी कहते खोल लो कोठा जड़ा मर्जी जिन्हें खोले छोलियां दे परे फिर मुठ मुठ मिल जाते वो चले गए फिर उही हाल सो कड़ाके ही खालसा कट रहा पर चढ़दी कला है कोई रो नहीं रहा कोई रब नूं ताना मिणा नहीं दे रहा भी इन्ने महीने हो गए रब रज के रोटी भी नहीं मिली इतों तक हो गया बाई धार दे राजिया ने पानी भी बंद कर दिता हम पानी तो बिना ना सत्संग बड़ा औखा सिख नूं नहाउण वास्ते पानी मिल जाए सवेरे सुनण वास्ते बाणी रोटी भावें इहनूं 8 दिन ना दिओ पर होवे सिख एवें ही ना सिदक टुट्टिया होवे भी लै घंटा दिन चढ़ गया रोटी नहीं मिली यह जी गल नहीं असीं जिन्हां लोकां दीआं सिफतां करने सारा दिन रोटी नहीं खाते रोजे रखते हैं उधर सिखां नाल करो मुकाबला कई कई महीने हो गए ने लंगर नहीं सकिया कोई रंज नहीं है कोई रब नूं ताना मिणा नहीं है जदों एक दूजे नूं मिलदे ने चढ़दी कला दी गल ते नाले बुलाउंदे ने फतेह सारे बोलिया करो नानक नाम चढ़दी कला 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 नानक नाम चढ़दी
ਸਕਲ ਨਾਨਕ ਨਾਮ ਚੜ੍ਹਦੀ ਕਲਾ ਨਾਨਕ ਨਾਮ ਚੜ੍ਹਦੀ ਕਲਾ ਬਿਨਾਂ ਚੜ੍ਹਦੀ ਕਲਾ ਨਹੀਂ ਹੁੰਦੀ ਸੋ ਇਹ ਜੇ ਸਮੇਂ ਗੁਰੂ ਜੀ ਕਹਿਣ ਲੱਗੇ ਹਜ਼ੂਰੀਆ ਸਿੱਖ ਕਿ ਲੈ ਸਾਡਾ ਤੀਰ ਲੈ ਜਾ ਤਾਂ ਉੱਥੇ ਸਤਲੁਜ ਦਰਿਆ ਦੇ ਕੰਢੇ ਪਾਣੀ ਦੇ ਨਾਲ ਲਾ ਦੇ ਸਾਡਾ ਸੁਨਾਹ ਵੀ ਦੇ ਦੀ ਪਾਣੀ ਆ ਜਾਏਗਾ ਤੋ ਸਿੱਖ ਗਿਆ ਤੀਰ ਨੂੰ ਪਾਣੀ ਦੇ ਨਾਲ ਲਾਇਆ ਕਹਿੰਦੇ ਦੇਖ ਇਹ ਵਰਨ ਦੇਵਤਾ ਸਤਸੰਗ ਦੇਵਤੇ ਨੇ ਪਾਣੀ ਅੱਗ ਹਵਾ ਪੌਣ ਦੇਵਤਾ ਪਾਣੀ ਦੇਵਤਾ ਬਸੰਤਰ ਦੇਵਤਾ ਗੁਰੂ ਨਾਨਕ ਜੀ ਨੇ ਕਿਹਾ ਇਹ ਦੇਵਤੇ ਨੇ ਇਹ ਬੰਦੇ ਦੇ ਵਿੱਚ ਹੀ ਨੇ ਅੱਗ ਵੀ ਹੈ ਪਾਣੀ ਵੀ ਹੈ ਤਦੇ ਕਹਿੰਦੇ ਨੇ ਦੇਵਤੇ ਨਕਸ਼ੇ ਖਿੱਚ ਲੈਂਦੇ ਬੰਦਾ ਮੁੱਕਰ ਨਹੀਂ ਸਕਦਾ ਉਹਨੂੰ ਕਹਿੰਦੇ ਚਿੱਤਰਗੁਪਤ ਤਾਂ ਉਹ ਲਾਇਆ ਪਾਣੀ ਦੇ ਨਾਲ ਤੀਰ ਕਹਿੰਦੇ ਇਹ ਵਰਨ ਗੁਰੂ ਨਾਨਕ ਸਰੂਪ ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੁਨਾਹ ਹੈ ਮੇਰੇ ਨਾਲ ਚੱਲ ਪਾਣੀ ਚਾਹੀਦਾ ਸੰਗਤਾਂ ਉਹ ਖਿੱਚੀ ਜਾਂਦਾ ਤੀਰ ਪਿੱਛੇ ਛੋਟੀ ਜਿਹੀ ਨਦੀ ਤੁਰੀ ਜਾਂਦੀ ਹੈ ਅਨੰਦਪੁਰ ਸਾਹਿਬ ਆ ਗਿਆ ਪਾਣੀ ਮੌਜ ਬਣ ਗਈ ਪਾਣੀ ਪੀਣ ਵਾਸਤੇ ਨਹਾਉਣ ਵਾਸਤੇ ਉਹ ਬਾਈ ਧਾਰਦਿਆਂ ਤਾਂ ਬੰਦ ਹੀ ਕਰ ਦਿੱਤਾ ਸੀ ਹੁਣ ਪਾਣੀ ਵੱਲੋਂ ਤਾਂ ਕੋਈ ਗੱਲ ਨਹੀਂ ਬੇਨਤੀ ਕਰਦੇ ਨੇ ਮਹਾਰਾਜ ਫਿਰ ਕਿਲ੍ਹਾ ਹੀ ਛੱਡ ਚੱਲੀਏ ਗੁਰੂ ਜੀ ਕਹਿੰਦੇ ਦੇਖੋ ਜਿੰਨੀ ਦੇਰ ਤੱਕ ਅਕਾਲ ਪੁਰਖ ਪਿਤਾ ਜੀ ਦਾ ਹੁਕਮ ਨਹੀਂ ਹੁੰਦਾ ਬਿਲਕੁਲ ਕਿਲ੍ਹੇ ਤੋਂ ਬਾਹਰ ਨਹੀਂ ਜਾਣਾ ਰੁਕੋ ਦੋ ਮਹੀਨੇ ਚਾਰ ਮਹੀਨੇ ਰੁਕੋ ਕੋਈ ਗੱਲ ਨਹੀਂ ਤੋ ਰਾਏ ਸਿੰਘ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦਾ ਭਰਾ ਹੋਰ ਰਲ ਗਏ ਨਾਲ ਮਹਾਨ ਸਿੰਘ ਵਰਗੇ ਚਾਲੀ ਹੋ ਗਏ ਕਹਿੰਦੇ ਦੇਖੋ ਆਪਾਂ ਬੇਨਤੀ ਕਰੀਏ ਗੁਰੂ ਮਹਾਰਾਜ ਨੇ ਜੇ ਨਾ ਮੰਨੇ ਫਿਰ ਹੁਕਮ ਤਾਂ ਅਸੀਂ ਚਲਾ ਨਹੀਂ ਸਕਦੇ ਨਾਨਕ ਹੁਕਮ ਨਾ ਚੱਲੇ ਨਾਲ ਖਸਮ ਚੱਲੇ ਅਰਦਾਸ ਗੁਰੂ 'ਤੇ ਹੁਕਮ ਨਹੀਂ ਚੱਲਦਾ ਬਾਕੀ ਕੋਈ ਸਾਰਿਆਂ 'ਤੇ ਚਲਾ ਲਵੇ ਕੋਈ ਹੈ ਹਸਤੀ ਕੋਈ ਇਹੋ ਜਿਹਾ ਹਸਤੀ ਹੈ ਨਹੀਂ ਅਰਦਾਸ ਹੀ ਹੁੰਦੀ ਹੈ ਗੁਰੂ ਗ੍ਰੰਥ ਸਾਹਿਬ ਨੂੰ ਮਹਾਰਾਜ ਬੇਨਤੀ ਜੋਦੜੀ ਹੁਕਮ ਨਹੀਂ ਚਲਾ ਸਕਦਾ ਕੋਈ ਕਿ ਸੱਚੇ ਪਾਤਸ਼ਾਹ ਕਰ ਦਿਉ ਤੇਰੇ ਨੌਕਰ ਰੱਬ ਮੈਂ ਕਰ ਦਿਉ ਹਾਂ ਪਿਆਰ ਹੀ ਇੰਨਾ ਕਰ ਪ੍ਰੇਮ ਵਿੱਚ ਤਾਂ ਭਾਵੇਂ ਡੰਗਰ ਵੀ ਚਾਰ ਦਿਨ ਧੰਨੇ ਦੇ ਗਾਈਆਂ ਨੂੰ ਪੱਠੇ ਵੀ ਪਾ ਦੇਣ ਉਹ ਗੱਲ ਹੋਰ ਹੈ ਹੁਕਮ ਨਹੀਂ ਇੱਥੇ ਚੱਲਦਾ ਗੁਰੂ ਘਰ ਇੱਥੇ ਅਰਦਾਸਾਂ ਬੇਨਤੀਆਂ ਜੋਦੜੀਆਂ ਕਦੀ ਦੇਖਿਆ ਰਾਜੇ ਦੇ ਨੌਕਰ ਰਾਜੇ 'ਤੇ ਹੁਕਮ ਚਲਾਉਂਦੇ ਟਕੇ ਦਾ ਸਿਪਾਹੀ ਮੋਦੀ 'ਤੇ ਚਲਾ ਦੇਗਾ ਹੁਕਮ ਪੁੱਛੋ ਉਹਨੂੰ ਉਹਨੂੰ ਕਹਿ ਦੇਗਾ ਇੱਥੇ ਬਹਿ ਜਾ ਉੱਥੇ ਚੱਲ ਮਰਨਾ ਉਹਨੇ ਤਾਂ ਜਿਸਨੇ ਸਾਰੇ ਰਾਜੇ ਬਣਾਏ ਨੇ ਖਪਾਏ ਨੇ ਬਣਾ ਰਿਹਾ ਖਪਾ ਰਿਹਾ ਉਹਨੂੰ ਕਹਿੰਦੇ ਨੇ ਬ੍ਰਹਮੰਡਾ ਦਾ ਮਾਲਕ ਗੁਰੂ ਇੱਥੇ ਹੁਕਮ ਨਹੀਂ ਚੱਲਦਾ ਗੁਰੂ ਗ੍ਰੰਥ ਸਾਹਿਬ 'ਤੇ ਕਿਸੇ ਦਾ ਵੀ ਨਹੀਂ ਚੱਲਦਾ ਉਹ ਸਮਰੱਥ ਨੇ ਮਾਲਕ ਨੇ ਗੁਰੂ ਨਾਨਕ ਸਰੂਪ ਨੇ ਇੱਥੇ ਕੀ ਹੈ ਜੋਦੜੀਆਂ ਅਰਦਾਸਾਂ ਬੇਨਤੀਆਂ ਗਰੀਬ ਨਿਵਾਜ ਇਉਂ ਸਾਡੇ 'ਤੇ ਕਿਰਪਾ ਕਰੋ ਮਹਾਰਾਜ ਜੀ ਮਿਹਰ ਕਰੋ ਹੁਕਮ ਨਹੀਂ ਚੱਲਦਾ ਨਾਨਕ ਹੁਕਮ ਨਾ ਚੱਲੇ ਨਾਲ ਖਸਮ ਚੱਲੇ ਅਰਦਾਸ ਬੇਨਤੀ ਚੱਲਦੀ ਹੈ ਤਾਂ ਹੁਣ ਹੁਕਮ ਤਾਂ ਗੁਰੂ 'ਤੇ ਚਲਾ ਨਹੀਂ ਸਕਦੇ ਕਹਿੰਦੇ ਚਲੋ ਬੇਨਤੀ ਕਰਦੇ ਹਾਂ ਜੇ ਨਾ ਮੰਨੀ ਫਿਰ ਕਹਿੰਦੇ ਬਦਾਵਾ ਲਿਖ ਦਿੰਦੇ ਹੋਰ ਕੀ ਚਲੋ ਠੀਕ ਇਕੱਠੇ ਹੋ ਗਏ 40 ਸੱਚੇ ਪਾਤਸ਼ਾਹ ਬੇਨਤੀ ਹੈ ਗੁਰੂ ਜੀ ਕਹਿੰਦੇ ਦੱਸੋ ਭਾਈ ਕੀ ਬੇਨਤੀ ਹੈ ਕਿਰਪਾ ਕਰੋ ਕਿਲ੍ਹਾ ਛੱਡੋ ਚੱਲੀਏ ਮਹਾਰਾਜ ਕਹਿੰਦੇ ਤੁਸੀਂ ਬਹੁਤੇ ਸਿਆਣੇ ਹੋ ਸਾਨੂੰ ਨਹੀਂ ਪਤਾ ਛੱਡਣਾ ਨਹੀਂ ਛੱਡਣਾ ਤੁਸੀਂ ਰਹਿ ਦਿੰਦੇ ਅੱਜ ਕੱਲ੍ਹ ਵੀ ਕਈ ਰੱਬ ਨੂੰ ਮੱਤਾਂ ਦਿੰਦੇ ਨੇ ਮਹਾਰਾਜ ਮੀਂਹ ਪਾ ਦਿਉ ਮਹਾਰਾਜ ਹਟਾ ਦਿਉ ਮਹਾਰਾਜ ਐਂ ਕਰ ਦਿਉ ਮਹਾਰਾਜ ਕਿੱਥੇ ਵਾਹਿਗੁਰੂ ਕਿੱਥੇ ਬੰਦੇ ਦੀ ਅਕਲ ਕੋਈ ਹੈ ਕਿਸੇ ਵਿੱਚ ਗੱਲ ਕਰਨ ਵਾਲੀ ਪਰ ਮੂਰਖਾਂ ਦੀ ਕਿਤੇ ਗਿਣਤੀ ਹੈ ਸੱਚੇ ਪਾਤਸ਼ਾਹ ਐਂ ਕਰ ਦਿਉ ਐਂ ਕਰ ਦਿਉ ਐਂ ਕਰ ਦਿਉ ਇਸ ਤਰ੍ਹਾਂ ਨਹੀਂ ਹੈ ਅਰਦਾਸ ਤਾਂ ਹੋ ਸਕਦੀ ਬੇਨਤੀ ਤਾਂ ਹੋ ਸਕਦੀ ਹੈ ਸੋ ਮਹਾਰਾਜ ਕਿਲ੍ਹਾ ਛੱਡੋ ਗੁਰੂ ਜੀ ਕਹਿੰਦੇ ਨਹੀਂ ਅਸੀਂ ਤਾਂ ਨਹੀਂ ਜਾਣਾ ਠੀਕ ਹੈ ਇੱਥੇ ਅੱਛਾ ਫਿਰ ਸਾਨੂੰ ਛੁੱਟੀਆਂ ਦਿਓ ਮਹਾਰਾਜ ਕਹਿੰਦੇ ਜਾਓ ਅਸੀਂ ਰੋਕਦੇ ਹਾਂ ਤੁਹਾਨੂੰ
पर एक छोटा जा काम करके जाओ। हुक्म कहते वो है कागज ते लिख दो, दस्तखत करो ते जाओ। हूँ लिख दिता, ये लिखिया तुसी साडे गुरु नहीं, असी तुहाडे सिख नहीं। छुट्टी नहीं सी ना मिली तो 40 दे 40 ले अपने घोड़े जा रहे ने। वो जिहड़े घेरे वाले ने वो कहते जाओ जाओ जाओ, होर नाल भी कह दो जाओ। गल तो गुरु नाल है, तुहाडे नाल नहीं। जे गुरु नाल सी ते सारे सिखां नाल है, कल्ले गुरु नाल नहीं। गुरु सिखां वास्ते, धर्म वास्ते, खालसे वास्ते लड़ रहे ने। गुरु किसी जमीन वास्ते, किसी राज वास्ते, किसी धन वास्ते साढ़े गुरुआं ने युद्ध नहीं किते। धर्म युद्ध कहिंदे ही उसनूं कुछ नहीं चाहिए। तो फिर उतां चले गए, मिल गया राह, जाओ जाओ। बड़े चंगे, बड़े स्याणे हो तुसीं, गुरु नूं छड्ड के जा रहे हो, बड़े समझदार। जिवें अजकल कोई बेमुख हो जाए ना अमृतसर के, तो वह जे अगों मिल पैंदे, आह बड़ा चंगा कीता ई, अमृत तोड़ दिता ई, वाह भाई वाह। बड़े नलज मिलते ने, बड़ियां सलाह, बड़ा अच्छा कीता ई। ना सवेरे उठना पिया, ना पाठ करना पिया, ये नहीं पता भी बेड़ा ही करक गया, अगे जूना च भी जाना पिया। बाणी विच इउं दस्या, जे कोई गुर ते बेमुख होवे, गुरां बिन मुक्त न पावे जी। जे कोई गुर ते बेमुख होवे, गुरां बिन मुक्त न पावे जी। जे कोई गुर ते बेमुख होवे, गुरां बिन मुक्त न पावे जी। जे कोई गुर ते बेमुख होवे, गुरां बिन मुक्त न पावे जी। बेमुख होवे, गुरां बिन मुक्त न पावे जी। जे कोई गुर ते बेमुख होवे, गुरां बिन मुक्त न पावे जी। जे कोई गुर ते बेमुख होवे, गुरां बिन मुक्त न पावे जी। जे कोई गुर ते बेमुख होवे, गुरां बिन मुक्त न पावे जी। पावे जी गुरां बिन मुक्त न पावे जी। गुरां बिन मुक्त न पावे जी। गुरां बिन मुक्त न पावे जी। जे कोई गुर ते बेमुख होवे, गुरां बिन मुक्त न पावे जी। जे कोई गुर ते बेमुख होवे, गुरां बिन जे कोई गुर ते बेमुख होवे, गुरां बिन मुक्त न पावे जी। जे कोई गुर ते बेमुख होवे, गुरां बिन मुक्त न पावे जी। गुरां बिन मुक्त न पावे जी। जे कोई गुर ते बेमुख होवे, गुरां बिन मुक्त न पावे जी। सलाइए चंगे होण तां जिंदगी चंगे पासे लगे, ठीक चले। सलाइए गलत, गुरु नूं छड्ड दित्ता है, बड़ा चंगा कीता, बेमुख हो गया, रल जा साडे नाल। जे को उसका संगी ओह वी नाल ही सेज करके इह तां हुण गए। इधर गुरु का दरबार सजिया, कथा कीर्तन विचारा हो रही, तां सलाह कीती विरोधी दुश्मनां ने, फौजियां ने, भी तोपां चलाईए गुरु ते। 400 तोप कट्ठी तैयार कीती। सूबा कहिंदा देखो पहला मैं चलावांगा, इसकी आवाज़ सुन के सारियां चला दो। एक सिख ने बेनती कीती, उहदा नाम ईश्वर सिंह सी, उहदा काम ही इह सी ध्यान रखना इधर उधर। कह रहा महाराज
अपने वालों 400 तोप चलन वाली है। गुरु जी कहते नहीं भाई कोई गल नहीं बैठो कथा सुनो कुछ नहीं होना। उन्होंने चला दी जिन्हें गोले सी उन्होंने फौज में अगे जाके बचे 400 होर पर ले। कहता इन्हों सिस्तां थले नू रखो। गुरु हरगोबिंद महाराज की सपुत्री बीबी वीरो अमृतसर युद्ध शुरू हो गया, चबाल जाना पै गया, उत्थे विआह होण लगा। गुरु ग्रंथ साहिब दे फेरे करदे सी उदों उह जिहड़ा सरूप है महाराज का उहदे विच नौवें महाराज की बाणी नहीं सी। वह गुरु ग्रंथ साहब का स्वरूप शिवपुरी मध्य प्रदेश में दर्शन किए हुए ने। जिस स्वरूप नाल बीबी वीरो दे सज्जा हथ रखा जाता गुरु ग्रंथ साहब ब्याह हों, वैसे भी गुरु साहब दियां परिक्रमा करो सज्जा हथ हों, जिवें हुण महाराज अपने सज्जे हथ ने ये ठीक है मर्यादा। कई रागी आ उधर वो अपने आप नूं वड्डा समझते ने, महाराज नूं छोटा समझते ने। मैं बड़िया स्टेटा फिरियाँ बड़िया समझाया अच्छा गलती होगी, मैं तो उन्हें बहना ही नहीं अजे आया। तो परिक्रमा हो रही है, एक सिख ने अर्ज की गुरु हरगोबिंद महाराज ने सच्चे पातशाह और देखो सामने टिब्बे ते वड्डी तोप सीधी अपने वाल चलण वाली है। गुरु जी कहिंदे बीबी जी का विआह हो रहा है सपुत्री का, करो आराम नाल। वो अपने वास्ते फिट करन डए ने, साढ़े वास्ते नहीं। वो चलाई वो घूम के उन्होंने ही चल गई, बड़े पठान मरे। सो इधर 400 तोप होर तैयार। सूबा कहता मैं चलावांगा, फिर चलायो। सिख कह रहा महाराज 400 होर चलन वाली है। गुरु जी कहते क्यों चिंता करते हो, कोई गल नहीं, किसी नूं कुछ भी नहीं हुंदा। पली करे करतार वाहेगुरु, पली पली करे करतार वाहेगुरु, पली करे करतार वाहेगुरु, पली करे करतार वाहेगुरु, पली करतार वाहेगुरु, पली करे पली करे करतार वाहेगुरु, पली करे पली करे करतार वाहेगुरु, पली करे पली करे करतार वाहेगुरु, पली करे पावै साई पली कार, तू सदा सलामत निरंकार। उन्हें चला दिती वो पहाड़ियां दी जड़ां च गोले बजे, किसी सिख बाई भाई नूं कंकर भी नहीं बजे। गुरु जी कहिंदे देखो गुरमुखो गल इस तरह है, इन्हें इस तरह नहीं हटना। तुसीं बिंजन तोप गुरु जी ने तोपां दे नां लहदा लहदा रखे तैयार कर। कहन दी देर सी सिख अहिजे नहीं भी पहला गिटियां ते हथ रखणगे फिर गोडियां ते फिर उठणगे तां सकिंट लाउंदे। जिवें फौजी ना बड़े तेज, बस हो गया हो गया चल। तो वह अजे कह ही दिता बिंजन, गुरु जी कहिंदे बागन तो फिट करो। उहदा शेर वर्गा मूँह, गुरु जी कहिंदे कालिया तो। कहन दी देर सी उहनूं कई गड लकड़ दे पहीए लगे सकिंटा च रेड़ के कर दिता उधर नूं भर दिते विच वड्डे वड्डे बंब। गुरु जी कहिंदे चला दो बस। कालिया काल ही लिया दिंदी जदों चली, छोटियां दे नाल ही वड्डी उड तोपां गईयां 400 लभियां नहीं किते किते जड़ गईयां, तमुआं दा पता ही लगा किधर गए। गुरु जी कहिंदे ठंड पै गई इन्हां नूं, हत्थां बाज करा रहे वैरी ना हुंदे मित्र, हुण नहीं हिम्मत रह गई इन्हां दी, हुण भजन करो पाठ करो रब दा नां लो। पली करे करतार वाहेगुरु, पली पली करे करतार वाहेगुरु, पली करे करतार वाहेगुरु।
ਕਰਤਾ ਪਰ ਖਲੋਵਾ ਵਾਲ ਨਾ ਵਿੰਗਾ ਹੋਵਾ ਕਿਸੇ ਨੂੰ ਕੁਛ ਨਹੀਂ। ਸੋ ਗੁਰੂ ਜੀ ਬੇਨਤੀ ਕਰਦੇ ਨੇ ਮਹਾਰਾਜ, ਰਾਸ਼ਨ ਤਾਂ ਵਧਦੇ ਹੀ ਪੈ ਗਏ। ਉਜੈਨ ਨਗਰੀ ਤੋਂ ਇੱਕ ਸਿੱਖ ਸੰਗਤ ਆਈ ਜਿਹੜੇ ਪਹਿਰੇ 'ਤੇ ਸੀ ਫੌਜੀ, 12-12 ਮੀਲ, ਡਰਦੇ ਅੱਗੇ ਨਹੀਂ ਸੀ ਜਾਂਦੇ, ਗੁਰੂ ਜੀ ਦੇ ਤੀਰ ਸਹਿ ਸਵਾਏ ਜਾਂਦੇ 12 ਮੀਲ, ਸੋਨਾ ਦੇ ਤਖਤ ਜਾ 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 ਟੇਕਾ ਮੱਥਾ ਲਾਲਚ ਬੁਰੀ ਬਲਾ। ਤੂੰ ਸਿੱਖ ਨੇ ਆ ਕੇ ਗੁਰੂ ਜੀ ਨੂੰ ਨਮਸਕਾਰ ਕੀਤੀ, ਕਹਿੰਦੇ ਸੱਚੇ ਪਾਤਸ਼ਾਹ ਮੈਂ ਉਜੈਨ ਤੋਂ ਆਇਆ ਜੀ। ਮੈਂ ਕਿਹਾ ਗੁਰੂ ਘਰ ਸੰਕਟ ਬਣਿਆ ਅਤੇ ਦੂਰ ਹੀ ਘਰ ਆਈਏ, ਗੱਲ ਸੁਣੋ ਸਿੱਖ ਦੀ, ਅਤੇ ਨਾਲੇ ਉੱਥੇ ਸੁਣਿਆ ਲੰਗਰ ਬੰਦ ਆ। ਮੈਂ ਕਿਹਾ ਚਲਾ ਹੀ ਆਉਂਦੇ। ਗੁਰੂ ਜੀ ਕਹਿੰਦੇ ਭਾਈ ਕੀ ਬੋਲਦਾ, ਕਿਹੋ ਜਿਹੀ ਗੱਲ ਕਰਦੇ। ਮੈਂ ਕਿਹਾ ਲੰਗਰ ਚਲਾ ਆਈਏ, ਨਾਲੇ ਦੁੱਖ ਗੁਰੂ ਘਰ ਬਣਿਆ ਹੋਇਆ ਅਤੇ ਮੈਂ ਦੂਰ ਹੀ ਘਰ। ਇਹਨੂੰ ਕਹਿੰਦੇ ਨੇ ਪੰਜਾਬੀ 'ਚ ਟਿੱਡੀਆਂ ਚੱਲੀਆਂ ਮੱਕੇ ਨੂੰ, ਇਹਨੂੰ ਕਹਿੰਦੇ। ਰੱਬ ਨੂੰ ਸਦਾ ਸਲਾਹ ਦੇਣ ਲੱਗਿਆ, ਦੀਵਾ ਜਗਾਉਣ ਲੱਗਿਆ ਵੀ ਸੈਰ ਸੂਜੀ ਰੋਸ਼ਨੀ ਕੁਛ ਫਰਕ ਪਰ ਕਿੱਥੇ ਹੋ, ਤਾਂ 14 ਧਰਤੀਆਂ ਨੂੰ ਰੋਸ਼ਨੀ ਦੇ ਰਿਹਾ, ਕੀ ਫਰਕ ਪੈਣਾ। ਗੁਰੂ ਜੀ ਕਹਿੰਦੇ ਭਾਈ ਸਾਨੂੰ ਤਾਂ ਕੋਈ ਦੁੱਖ ਨਹੀਂ ਹੈ ਸਾਨੂੰ। ਸੁਣੇ ਨਹੀਂ ਬਚਨ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨ। ਕਿਸੇ ਖਾਲਸੇ ਸਿੱਖ ਨੂੰ ਪੁੱਛ, ਕੋਈ ਡੋਲਦਾ, ਕੋਈ ਮੰਨਦਾ ਦੁੱਖ, ਤਾਂ ਚੜ੍ਹਦੀ ਕਲਾ ਵਿੱਚ ਨੇ। ਤੈਨੂੰ ਕਿਹਨੇ ਦੱਸਿਆ ਸੀ ਅਸੀਂ ਦੁਖੀ ਹਾਂ? ਸਰੀਰ ਕਰਕੇ ਕਸ਼ਟ ਚੱਲ ਰਹੇ ਨੇ, ਕਿਸੇ ਵੱਡੇ ਸੁੱਖ ਨੂੰ ਜਨਮ ਦਿੱਤਾ ਜਾ ਰਿਹਾ। ਤੂੰ ਜੇ ਇਹ ਮੰਨੇ ਵੀ ਇਸ ਤਰ੍ਹਾਂ ਹੈ, ਇਹ ਦੱਸ ਕਿਹੜਾ ਤਰੀਕਾ ਹੈ, ਕਿਵੇਂ ਹੋ ਸਕਦਾ ਹੈ? ਮਹਾਰਾਜ ਆਲੋ ਪਾਰਸ, ਸਾਡੇ ਵੱਡਿਆਂ ਕੋਲ ਤਾਂ ਰਾਜੇ ਮਹਾਰਾਜੇ ਤਰਸਦੇ ਪਾਰਸ, ਲੋਹੇ ਨੂੰ ਲਾਓ ਤਾਂ ਸੋਨਾ, ਸੋਨਾ ਬਣਾਈ ਜਾਓ, ਅਸੀਂ ਵੀ ਤਾਂ ਸੋਨਾ ਦੇ ਕੇ ਲੰਘ ਹੀ ਆਏ ਫੌਜ ਕੋਲੋਂ, ਅਤੇ ਸਿੰਘਾਂ ਨੂੰ ਘੱਲੋ ਬਾਹਰੋਂ ਰਾਸ਼ਨ ਲਈ ਆਉਣ, ਲੰਗਰ ਚੱਲ ਰਿਹਾ, ਬਾਸ ਚੜ੍ਹਦੀ ਕਲਾ। ਗੁਰੂ ਜੀ ਨੇ ਫੜਿਆ, ਮਾਰਿਆ ਵਗਾਹ ਕੇ ਨਦੀ 'ਚ। ਕਹਿੰਦੇ ਗੱਲ ਸੁਣ ਭਾਈ ਸਿੱਖਾ, ਸੋਨੇ ਨਾਲ ਦੁੱਖ ਦੂਰ ਹੁੰਦਾ, ਰਾਵਣ ਦਾ ਤਾਂ ਹੋਇਆ ਨਹੀਂ ਸੀ। 360 ਕੋਹ ਸੋਨੇ ਦੀ ਲੰਕਾ, ਉਹਦੇ 'ਤੇ ਜਦੋਂ ਸੰਕਟ ਬਣਿਆ, ਫੌਜ ਚੜ੍ਹ ਕੇ ਆਈ, ਰਾਮ ਜੀ ਆਏ, 80 ਲੱਖ ਬਾਂਦਰ ਚੜ੍ਹਿਆ ਸੀ, 80 ਲੱਖ ਤੋਂ ਹੋ ਗਿਆ ਦੁੱਖ ਚਾਂਦੀ ਨਾਲ ਸੋਨੇ ਨਾਲ ਦੂਰ। ਇੱਥੇ ਹੀ ਬਸ ਨਹੀਂ, ਗੁਰੂ ਨਾਨਕ ਜੀ ਦੇ ਬਚਨ ਨਹੀਂ ਸੁਣੇ ਕਿਤੇ, ਲੱਖ ਮਣ ਸੋਨਾ ਲੱਖ ਮਣ ਰੁਪਾ। ਕਈਆਂ ਨੂੰ ਬੜਾ ਵਹਿਮ ਹੁੰਦਾ ਕਿਤੇ ਦੁੱਖ ਬਣ ਗਿਆ, ਸੋਨਾ ਕੰਮ ਆਏਗਾ, ਦੁੱਖ ਦੂਰ ਕਰੇਗਾ। ਇਹ ਸਤਸੰਗ ਭੁਲੇਖਾ ਹੈ, ਸੋਨੇ ਨਾਲ ਦੁੱਖ ਦੂਰ ਨਹੀਂ ਹੁੰਦਾ। ਸਾਡੇ ਗੁਰੂ ਗ੍ਰੰਥ ਸਾਹਿਬ ਇਹ ਗੱਲ ਮੰਨਦੇ ਹੀ ਨਹੀਂ। ਆ ਜਿਹੜੇ ਹਸਪਤਾਲਾਂ ਵਿੱਚ ਮਰ ਜਾਂਦੇ ਨੇ, ਉਹਨਾਂ ਕੋਲ ਸੋਨਾ ਨਹੀਂ ਹੈ, ਹੋ ਗਿਆ ਦੁੱਖ ਦੂਰ ਉਹਨਾਂ ਦਾ? ਕਿੱਡੀਆਂ ਕਿੱਡੀਆਂ ਬਿਮਾਰੀਆਂ ਲਾ ਦੇਣ ਸਰੀਰ ਨੂੰ, ਸੋਨਾ ਹਟ ਗਈਆਂ ਕਿਤੇ? ਇਹ ਵਹਿਮ ਹੈ। ਦੁੱਖ ਨਾਮ ਨਾਲ ਦੂਰ ਹੁੰਦਾ, ਗੁਰੂ ਕਰਦਾ, ਸੋਨੇ ਨਾਲ ਨਹੀਂ ਹੁੰਦਾ। ਲੱਖ ਮਣ ਸੋਨਾ ਲੱਖ ਮਣ ਰੁਪਾ, ਚਾਂਦੀ ਲੱਖਾਂ ਮਣ, ਲੱਖ ਸਾਹਾ ਸਿਰ ਸਾਹਾ, ਲੱਖ ਲਸਕਰ ਲੱਖ ਵਾਜੇ ਨੇਜੇ, 1 ਲੱਖ ਰਾਜੇ ਦੇ ਉੱਤੇ ਰਾਜਾ, ਵੱਡਾ ਰਾਜਾ, ਇਹਨੂੰ ਕਹਿੰਦੇ ਸਗਲ ਸ੍ਰਿਸ਼ਟ ਕਾ ਰਾਜਾ, ਰਾਜਾ ਪਾਰਥਨਾਥ, 1 ਲੱਖ ਰਾਜੇ ਅਤੇ ਰਾਜਾ ਸੀ ਪਿਛਲੇ ਯੁੱਗਾਂ ਵਿੱਚ। ਕੀ ਦੁੱਖ ਦੂਰ ਹੋ ਗਿਆ ਉਹਦਾ? ਸਗੋਂ ਹੋਰ ਵੱਧ ਗਿਆ। ਬੜੀਆਂ ਲੰਮੀਆਂ ਕਥਾ ਨੇ ਇਹਨਾਂ ਲੋਕਾਂ ਦੀਆਂ। ਲੱਖ ਸਾਹਾਂ ਸਿਰ ਸਾਹਾ, ਲੱਖ ਲਸਕਰ ਲੱਖ ਵਾਜੇ ਨੇਜੇ, ਲੱਖੀ ਕੋੜੀ ਪਾਤਸ਼ਾਹ, ਜਿੱਥੇ ਸਾਇਰ ਲੰਘਣਾ, ਅਗਨ ਪਾਣੀ ਸਗਾ, ਅੱਗ ਦਾ ਸਮੁੰਦਰ ਲੰਘਣਾ, ਰੂਹ ਨੇ ਪਾਣੀ ਦਾ ਸਮੁੰਦਰ ਲੰਘਣਾ ਮਰ ਕੇ ਅੱਗੇ, ਗੁਰੂ ਜੀ ਕਹਿ ਰਹੇ ਨੇ। ਲੋਕਾਂ ਨੇ ਤਾਂ ਗੱਪਾਂ ਹੀ ਸਮਝ ਛੱਡੀਆਂ ਨੇ।
ਜਿੱਥੇ ਸੈਰ ਲੰਘਣਾ ਅਗਨ ਪਾਣੀ ਸਗਾਹ ਕੰਧੀ ਦਿਸਣਾ ਵਈ ਤਾਂ ਹੀ ਪਵੇ ਖਾ ਨਾਨਕ ਅੱਗੇ ਗਿਆ ਜਾਣੀਏ ਸਾਕੇ ਹੀ ਪਾਤਸ਼ਾਹ। ਉਹ ਫਿਰ ਕੰਮ ਆਏਗਾ ਸੋਨਾ ਚਾਂਦੀ ਸਾਥ ਦੇ ਦੇਗੀ। ਗੁਰੂ ਜੀ ਕਹਿੰਦੇ ਭਾਈ ਇਹਨਾਂ ਗੱਲਾਂ ਨਾਲ ਦੁੱਖ ਦੁੱਖ ਜਿਹੜਾ ਇਹ ਗੱਲਾਂ ਛੱਡੋ, ਇਹ ਕੱਟਿਆ ਹੀ ਮੁੱਕਦਾ ਹੁੰਦਾ, ਭੋਗਿਆ ਹੀ ਮੁੱਕਣਾ ਹੁੰਦਾ, ਕੋਈ ਗੱਲ ਨਹੀਂ। ਅੱਛਾ ਲਿਆ ਪਾਣੀ, ਹੁਣ ਪਾਣੀ ਕਿੱਥੇ ਲਿਆਉਣਾ ਸੀ, ਜਿੱਧਰ ਦੇਖਦਾ ਸੋਨਾ ਹੀ ਸੋਨਾ। ਇੱਥੇ ਇੱਕ ਖਿਆਲ ਹੋ ਸਕਦਾ ਕਿ ਚਾਹੀਦਾ ਸੀ, ਗੁਰੂ ਮਹਾਰਾਜ ਦ੍ਰਿਸ਼ਟੀ ਕਰਕੇ ਸਾਰੀ ਧਰਤੀ ਸੋਨੇ ਦੀ ਕਰ ਦਿੰਦੇ, ਮਾਮੂਲੀ ਗੱਲ ਸੀ ਮਹਾਰਾਜ ਵਾਸਤੇ। ਫਿਰ ਕਣਕ ਅੱਜ ਮਿਲਣੀ ਸੀ 35,000 ਨੂੰ ਤੋਲਾ ਕਣਕ, ਮਰ ਜਾਣੀ ਸੀ ਦੁਨੀਆ। ਜਿਹੜੀ ਚੀਜ਼ ਘੱਟ ਹੋਵੇ ਮਹਿੰਗੀ ਹੁੰਦੀ, ਗੱਲ ਤਾਂ ਆਹੀ ਹੈ। ਕਈਆਂ ਨੂੰ ਇਹ ਵੀ ਸੋਨੇ ਦੀ ਧਰਤੀ, ਤਾਂ ਫਿਰ ਸੋਨਾ ਜਦੋਂ ਪੈਰਾਂ 'ਚ ਹੈ ਫਿਰ ਕਣਕ 35,000 ਨੂੰ ਤੋਲਾ ਵਿਕਣੀ ਸੀ। ਜੋ ਗੁਰੂ ਜੀ ਨੇ ਕੀਤਾ ਠੀਕ ਕੀਤਾ, ਇਹ ਥੋੜ੍ਹਾ ਹੀ ਰਹੇ ਤਾਂ ਠੀਕ ਹੈ, ਫਸਲਾਂ ਵੀ ਤਾਂ ਚਾਹੀਦੀਆਂ ਨੇ। ਸੋਨਾ ਖਾਂਦੇ ਨੇ ਲੋਕ, ਚਾਂਦੀ ਲੋਹਾ ਖਾਂਦੇ ਨੇ। ਜੋ ਗੁਰੂ ਜੀ ਨੇ ਕੀਤਾ ਹੈ, ਜੋ ਕਰਨਗੇ ਸੱਚੇ ਪਾਤਸ਼ਾਹ ਉਹ ਠੀਕ ਹੀ ਕਰਨਗੇ, ਭਲਾ ਹੀ ਕਰਨਗੇ, ਬੁਰਾ ਨਹੀਂ, ਸਭ ਭਲਾ ਹੀ ਹੈ ਰੇ। ਪਰ ਸਾਨੂੰ ਪਤਾ ਨਹੀਂ, ਮੇਰਾ ਮਨ ਮੂਰਖ ਨਾ ਜਾਣੇ ਸਤਿਗੁਰ ਭਲਾ ਲੋਚਦੇ। ਮੇਰਾ ਮਨ ਮੂਰਖ ਨਾ ਜਾਣੇ ਸਤਿਗੁਰ ਭਲਾ ਲੋਚਦੇ, ਮੇਰਾ ਮਨ ਮੂਰਖ ਨਾ ਜਾਣੇ ਸਤਿਗੁਰ ਭਲਾ ਲੋਚਦੇ, ਮੇਰਾ ਮਨ ਮੂਰਖ ਨਾ ਜਾਣੇ ਸਤਿਗੁਰ ਭਲਾ ਲੋਚਦੇ। ਮੇਰਾ ਮਨ ਮੂਰਖ ਨਾ ਜਾਣੇ ਸਤਿਗੁਰ ਭਲਾ ਲੋਚਦੇ, ਮੇਰਾ ਮਨ ਮੂਰਖ ਨਾ ਜਾਣੇ ਸਤਿਗੁਰ ਭਲਾ ਲੋਚਦੇ, ਸਤਿਗੁਰ ਭਲਾ ਲੋਚਦੇ। ਸਤਿਗੁਰ ਸਭਨਾਂ ਦਾ ਭਲਾ ਬਣਾਇੰਦਾ, ਤਿਸਦਾ ਬੁਰਾ ਕਿਉਂ ਫਿਰ ਹੋਵੇ, ਸਾਰਿਆਂ ਦਾ ਭਲਾ। ਵਿਚਾਰ ਹੋ ਰਹੀ ਸੀ, ਕੁਛ ਸਮਾਂ ਬੀਤਿਆ, ਗੁਰੂ ਜੀ ਕਹਿਣ ਲੱਗੇ ਭਾਈ ਦੇਖੋ ਹੁਕਮ ਹੈ ਅਕਾਲ ਪੁਰਖ ਪਿਤਾ ਜੀ ਦਾ, ਚਲੋ ਕਿਲ੍ਹਾ ਵੀ ਛੱਡ ਹੀ ਦਈਏ, ਸਾਨੂੰ ਆਸਰਾ ਅਕਾਲ ਪੁਰਖ ਦਾ ਹੈ, ਨਾ ਕਿਲ੍ਹੇ ਦਾ ਨਾ ਕਿਸੇ ਹੋਰ ਦਾ। ਤਿਆਰੀਆਂ ਹੋ ਗਈਆਂ, ਰਹਿਣ ਵਾਲੀ ਸੰਗਤਾਂ ਗਈ ਖਿਮਾ ਮੰਗ ਕੇ। ਗੁਰੂ ਮਹਾਰਾਜ ਨਾਲ 5,250 ਸਿੱਖ ਸਨ ਉਸ ਟਾਈਮ ਜਦੋਂ ਕਿਲ੍ਹਾ ਖਾਲੀ ਕਰ ਰਹੇ ਨੇ। ਸੈਂਕੜੇ ਖਚਰਾਂ ਉਹਨਾਂ ਦੇ ਤੀਰ ਲੱਦ ਲਏ, ਹੋਰ ਸਾਜੋ ਸਮਾਨ ਜੰਗਾਂ ਯੁੱਧਾਂ ਦਾ ਬੜਾ ਹੁੰਦਾ, ਛੋਟੇ ਦੇ ਘਰ ਦਾ ਕਿੰਨਾ ਸਮਾਨ ਹੁੰਦਾ, ਤਾਂ ਬਹੁਤ ਵੱਡੀ ਗੱਲ ਸੀ। ਸੋ ਗੁਰੂ ਕਾ ਪਰਿਵਾਰ, ਗੁਰੂ ਕੀ ਮਹਿਲ, ਬੜੇ ਮਾਤਾ ਜੀ, ਸਾਹਿਬਜ਼ਾਦੇ 4, 5,250 ਸਿੰਘ, ਇੱਕ ਭਾਈ ਗੁਰਬਖਸ਼ ਜੀ ਹਨ। ਗੁਰੂ ਜੀ ਕਹਿੰਦੇ ਭਾਈ ਇੱਥੇ ਦੀਵਾ ਜਗਾਈ ਜਾ, ਝਾੜੂ ਲਾਈ ਜਾਈ,
ਕਹਿੰਦਾ ਮਹਾਰਾਜ ਫੌਜ ਤਾਂ ਆਪ ਜੀ ਗਏ ਆ ਜਾਏਗੀ, ਮੈਨੂੰ ਮਾਰ ਦੇਣਗੇ, ਕਿਵੇਂ ਇਹ ਬਚਨ ਪੂਰਾ ਹੋਏਗਾ? ਗੁਰੂ ਜੀ ਕਹਿੰਦੇ ਭਾਈ ਤੈਨੂੰ ਕੁਛ ਨਹੀਂ ਹੁੰਦਾ, ਅੱਛਾ ਰੱਖਣ ਹਾਰਾ ਰੱਖ ਸੀ ਆਪਣੀ ਕਿਰਪਾ ਧਾਰ, ਕੁਛ ਨਹੀਂ ਹੁੰਦਾ। ਉਹ ਕਹਿੰਦਾ ਅੱਛਾ ਦੇਖੋ, ਚਾਰ ਫਿਰ ਤੋਪਾਂ ਚੱਲ ਰਹੀਆਂ, ਘੇਰਾ ਪਿਆ ਰਿਹਾ, ਇੰਨਾ ਕੁਛ ਹੋ ਰਿਹਾ। ਅੱਛਾ ਮਹਾਰਾਜ ਠੀਕ ਹੈ, ਰਹੀ ਜਾਂਦਾ ਚੱਲ ਪਏ। ਪੋਹ ਦਾ ਮਹੀਨਾ, ਠੰਡ ਬੜੀ, ਬਰਸਾਤ ਵੀ ਲੈ ਪਈ, ਠੰਡ ਅਤੇ ਹੋਰ ਠੰਡ, ਇੰਨੀ ਬਰਸਾਤ ਹੋਈ, ਇੰਨੀ ਧੁੰਦ, ਇੰਨੀ ਠੰਡ, ਸਰਸਾ ਪਾਰ ਹੋ ਰਹੇ ਨੇ। ਜਦੋਂ ਹੋ ਗਏ ਕੁਛ ਰਹਿ ਗਏ, ਕਸਮਾਂ ਤੋੜੀਆਂ ਇਹਨਾਂ ਲੋਕਾਂ ਨੇ, 22 ਤਾਰ ਦੇ ਰਾਜਿਆਂ ਨੇ ਅਤੇ ਉਹ ਜਿਹੜੀ ਔਰੰਗਜ਼ੇਬ ਦੇ ਸੂਬਿਆਂ ਦੇ ਬੰਦੇ। ਕਹਿੰਦੇ ਫੜੋ ਬਾਈ, ਹੁਣ ਤਾਂ ਅੱਗੇ ਕਿਲੇ ਦੀ ਇਹਨਾਂ ਨੂੰ ਵੋਟ ਆਸਰਾ ਸੀ, ਤਾਂ ਖੁੱਲ੍ਹੇ ਮੈਦਾਨ ਵਿੱਚ ਨੇ, ਘੇਰਾ ਪਾ ਲਓ, ਇੱਧਰੋਂ ਪੈ ਜਾਓ, ਉੱਧਰੋਂ ਪੈ ਜਾਓ, ਲਾ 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 ਹੋ ਰਹੀ ਹੈ, ਸਰਸਾ ਅਤੇ ਪਾਰ ਵੀ ਹੋ ਰਹੇ ਨੇ ਅਤੇ ਯੁੱਧ ਵੀ ਛਿੜੀ ਗਿਆ। ਵੱਡੇ ਸਾਹਿਬਜ਼ਾਦੇ ਮਹਾਰਾਜ ਅਜੀਤ ਸਿੰਘ ਜੀ, ਉਦੈ ਸਿੰਘ, ਹੋਰ ਗੁਰਸਿੱਖ ਉਦਾਂ ਪਹਾੜ ਵਾਂਗੂ ਡਟ ਕੇ ਖੜ੍ਹੇ ਨੇ। ਗੋਲੀ ਵੀ ਚੱਲਦੀ, ਕਿਰਪਾਨਾਂ ਵੀ ਚੱਲਦੀਆਂ, ਦਿਨ ਚੜ੍ਹਨ ਵਿੱਚ ਥੋੜ੍ਹਾ ਜਿਹਾ ਸਮਾਂ ਬਾਕੀ ਹੈ। ਗੁਰੂ ਜੀ ਕਹਿੰਦੇ ਦਇਆ ਸਿੰਘ, ਆਪਾਂ ਨੂੰ ਤਾਂ ਭਾਈ ਗੁਰਮੁਖਾ ਭੁੱਖ ਲੱਗ ਗਈ। ਅੱਛਾ ਮਹਾਰਾਜ, ਦਿਨ ਚੜ੍ਹਦਾ ਹੈ, ਕੋਈ ਇੱਧਰ ਉੱਧਰ ਦੇਖਦੇ ਹਾਂ, ਕਰਦੇ ਹਾਂ ਪ੍ਰਬੰਧ ਪ੍ਰਸ਼ਾਦੇ ਦਾ। ਮਹਾਰਾਜ ਕਹਿੰਦੇ ਨਹੀਂ, ਪ੍ਰਸ਼ਾਦਿਆਂ ਦੀ ਨਹੀਂ, ਆਸਾ ਦੀ ਵਾਰ, ਟਾਈਮ ਹੋ ਗਿਆ, ਸਮਾਂ ਹੋ ਗਿਆ, ਕੀਰਤਨ ਕਰੋ। ਮਹਾਰਾਜ ਹਜ਼ਾਰਾਂ ਲੱਖਾਂ ਫੌਜ ਚੜ੍ਹੀ ਆ ਰਹੀ ਹੈ, ਯੁੱਧ ਹੋ ਰਿਹਾ। ਕਹਿੰਦੇ ਉਹ ਵੀ ਹੋ ਹੀ ਜਾਏ, ਆਹ ਵੀ ਕਰੀ ਜਾਓ, ਕੀਰਤਨ ਵੀ ਕਰੋ, ਟਾਈਮ ਹੋ ਗਿਆ। ਇਸ ਤੋਂ ਸਿੱਧ ਹੋਇਆ ਕਿ ਵਰ ਦੀਆਂ ਗੋਲੀਆਂ 'ਚ ਸਾਡੇ ਗੁਰੂ ਨੇ ਆਸਾ ਦੀ ਵਾਰ ਛੁੱਟੀ ਨਹੀਂ ਕੀਤੀ। ਹੁਣ ਤਾਂ ਕਿਤੇ ਕਿਤੇ ਤਾਂ ਹੁੰਦੀ ਆਸਾ ਦੀ ਵਾਰ, ਇਹ ਉੱਠਿਆ ਹੀ ਨਹੀਂ ਜਾਂਦਾ, ਪਤਾ ਨਹੀਂ ਕੀ ਹੋ ਗਿਆ ਲੋਕਾਂ ਨੂੰ। ਸ਼ਹਿਰਾਂ 'ਚ ਤਾਂ ਆਰਾਮ ਨਾਲ ਹੀ ਉੱਠਦੇ ਨੇ, ਦਿਨ ਚੜ੍ਹੇ 9-10 ਵਜੇ ਭੋਗ ਪਾਵਾਂਗੇ ਭਾਈ। ਮਰਿਆਦਾ ਤਾਂ ਇਹ ਹੈ ਵੀ ਸੂਰਜ ਦੀ ਟਿੱਪੀ ਨਿਕਲੇ, ਆਸਾ ਦੀ ਵਾਰ ਅਰਦਾਸ, ਤਾਂ ਕੀਰਤਨ ਸ਼ੁਰੂ ਹੋ ਗਿਆ। ਸਾਫ ਸੰਗਤਾਂ ਬੈਠੀਆਂ, ਗੁਰੂ ਕਾ ਪਰਿਵਾਰ ਵੀ ਹੈ, ਸ਼ਬਦ ਪੜ੍ਹੇ ਜਾ ਰਹੇ ਨੇ। ਉਦੋਂ ਵਾਜਾ ਨਹੀਂ ਸੀ ਹੁੰਦਾ, ਢੋਲਕੀ, ਚਿਮਟੇ, ਛੈਣੇ, ਰਬਾਬ, ਆਹ ਸਾਜ਼ ਹੁੰਦੇ ਸੀ ਗੁਰੂ ਘਰ, ਆਵਾਜ਼ਾ ਨਹੀਂ ਸੀ ਹੁੰਦਾ। ਅੰਗਰੇਜ਼ ਆਏ ਆਪਣੇ ਦੇਸ਼ ਵਿੱਚ, ਇਹਨਾਂ ਨੇ 200 ਸਾਲ ਯੂਪੀ ਵਿੱਚ ਰਾਜ ਕੀਤਾ, 100 ਸਾਲ ਪੰਜਾਬ। ਇਹਨਾਂ ਨੇ ਬੀਤ ਪੜ੍ਹ ਕੇ ਵਾਜਾ ਬਣਾਇਆ, ਸਭ ਤੋਂ ਪਹਿਲਾਂ ਜਰਮਨ ਵਿੱਚ ਬਣਿਆ, ਉੱਥੋਂ ਫਿਰ ਹੌਲੀ ਹੌਲੀ ਫੈਲ ਗਏ। ਜਿਹਨੂੰ ਕਹਿੰਦੇ ਜਰਮਨੀ ਸੈੱਟ, ਪੁਰਾਣੇ ਬੜੇ ਅੱਛੇ, ਇਹ ਹੁੰਦੇ ਹੀ ਨਹੀਂ। ਗੁਰੂ ਅਰਜਨ ਦੇਵ ਮਹਾਰਾਜ ਦੀ ਰਬਾਬ, ਗੁਰੂ ਜੀ ਆਪ ਕੀਰਤਨ ਕਰਦੇ ਹੁੰਦੇ। ਅੱਜ ਜ਼ਿਲ੍ਹਾ ਬਠਿੰਡਾ, ਭਾਈ ਰੂਪੇ ਕਿਹਾ ਮੈਂ ਦਰਸ਼ਨ ਕੀਤੇ ਨੇ, ਗੁਰੂ ਅਰਜਨ ਦੇਵ ਮਹਾਰਾਜ ਦੀ ਰਬਾਬ ਇੰਨੀ ਉੱਚੀ ਕੀਰਤਨ ਕਰਦੇ ਹੁੰਦੇ, ਅੱਜ ਤੱਕ ਕਿਸੇ ਨੇ ਇੰਨੀ ਉੱਚੀ ਕੀਰਤਨ ਨਹੀਂ ਕੀਤਾ। ਪੰਚਮ ਆਵਾਜ਼ ਹੁੰਦੀ ਨਾ ਬੜੀ ਉੱਚੀ, ਕਹਿੰਦੇ ਪੰਚਮ 18ਵੇਂ ਘਰ ਤੱਕ ਲੈ ਜਾਂਦੇ, ਐਂ ਸਮਝੋ ਵੀ ਬ੍ਰਹਿਮੰਡ 'ਚ ਪਹਿਲਾ ਨੰਬਰ। ਇੰਨੀ ਉੱਚੀ ਕੀਰਤਨ ਕੋਈ ਕਰ ਹੀ ਨਹੀਂ ਸਕਿਆ ਜਿੰਨੀ ਗੁਰੂ ਜੀ ਕਰਦੇ। ਉੱਥੇ ਗੁਰੂ ਰਾਮਦਾਸ ਮਹਾਰਾਜ ਦਾ ਖੁੰਡਾ ਵੀ ਹੈ ਭਾਈ ਰੂਪੇ, ਇਹ ਗੁਰੂ ਨਾਨਕ ਜੀ ਖੁੰਡੀ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਚੌਥੀ ਪਾਤਸ਼ਾਹੀ ਖੁੰਡਾ ਰੱਖ ਦਿੰਦੇ 4 ਫੁੱਟ ਦਾ। ਮੈਂ ਦੇਖਿਆ, ਦਰਸ਼ਨ ਕੀਤੇ, ਉਹਦੇ ਵੀ ਦਰਸ਼ਨ ਉੱਥੇ ਕਰਾਏ ਜਾਂਦੇ, ਸੇਵਾ ਕਰਾਉਂਦੇ ਸੀ ਨਾ, ਰੱਖਦੇ ਨਾ ਕਾਰ ਸੇਵਾ ਵਾਲੇ ਖੁੰਡਾ, ਇਹ ਉੱਥੋਂ ਹੀ ਚੱਲਿਆ। ਗੁਰੂ ਸਾਹਿਬਾਂ 'ਤੇ ਵੀ ਸਾਡੇ ਗੁਰੂ ਜੀ ਰੱਖ ਮਾਰਦੇ ਨਹੀਂ ਕਿਸੇ ਨੂੰ ਨਾ, ਉਂਝ ਰੱਖਦੇ ਨੇ ਹੱਥ ਵਿੱਚ, ਇਹ ਖੁੰਡੇ ਨਾਲ ਸਮਝਾ ਦਿੰਦੇ ਨੇ, ਐਂ ਕਰੋ, ਉਹ ਕਰੋ, ਉੱਥੇ ਚੱਲੋ, ਐਂ ਕਰੋ, ਐਸਾ। ਕਿਸੇ ਨੂੰ ਗੁਰੂ ਜੀ ਨੇ ਨਹੀਂ ਲਾਇਆ, ਮਾਰਿਆ ਨਹੀਂ, ਹੱਥ 'ਚ ਰੱਖਦੇ ਹੁੰਦੇ। ਤਾਂ ਉੱਥੇ ਇੱਕ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ, ਉਹਦੇ 'ਚ ਲਿਖਿਆ ਮਹੱਲਾ 10ਵਾਂ, ਬਲ ਹੋਵਾ ਬੰਧਨ ਪਰੇ। ਪੁਰਾਣੇ ਸਰੂਪਾਂ ਵਿੱਚ ਮਹੱਲਾ 10ਵਾਂ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਰਾ ਹੀ ਗੁਰੂ ਗ੍ਰੰਥ ਸਾਹਿਬ ਲਿਖਵਾਇਆ ਗੁਰੂ ਕੀ ਕਾਂਸ਼ੀ, ਤਾਂ 10ਵੇਂ ਮਹਾਰਾਜ ਦੀ ਬਾਣੀ ਭਾਈ ਸਾਰੀ, ਕੋਈ ਸ਼ੰਕਾ ਕਰਨ ਦੀ ਲੋੜ ਹੀ ਨਹੀਂ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਨਹੀਂ ਹੈ, ਜਦੋਂ ਸਾਰੀ ਲਿਖਵਾ ਦਿੱਤੀ। 10,24,000 ਅੱਖਰ ਨੇ 10ਵੇਂ ਗ੍ਰੰਥ ਵਿੱਚ ਲਿਖਿਆ ਹੋਇਆ, 10,24,000 ਗੁਰੂ ਗ੍ਰੰਥ ਸਾਹਿਬ ਦੇ ਅੱਖਰਾਂ ਤੱਕ ਗੁਰੂਆਂ ਨੇ ਦੱਸਿਆ ਹੋਇਆ। ਤਾਂ ਵਿਚਾਰ ਹੋ ਰਹੀ ਸੀ, ਕੀਰਤਨ ਹੋ ਰਿਹਾ, ਸਭ
संगत गुरसिख बैठे ने तो उधर युद्ध भी लगा हुआ नहीं तो किते किते तो ठीक है अज ठंड है अज गर्मी है अज यूं है बड़े बहाने ने साडे को अज यूं है कि गोली वरदी होवे तो उधर कीर्तन हुआ होवे ये धन गुरु गोबिंद सिंह महाराज ही कर सकते हैं। जावां बलहार जी मैं अपने गुरा अपने गुरा तो जी मैं अपने गुरा तो जी मैं अपने गुरा तो जी मैं अपने दिहाड़ी सतवार इते चादन होया गुरबिंद कोरे अंधार। इस तरह पाठ हो रही है अरदास हुई गुरु कहिंदे चलो भाई बड़े माता जी साहबजादे रथवैया एक पासे धुंद दिसदा ही कुछ नहीं गुरु जी गुरसिख उत्थों लेंदे नूं जा रहे महाराज टिब्बी साहब चले गए टिब्बी साहब चमकौर साहब दे उरले पासे टिब्बी साहब ते इह रस्ते विच सिख युद्ध भी हो रहा ते सफर भी हो रहा सिख शहीद भी हो रहे ने तीन मिले सी ना माछूवाड़े ते धन्ना जी बाबा दीप सिंह मनी सिंह सिख जवाहर सिंह ये गए सी माता जी दे नाल दिल्ली एक उत्थों लड़े चार तीन सत्त पंजाह चो कटो बाकी तरताली तीन उत्थे शहीद होए चाली हुणे 5,250 विचों 50 कटो बाकी बचे 5,200 चौबी को सफर विच सात संगत 5,250 सिख शहीद होए और लखां फौज मरी है जिवें जंगल वड्या पिया हुंदा किसे दा सिर बांह लत्तां इधर उधर पईआं होईआं। अगे फिर बड़ी लम्मी कथा आपां थोड़ा अगे चलना है तो इन्हां थावां तो हुंदे होए गुरु जी उच्चे पीर भी बने अगे जांदे जांदे समां बहुत अगे चला गया गर्मी वध गई वसाख दा महीना आ गया तक पूरे नूं कह रहे ने असीं इधर चलना थोड़ा चुप रहना। अच्छा तो सिखां ने अर्ज कीती महाराज फौज आ रही है हज़ारां सूबे सरन दी गुरु जी कहिंदे कोई गल नहीं कोई जगह यह जी देखी जाए एक ने बेनती की खतराने ढाब नीवा थां युद्ध वास्ते बड़ी अच्छी जगह। अच्छा कहते चलो फिर अजे जा ही रहे ने तो 150 सिख माझे का कट्ठा होके आ गया बड़े बड़े मुखी महाराज बेनती करनी सी अरदास करनी सी गुरु जी कहते दसो भाई घोड़े तो उतरे विछाइया बेच गई बैठ के दसो बेनती है जी
ਸਾਡਾ ਇਹ ਵਿਚਾਰ ਅਸੀਂ ਸਲਾਹ ਕਰਕੇ ਆਏ, 40 ਤੋਂ ਪਹਿਲਾਂ ਹੋਏ ਸੀ ਬੇਮੁੱਖ, 150 ਹੋਰ, 190 ਹੋ ਗਏ ਇਕੱਠੇ। ਬੇਨਤੀ ਹੈ ਜੀ, ਅਸੀਂ ਸੋਚਿਆ ਵੀ ਰੋਜ਼ ਦੀ ਲੜਾਈ ਮੁੱਕੇ, ਔਰੰਗਜ਼ੇਬ ਨਾਲ ਆਪ ਜੀ ਦੀ ਸੁਲਾਹ ਕਰਾ ਦਿੰਦੇ ਹਾਂ, ਗੱਲ ਕਰਾ ਦਿੰਦੇ ਹਾਂ, ਵਿੱਚ ਪੈ ਜਾਂਦੇ। ਮਹਾਰਾਜ ਕਹਿੰਦੇ ਫਿਰ ਬਸ ਜੰਗ ਯੁੱਧ ਬੰਦ ਹੋ ਜਾਣਗੇ, ਸ਼ਾਂਤੀ ਹੋ ਜਾਏਗੀ। ਗੁਰੂ ਜੀ ਕਹਿੰਦੇ ਸ਼ਾਂਤੀ ਹੈ, ਸਾਨੂੰ ਤਾਂ ਕੋਈ ਦੁੱਖ ਨਹੀਂ ਹੈ, ਤੁਹਾਨੂੰ ਹੀ ਲੱਗਦਾ। ਨਹੀਂ ਮਹਾਰਾਜ, ਅਸੀਂ ਸੋਚ ਕੇ ਹੀ ਆਏ। ਗੁਰੂ ਜੀ ਕਹਿੰਦੇ ਐਂ ਦੱਸੋ, ਜਦੋਂ 8 ਮਹੀਨੇ ਘੇਰਾ ਪਿਆ ਸੀ ਅਨੰਦਪੁਰ ਸਾਹਿਬ, ਸੁਣਿਆ ਸੀ ਤੁਸੀਂ ਕਿ ਨਹੀਂ? ਸੁਣਿਆ। ਫਿਰ ਉਦੋਂ ਸੁਲਾਹ ਕਰ ਦੇਣੀ ਸੀ, ਚਲੇ ਜਾਣਾ ਸੀ ਉਹਦੇ ਕੋਲ। ਜਦੋਂ ਚਮਕੌਰ ਨਗਰ, ਚਮਕੌਰ ਸਾਹਿਬ ਕਹਿ ਲਓ, ਉੱਥੇ 10 ਲੱਖ ਫੌਜ ਚੜ੍ਹ ਕੇ ਆਈ ਸੀ, ਪਗਡੰਡੀ ਵਿੱਚੋਂ ਤਾਂ ਨਹੀਂ, ਸਾਰੇ ਪੰਜਾਬ 'ਚੋਂ ਲੰਘ ਕੇ ਗਈ ਸੀ। ਪਤਾ ਲੱਗਾ ਸੀ ਕਿ ਨਹੀਂ? ਹਾਂ ਮਹਾਰਾਜ। ਫਿਰ ਡੱਕ ਦੇਣੀ ਸੀ ਫੌਜ ਵੀ ਸਾਡੀ ਸੁਲਾਹ ਹੋ ਰਹੀ ਹੈ ਜੀ, ਸੁਣੀ ਤੁਹਾਡੀ ਕਿਸੇ ਨੇ ਕੋਈ ਗੱਲ? ਅੱਛਾ, ਇੱਕ ਗੱਲ ਹੋਰ ਦੱਸੋ, ਜਦੋਂ ਛੋਟੇ ਸਾਹਿਬਜ਼ਾਦੇ 5-7 ਸਾਲ ਦੀ ਉਮਰ ਨੀਹਾਂ ਵਿੱਚ ਚਿਣੇ ਗਏ, ਕਿੱਥੇ ਸੀ ਉਦੋਂ ਤੁਸੀਂ? ਮਹਾਰਾਜ ਘਰੇ ਹੀ ਸਨ। ਜਾਣਾ ਸੀ, 150 ਇਕੱਠੇ ਹੋ ਕੇ ਸੂਬੇ ਨੂੰ ਕਹਿ ਦੇਣਾ ਸੀ। ਮਲੇਰਕੋਟ ਵਾਲੇ ਨੇ ਹਾਦਾ ਨਾਰਾ ਮਾਰਿਆ, ਤੁਸੀਂ ਕੋਈ ਹੀਲਾ ਵਸੀਲਾ ਕਰਨਾ ਸੀ, ਤੁਹਾਡੇ ਤਾਂ ਜੂ ਵੀ ਨਹੀਂ ਸਰਕੀ, ਕੋਈ ਕਰਨੀ ਸੀ ਕੋਸ਼ਿਸ਼, ਆਪਣਾ ਫਰਜ਼ ਨਿਭਾਉਣਾ ਸੀ ਵੀ ਇਹ ਸੂਬੇ ਛੋਟੇ ਛੋਟੇ ਬੱਚਿਆਂ ਕੀ ਵਿਗਾੜਿਆ, ਸੁਲਾਹ ਕਰ ਲੈਣੀ ਸੀ, ਹੁਣ ਦੰਦ ਜੋੜ ਕੇ ਪੰਚਾਇਤਾਂ ਦੀ ਗੱਲ ਨਹੀਂ ਅੱਗੋਂ ਆ ਰਹੀ। ਮਹਾਰਾਜ ਕਹਿੰਦੇ ਮੈਨੂੰ ਲੋੜ ਨਹੀਂ ਹੈ ਕਿਸੇ ਸਿੱਖ ਦੀ, ਅੱਛਾ ਬਹੁਤਾ ਸਮਝੌਤਾ ਆਪਣੇ ਕੋਲ ਰੱਖ ਬਸ। ਕਹਿੰਦੇ ਮਹਾਰਾਜ ਫਿਰ ਦੂਜੀ ਬੇਨਤੀ ਹੈ, ਅਸੀਂ ਕੁਛ ਲਿਖ ਕੇ ਦੇਣਾ ਚਾਹੁੰਦੇ। ਗੁਰੂ ਜੀ ਕਹਿੰਦੇ ਲਿਖ ਦਿਓ। ਇਹਨਾਂ ਨੇ ਵੀ ਲਿਖ ਦਿੱਤਾ, ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਜਦੋਂ ਬੰਦੇ ਦੇ ਮਾੜੇ ਕਰਮ ਆ ਜਾਣ ਜਾਂ ਸਿੱਖ ਦੇ ਮਾੜੇ ਕਰਮ ਅੱਗੇ ਆ ਜਾਣ, ਉਦੋਂ ਇਹ ਬੇਮੁੱਖ ਹੁੰਦਾ, ਉਸ ਤਰ੍ਹਾਂ ਨਹੀਂ। ਕੋਈ ਕਰਮ ਇਹੋ ਜਿਹਾ ਮਾੜਾ ਅੱਗੇ ਆ ਜਾਏ, ਉਦੋਂ ਮੱਤ ਮਾਰੀ ਜਾਂਦੀ, ਵਿਨਾਸ਼ ਕਾਲੇ ਬੁੱਧੀ ਵਿਪਰੀਤ, ਬੁੱਧੀ ਭ੍ਰਿਸ਼ਟ, ਗੁਰੂ ਨੂੰ ਹੀ ਛੱਡ ਜਾਂਦਾ। ਬਾਕੀ ਤਾਂ ਕੀ ਹੈ, ਜਿੰਨੇ ਲੋਕ ਪ੍ਰਲੋਕ ਗੁਰੂ ਦੀ ਸਦਾ ਮਦਦ ਕਰਨੀ, ਮਰ ਜਾਣ ਤੋਂ ਬਾਅਦ ਉਹਨੂੰ ਵੀ ਛੱਡ ਦਿੰਦਾ, ਮੱਤ ਹੀ ਮਾਰੀ ਗਈ। ਹੁਣ ਇਹਨਾਂ ਲਿਖ ਦਿੱਤਾ, ਗੁਰੂ ਜੀ ਨੇ ਵੀ ਕਾਗਜ਼ ਰੱਖ ਲਿਆ, 190 ਹੋ ਗਏ, ਹੁਣ ਜਾ ਰਹੇ ਨੇ ਪਿੰਡਾਂ ਨੂੰ। ਇਹ 40 ਜਿਹੜੇ ਸੀ ਨਾ, ਇਹ ਤਾਂ ਇੱਥੇ ਹੀ ਬੈਠੇ ਨੇ, ਇਹ ਨਹੀਂ ਗਏ, ਸੋਚ ਰਹੇ ਨੇ ਕੀ ਕਰੀਏ। ਗੁਰੂ ਜੀ ਅੱਗੇ ਜਾ ਰਹੇ ਨੇ, ਹੁਣ ਫੌਜ ਪਿੱਛੇ ਮਾਰੋ ਮਾਰ ਕਰਦੀ, ਘੱਟਾ ਉੱਡਦਾ ਹੁੰਦਾ। ਇੱਕ ਰਾਮ ਸਿੰਘ ਫਤਿਹ ਸਿੰਘ ਨਾਲ ਸੀ, ਅਤੇ ਰਾਮ ਸਿੰਘ ਦਾ ਬੇਟਾ ਦਾਨ ਸਿੰਘ, ਉਹ ਕਹਿੰਦਾ ਮਹਾਰਾਜ ਫੌਜ ਨੇੜੇ ਆ ਗਈ, ਘੋੜਾ ਤੇਜ਼ ਕਰੋ, ਕਿਤੇ ਲੱਗੀਏ ਪਾਸੇ। ਗੁਰੂ ਜੀ ਚੁੱਪ, ਕੋਈ ਬਚਨ ਨਹੀਂ। ਉਹਨੇ ਫਿਰ ਕਿਹਾ ਮਹਾਰਾਜ ਘੋੜਾ ਤੇਜ਼ ਕਰੋ, ਛੇਤੀ ਚੱਲੀਏ, ਫੌਜ ਆ ਰਹੀ ਹੈ। ਗੁਰੂ ਜੀ ਨੇ ਕੋਈ ਉੱਤਰ ਹੀ ਨਹੀਂ ਦਿੱਤਾ, ਚੁੱਪ। ਬੜੇ ਆਰਾਮ ਨਾਲ ਹੌਲੀ ਹੌਲੀ ਘੋੜਾ ਜਾ ਰਿਹਾ। ਉਹਨੇ ਫਿਰ ਬੇਨਤੀ ਕੀਤੀ ਵੀ ਪਤਾ ਨਹੀਂ ਮਹਾਰਾਜ ਨੇ ਸੁਣਿਆ ਹੀ ਨਹੀਂ, ਤੰਤਰ ਜਾਮੀ ਨੇ ਸੁਣਨਾ ਤਾਂ ਕਿਤੇ ਰਹਿ ਗਿਆ। ਮਹਾਰਾਜ ਮੈਂ ਅੱਗੇ ਵੀ ਬੇਨਤੀ ਕੀਤੀ ਹੈ, ਘੋੜਾ ਤੇਜ਼ ਕਰੋ, ਫੌਜ ਨੇੜੇ ਆ ਗਈ। ਗੁਰੂ ਜੀ ਨੇ ਹੌਲੀ ਜੀ ਬਚਨ ਕੀਤਾ, ਕਹਿੰਦੇ ਤੇਰਾ ਹੀ ਭਰਾ ਹੈ, ਸੋਟੀ ਮਾਰੀ ਸੀ ਉਹਨੇ ਦਾਨ ਸਿੰਘ ਨੇ ਮਹਾਰਾਜ ਦੇ ਘੋੜੇ ਨੇ, ਵੀ ਮਹਾਰਾਜ ਤਾਂ ਸੁਣਦੇ ਨਹੀਂ, ਤੂੰ ਹੀ ਚੱਲ। ਗੁਰੂ ਜੀ ਨੇ ਰੋਕ ਲਿਆ, ਕਹਿੰਦੇ ਤੇਰਾ ਹੀ ਭਰਾ ਹੈ, ਕਿਉਂ ਮਾਰਦਾ ਹੈ? ਹੁਣ ਰਾਮ ਸਿੰਘ ਉਤਰਿਆ ਘੋੜੇ ਤੋਂ, ਸੱਚੇ ਪਾਤਸ਼ਾਹ ਮੇਰਾ ਮੁੰਡਾ ਮੂਰਖ, ਨਾ ਇਹਨੂੰ ਬੋਲਣ ਦੀ ਅਕਲ, ਕੀ ਦੱਸਾਂ। ਗੁਰੂਆਂ ਨੂੰ ਸਲਾਹ ਦੇਣ ਵਾਲਾ ਇਹ ਹੁੰਦਾ ਹੀ ਕੌਣ ਆ, ਹੌਲੀ ਜਾਓ, ਤੇਜ਼ ਜਾਓ। ਸਵਾਮ ਜੀ ਨੇ ਬਚਨ ਕਰ ਦਿੱਤਾ ਹੈ, ਸਾਡੀ ਅਰਦਾਸ ਹੈ। ਹੁਣ ਮੁੰਡਾ ਵੀ ਰੋਈ ਜਾਂਦਾ ਅਤੇ ਪਿਓ ਵੀ ਰੋਈ ਜਾਂਦਾ। ਦੀਨ ਦਿਆਲ ਸੁਣ ਬੇਨਤੀ, ਹਰ ਪ੍ਰਭਾਰ ਰਾਜਾ ਰਾਮ ਰਾਜੇ, ਹਾ ਮੰਗੋ ਸੁਰੰਗ ਹਰ ਨਾਮ ਦੀ। ਮੰਗੋ ਸਰਨ ਹਰ ਨਾਮ ਕੀ, ਹਰ ਹਰ ਮੁਖ ਪਾਇਆ,
भक्त विठल हर बिरद है। भक्त विठल हर बिरद है, हर लाज रखाया जन नानक शरणागति। जन नानक शरणागति त्यों राख ले हम सब प्रभुराए राम राजे। फूल बिगाड़े दिन रात हर लाज रखाए। संपारक तू गुर पिता है ते मत समझाए। पारक तू गुर पिता है दे मत समझाए। जन नानक का हर कांडे हर पैज लिखाए। दास हर कांडे हर पैज रखाए। नानक दास हर कांडे हर पैज रखाए। अरदास बेनती जोदड़ी सच्चे पातशाह ये लड़का मूर्ख है महाराज कृपा करो इनू बोलन की अकल नहीं है। गुरु जी कहते डरता बड़ा है सो रोई जाते हैं। महाराज कहते अच्छा तू घोड़ा नहीं बनेगा चल हूँ चढ़ घोड़े ते चलिए प्यो दियाँ गालां नहीं लगदियाँ चल। तो चल पे अजे थोड़े ही कदम गए गुरु जी कहते दान सिंह वो कितने है फौज सूबे की उत्थे ही बौंदले गए सारे उत्थे ही तुरे फिर झाड़ियों च राज न लभे भी जाना किधर न उत्थे जिहड़े कहिंदे आ गए आ गए आ गए आ गए। गुरु जी अगे ढाब लंघ के टिब्बी साहब चले गए उत्थे तंबू कटने शुरू हो गए। अगे चले गए उत्थे खतराणे की ढाब तो टिब्बी साहब ये जिहड़े चाली सी ये सलाह करदे ने कहिंदे देखो फौज नेड़े आ रही है। गुरु साहब अगे चले गए राय सिंह कहता मान सिंह गल सुन आप गलां तो आपस बड़िया करते हैं पर हाँ आप बेमुख मूले नालों कटनिया से चलो उन्होंने तो गुरु नानक जी ने कहा दसवें जामे में बख्श देंगे। सानू तो नहीं कहा महाराज ने भी किसी जामे में कदे बख्श देंगे कहते कहा तो नहीं पर अपना तो कोई थान नहीं। एक लीक खिंच दी कृपान नाल राय सिंह ने कहते देखो सिखो गल है इस तरह जिदा माँ प्यो भैन भरा रिश्तेदार कुटुंब कबीला बिल्कुल लीक न टप्पे जिदा कोई नहीं है केवल बाजा वाला ही है वह लीक तो अगे लंघो। सब तो पहला आप लंघिया मनी सिंह का भरा मान सिंह ने मारी छाल बस मगरे ही सारे चाली तो चाली लीक टप गए कि देख लो तुहाडा कोई है तो मुड़ जाओ पिछे कोई बाल बच्चा कोई है नहीं कहते बस अगला ही समा हाथ नहीं आ रहा हूँ दसो की करना है। फौज चढ़ के आ गई हूँ चलिए थोड़ा जागे ताप जाके बनाइए मोर्चे
ਕੱਪੜੇ ਝਾੜੀਆਂ 'ਤੇ ਪਾ ਦਿੱਤੇ, ਜੋ ਵੀ ਉਹਨਾਂ ਕੋਲ ਸਨ, ਕਛਹਿਰੇ ਹੋਰ ਛੋਟਾ ਮੋਟੇ ਜੋ ਵੀ ਵਸਤਰ ਐਂ ਲੰਘੇ ਵੀ ਪਤਾ ਨਹੀਂ। ਨੀਵੇਂ ਥਾਂ 'ਤੇ ਹੋ ਕੇ ਸਿੱਖਾਂ ਨੇ ਮੋਰਚੇ ਬਣਾ ਲਏ। ਜਦੋਂ ਸਿਰ 'ਤੇ ਆ ਬਣੇ, ਮੋਰਚਾ ਜਿਹੜਾ ਘੰਟੇ 'ਚ ਕੰਮ ਹੁੰਦਾ ਮਿੰਟਾਂ 'ਚ ਬੜੀ ਛੇਤੀ ਬਣਦੇ। ਦੁਸ਼ਮਣ ਤਾਂ ਚੜ ਕੇ ਆ ਗਿਆ, ਤੋ ਤਿਆਰੀ ਹੋ ਗਈ। ਉਹ ਫੌਜ ਆ ਗਈ ਪਿੱਛੋਂ, ਉਹਨਾਂ ਜਿੱਥੇ ਕੱਪੜੇ ਸੀ ਉੱਥੇ ਸਿੱਧੀਆਂ ਹੀ ਗੋਲੀਆਂ। ਇਹ ਪਿੱਛੋਂ ਦੀ ਹੋ ਕੇ ਪੈ ਗਏ। ਲੜਨ ਵਾਲਿਆਂ ਨੂੰ ਪਤਾ ਸਿੱਖ ਬੜੇ ਸੁਚੱਜੇ ਢੰਗ ਨਾਲ ਲੜਦੇ ਹੁੰਦੇ ਸੀ। ਸਾਡੇ ਪਿਤਾ ਜੀ, ਇੱਕ ਲੜਾਈ ਹੋਈ ਸੀ ਪਾਕਿਸਤਾਨ, 100 ਸਾਲ ਹੋ ਗਿਆ, 4000 ਮਲਖਈਆ ਚੜ੍ਹ ਕੇ ਆ ਗਿਆ। ਕਹਿੰਦੇ ਗਾਈ ਵੱਢਾਂਗੇ ਥੇ ਦੇ ਉੱਤੇ। ਪਿਤਾ ਜੀ ਕਹਿੰਦੇ ਅਸੀਂ 60 ਜਾਣੇ, ਉਹ 4000। ਪਰ ਕਹਿੰਦੇ ਉਹ ਦੀਵਾਨ ਬੜੇ ਲਾਉਂਦੇ ਹੁੰਦੇ ਸੀ ਨਾ। ਕਈ ਪੀੜ੍ਹੀਆਂ ਹੋ ਗਈਆਂ ਸਾਡੇ, ਆ 11ਵੀਂ ਪੀੜ੍ਹੀ ਹੋ ਗਈ ਗੁਰੂ ਤੇਗ ਬਹਾਦਰ ਮਹਾਰਾਜ ਦੀ ਕਿਰਪਾ ਨਾਲ, ਖੇਤੀਬਾੜੀ ਅਤੇ ਅੰਮ੍ਰਿਤ ਛਕਾਉਣਾ, ਆ ਦੀਵਾਨ ਲਾਉਣੇ। ਪਿਤਾ ਜੀ ਨੇ 1930 'ਚ ਜਥਾ ਬਣਾ ਲਿਆ ਸੀ। ਵਰਦੀਆਂ ਗੋਲੀਆਂ 'ਚ ਵੀ ਦੀਵਾਨ ਲਾਉਂਦੇ ਹੁੰਦੇ, ਅਤੇ ਕਹਿੰਦੇ ਇਤਿਹਾਸ ਅਸੀਂ ਜਾਣਦੇ ਸੀ 60 ਇਕੱਠੇ ਹੋਏ ਵੀ ਕਿਵੇਂ ਲੜਨਾ। ਕਹਿੰਦੇ ਜਦੋਂ ਆਏ ਗੱਡੇ 'ਤੇ ਗਾਈ ਬੰਨ ਕੇ, ਉਹ ਅਸੀਂ ਕਹਿੰਦੇ ਢਿੱਲ ਦਿੱਤੀ, ਉਹ ਗਾਂਹ ਆ ਗਈ ਪਿੱਛੋਂ ਦੀ ਪੈ ਗਈ। ਬੜੇ ਹਿਸਾਬ ਨਾਲ ਲੜਦੇ ਸੀ, ਸਿੱਖਾਂ ਦੀ ਟ੍ਰੇਨਿੰਗ ਤਾਂ ਸਿੱਖ ਹੀ ਜਾਣਨ। ਫਿਰ ਉਹ ਇਤਿਹਾਸ ਜਾਣਦੇ ਸੀ ਕਿਹੜਾ ਕੰਮ ਕਿਵੇਂ ਫਤਿਹ ਹੋਣਾ। ਕਹਿੰਦੇ ਨੇ ਮਰੇ ਅਗਲੇ ਪਾਸੇ, ਅੰਗਰੇਜ਼ਾਂ ਦਾ ਰਾਜ ਸੀ, ਉਹਨਾਂ ਮੰਨਿਆ ਹੀ ਨਹੀਂ ਵੀ 60 ਬੰਦਿਆਂ ਨੇ ਇੰਨਾ ਕੰਮ ਕਰ ਦਿੱਤਾ, ਵੀ ਇਹਨਾਂ ਨੂੰ ਕਿਸੇ ਨੂੰ ਗੋਲੀ ਵੀ ਨਹੀਂ ਵੱਜੀ, ਗਾਈ ਵੀ ਜਿਵੇਂ ਦੀ ਖੋਲ ਦਿੱਤੀ। ਕਹਿੰਦੇ ਢੋਲ ਵਜਾ ਕੇ ਲੜੇ ਸੀ ਸਿੱਖ। ਉਹ ਟ੍ਰੇਨਿੰਗ ਹੁੰਦੀ ਫੌਜੀਆਂ ਨੂੰ, ਅਭਿਆਸ। ਉਹ ਹੁਣ ਕੱਪੜਿਆਂ ਵੱਲ ਪੈ ਗਏ, ਪਿੱਛੋਂ ਦੀ ਪੈ ਗਏ, ਕੋਈ ਸੱਜੇ ਖੱਬੇ ਪੈ ਗਏ, ਇਉਂ ਗੋਲੀ ਵਰਦੀ ਹੈ ਸੂਬੇ ਦੇ, ਉਹ ਫੌਜੀ ਡਿੱਗਣ ਥੱਲੇ ਜਿਵੇਂ ਗਲੇ ਡਿੱਗਦੇ। ਤੋਪਾਂ ਚੱਲ ਗਈਆਂ, ਤੀਰ ਕਿਰਪਾਨਾਂ ਮੋਰਚਿਆਂ ਤੋਂ ਬਾਹਰ ਆ ਗਏ, ਲੜਾਈ ਹੋ ਰਹੀ ਹੈ। ਇੱਧਰ ਦਇਆ ਸਿੰਘ ਜੀ ਕਹਿੰਦੇ ਨੇ ਗੁਰੂ ਜੀ ਨੂੰ, ਟਿੱਬੀ ਸਾਹਿਬ ਖੜ੍ਹੇ ਸਨ, ਸੱਚੇ ਪਾਤਸ਼ਾਹ ਆਪਣੇ ਨਾਲ ਜਿੰਨੇ ਸਿੱਖ ਨੇ ਇੱਕ ਵੀ ਨਹੀਂ ਪਿੱਛੇ, ਅਤੇ ਉੱਧਰ ਯੁੱਧ ਹੋ ਰਿਹਾ, ਇਹ ਲੜ ਕੌਣ ਰਿਹਾ? ਗੁਰੂ ਜੀ ਕਹਿੰਦੇ ਭਾਈ ਇਹ ਆਪਣੇ ਹੀ ਨੇ ਜਿਹੜੇ ਲੜ ਰਹੇ ਨੇ। ਅੱਛਾ ਮਹਾਰਾਜ, ਜੇ ਆਪਣੇ ਨੇ ਤਾਂ ਆਪਣੇ ਦੀ ਮਦਦ ਕੀਤੀ ਜਾਏ। ਫਿਰ ਕਹਿੰਦੇ ਨਾ ਗੁਰੂ ਗ੍ਰੰਥ ਸਾਹਿਬ ਜੀ, ਜੋ ਪ੍ਰਭ ਕੀਨੇ ਆਪਣੇ ਇਸਕਾ ਬਹੁਤ ਕਿਛ ਨਾ ਵਿਚਾਰ। ਆਪਾਂ ਪੜ੍ਹਦੇ ਨਾ, ਮਹਾਰਾਜ ਆਪਣਾ ਬਣਾ ਲੈ ਸੱਚੇ ਪਾਤਸ਼ਾਹ। ਸੱਚੇ ਪਾਤਸ਼ਾਹ ਦੇ ਆਖੇ ਵੀ ਤਾਂ ਲੱਗਣਾ ਪਏਗਾ ਨਾ ਭਾਈ, ਤਾਂ ਹੀ ਉਹ ਆਪਣੇ ਬਣਾਏਗਾ ਨਾ। ਸੋ ਗੁਰੂ ਜੀ ਕਹਿੰਦੇ ਆਪਣੇ ਹੀ ਨੇ ਭਾਈ। ਸੋ ਮਹਾਰਾਜ ਫਿਰ ਆਪਣੇ ਦੀ ਮਦਦ ਕਰੋ। ਹੁਣ ਗੁਰੂ ਜੀ ਦੇ ਬੜੀ ਦੂਰੋਂ ਤੀਰ ਚੱਲ ਰਹੇ ਨੇ ਟਿੱਬੀ ਸਾਹਿਬ ਤੋਂ, ਸੈਂਕੜੇ ਫੌਜ ਮਰਦੀ ਜਾ ਰਹੀ, ਪਤਾ ਹੀ ਨਹੀਂ ਲੱਗ ਰਿਹਾ ਵੀ ਹੋ ਕੀ ਰਿਹਾ। ਸੂਬੇ ਦੇ ਦੰਦ ਖੱਟੇ ਹੋ ਗਏ ਵੀ ਆਹ ਕੀ ਬਣਿਆ। ਜਿਹੜੇ ਰਹਿ ਗਏ ਪਾਣੀ ਹੱਥੋਂ, 22 ਵਿਸਾਖ 1762 ਦੀ ਗੱਲ, ਗਰਮੀ ਬੜੀ, ਪਾਣੀ ਹੈ ਨਹੀਂ, ਇੱਥੇ ਉੱਥੇ ਜੋੜ ਮੇਲਾ ਸੀ, ਪਾਣੀ ਮਿਲਦਾ ਨਹੀਂ ਸੀ, ਅਤੇ ਆਪਣੇ ਪੰਥ ਦੇ ਮੇਨ ਵੱਡੇ ਵੱਡੇ ਇਕੱਠੇ ਹੋਏ, ਤਰੀਕ ਬਦਲੋ ਭਾਈ, ਮਾਘੀ ਦੀ ਰੱਖ ਲਓ, ਠੰਡ ਦੇ ਦਿਨਾਂ 'ਚ ਪਿਆਸ ਘੱਟ ਲੱਗਦੀ ਹੈ, ਗਰਮੀ ਸੀ 22 ਵਿਸਾਖ ਤਾਂ ਬੜਾ ਯੁੱਧ ਹੋ ਰਿਹਾ। ਪੂਰੇ ਨੂੰ ਪੁੱਛਦੇ ਪਾਣੀ ਫੌਜ ਤਾਂ ਮਰਨ ਲੱਗੀ ਜਿਹੜੀ ਬਚੀ। ਕਹਿੰਦੇ ਪਾਣੀ ਤਾਂ ਅੱਗੇ 10 ਕੋ ਤੇ ਹੈ, ਪਿੱਛੇ 3-4 ਤੇ ਹੈ, ਨੇੜੇ ਹੀ ਹੈ। ਅੱਛਾ ਇਹ ਜਿਹੜੇ ਮਰੇ ਇਹਨਾਂ ਨੂੰ ਦੱਬ ਦਈਏ, ਕਿਤੇ ਰਹਿੰਦੇ ਵੀ ਮਰ ਜਾਣਗੇ, ਉੱਥੇ ਕੋ ਡਿੱਗ ਰਹੇ ਨੇ। ਚਲੋ ਚਲੋ ਛੱਡੋ ਜਿੱਥੇ ਕੋਈ, ਚਲੋ ਜਿਹੜੇ ਮਾੜੇ ਮੋਟੇ ਬਚੇ। ਸੂਬਾ ਕਹਿੰਦਾ ਚਲੋ ਹੁਣ ਚਲੇਗਾ, ਸ਼ਾਂਤੀ ਹੋ ਗਈ, ਹੁਣ ਕੋਈ ਖੜਾਕ ਨਹੀਂ ਆ ਰਿਹਾ, ਕੋਈ ਕੁਛ ਨਹੀਂ, ਸਭ ਛੁੱਟੀ। ਗੁਰੂ ਜੀ ਕਹਿੰਦੇ ਦਇਆ ਸਿੰਘ ਚਲੋ ਦੇਖੀਏ ਹੁਣ ਭਾਈ ਕਿਵੇਂ ਯੁੱਧ ਹੋਇਆ, ਕਿਵੇਂ ਕਿਵੇਂ ਟਿੱਬੀ ਸਾਹਿਬ ਤੋਂ ਇੱਧਰ ਨੂੰ ਆ ਰਹੇ ਢਾਬ ਵੱਲ। ਜਦੋਂ ਇੱਧਰ ਆ ਰਹੇ, ਦੇਖੋ ਭਾਈ ਮਹਾਰਾਜ ਸ਼ਹੀਦ ਹੋਏ ਪਏ ਨੇ ਸਿੱਖ। ਅੱਛਾ ਮੋਰਚੇ ਦੇਖੋ, ਕਦਮਾਂ ਨਾਪੋ, ਗਰੀਬ ਨੂੰ ਅੱਜ ਆਹ ਮੋਰਚੇ ਤੋਂ ਬਾਹਰ 5 ਕਦਮਾਂ ਦੂਰ ਡਿੱਗਾ। ਅੱਛਾ ਇਹ 5000, ਆਹ 10 ਕਦਮਾਂ ਦੂਰ 10000, 20 ਕਦਮਾਂ ਦੂਰ 20000, 15 ਕਦਮਾਂ ਦੂਰ 15000,
ਆ ਖੁੱਲ੍ਹੇ ਮੈਦਾਨ ਵਿੱਚ ਪਿਆ ਰਾਏ ਸਿੰਘ ਮਨੀ ਸਿੰਘ ਦਾ ਭਰਾ ਲੱਖਾਂ 'ਤੇ ਸਰਦਾਰੀ ਹੋਰ ਦੇਖੋ ਭਾਈ ਸੱਚੇ ਪਾਤਸ਼ਾਹ ਇੱਕ ਬੀਬੀ ਹੈ ਸਹਿਕਦੀ ਹੈ ਅੱਛਾ ਚਲੋ ਗੁਰੂ ਜੀ ਆ ਗਏ ਕੋਲ ਹੋਸ਼ ਵਿੱਚ ਲਿਆਂਦਾ ਜਿਹਨੂੰ ਮਾਈ ਭਾਗੋ ਜੀ ਕਹਿ ਦਿੰਦੇ ਨੇ ਮਹਾਰਾਜ ਕਹਿੰਦੇ ਪੁੱਤਰ ਲੈਣ ਆਈ ਸੀ ਹਾਂ ਪਿਤਾ ਜੀ ਸੱਚੇ ਪਾਤਸ਼ਾਹ ਮੈਂ ਕਿਹਾ ਗੁਰੂ ਸਾਹਿਬ ਇੱਧਰ ਆਏ ਨੇ ਸਾਡੇ ਔਲਾਦ ਨਹੀਂ ਹੈ ਪੁੱਤੀ ਗੰਢ ਪਵੇ ਸੰਸਾਰ ਪਰ ਮਹਾਰਾਜ ਜਦੋਂ ਗੋਲੀ ਚੱਲ ਪਈ ਲੜਾਈ ਸ਼ੁਰੂ ਹੋ ਗਈ ਯੁੱਧ ਮੇਰਾ ਮਨ ਇੱਕਦਮ ਬਦਲ ਗਿਆ ਸਿਫਤੀ ਗੰਢ ਪਵੇ ਦਰਬਾਰ ਕਿ ਹੁਣ ਧਰਮ ਯੁੱਧ ਵਿੱਚ ਰਲੀਏ ਹੁਣ ਛੱਡੀਏ ਸ਼ਹਿਬਾਸ਼ ਨਾ ਹੀ ਖਤਮ ਹੋ ਗਿਆ ਤਾਂ ਮੈਂ ਫਿਰ ਜਿੰਨੇ ਕੁ ਮੇਰੇ ਕੋਲੋਂ ਮਰੇ ਮਨ ਮੁੜਾਸਾ ਲਿਆ ਇਹਨੇ ਤਾਂ ਜ਼ਖਮ ਬੜੇ ਗੁਰੂ ਜੀ ਕਹਿੰਦੇ ਐਂ ਕਰੋ ਇਹਨਾਂ ਨੂੰ ਟਿੱਬੀ ਸਾਹਿਬ ਲੈ ਜਾਓ ਉੱਥੇ ਸਾਲ ਹੁੰਦੇ ਦਰਖਤ ਸਾਲ ਨੇ ਯੂਪੀ 'ਚ ਤਾਂ ਬਹੁਤ ਇਹਦੇ ਪੱਤੇ ਸੁੱਕੀ ਲਿੱਦ ਘੋੜੇ ਦੀ ਥੋੜ੍ਹੀ ਜਿਹੀ ਦੋ ਬੂਟੀਆਂ ਹੋਰ ਚਾਰ ਮਿਲਾ ਕੇ ਜ਼ਖਮਾਂ 'ਤੇ ਲਾਓ ਸਵੇਰ ਤੱਕ ਠੀਕ ਗੁਰੂ ਹਰਗੋਬਿੰਦ ਮਹਾਰਾਜ ਜੀ ਜੜੀਆਂ ਬੂਟੀਆਂ ਲਾਉਣ ਦੇ ਜ਼ਖਮ ਬਹੁਤ ਛੇਤੀ ਠੀਕ ਉਸ ਨੂੰ ਰਾਜ਼ੀ ਕਰ ਲਿਆ ਗਿਆ ਉਹਨਾਂ ਦੀ ਪਿਤਾ ਜੀ ਮੈਂ ਤਾਂ ਨਾਲ ਹੀ ਰਹਿਣਾ ਵੀਰਾਂ ਦੇ ਅੱਛਾ ਕਹਿੰਦੇ ਤੁਹਾਡੀ ਮਰਜ਼ੀ ਹੈ ਰਹੀ ਜਾਓ ਹਜ਼ੂਰ ਸਾਹਿਬ 2200 ਸਿੱਖ ਇਹ ਵੀ ਨਾਲ ਸੀ ਜਦੋਂ ਰਾਜੇ ਛੁਡਾਏ ਕਿਲੇ ਚੋਂ ਗੁਰੂ ਜੀ ਕਹਿੰਦੇ ਮਦਦ ਕਰਿਆ ਕਰੋ ਇਹਨਾਂ ਦੀ ਰਾਈਫਲ ਹੈ ਅੱਜ ਵੀ ਹੱਲ ਨਹੀਂ ਹੁੰਦੀ ਪੁਰਾਣੀ ਵਾਹੁਣ ਵਾਲੀ ਉਹ 7-8 ਫੁੱਟ ਲੰਮੀ ਬੇਲ ਮਾੜਾ ਬੰਦਾ ਰਾਈਫਲ ਚੁੱਕ ਨਹੀਂ ਸਕਦਾ ਮਾਈ ਭਾਗੋ ਦੀ ਬੜੀਆਂ ਸੇਧਾਂ ਚੰਗੀਆਂ ਹੁੰਦੀਆਂ ਖਾਣਾ ਪੀਣਾ ਪਹਿਨਣਾ ਬੜਾ ਅੱਛਾ ਹੁਣ ਤਾਂ ਉਹ ਗੱਲਾਂ ਹੀ ਹੋਰ ਹੋ ਗਈਆਂ ਸਮਾਂ ਬਦਲ ਗਿਆ ਸਰੀਰਾਂ 'ਚ ਸਾਹ ਸਾਤੀ ਹੈ ਨਹੀਂ 200 ਫੁੱਟ ਦੂਰ ਜਾਣਾ ਹੋਵੇ ਉਹ ਰਿਕਸ਼ੇ ਵਾਲੇ ਇਹਦੇ ਰਾਹੀਂ ਉਹ ਦੁਕਾਨ 'ਤੇ ਲੈ ਜਾ ਕਿ ਲਾਸ਼ਾਂ ਢਾਉਣੀਆਂ ਪੈਰ ਹੈ ਨਹੀਂ ਨਾ ਬੰਦਾ ਤੁਰਦਾ ਫਿਰਦਾ ਰਾਜ਼ੀ ਰਹਿੰਦਾ ਬਿਲਕੁਲ ਬਹਿ ਕੇ ਟੇਕ ਟਾਕ ਤੋਂ ਬੜੇ ਪੰਥ ਪ੍ਰਕਾਸ਼ ਵਿੱਚ ਲਿਖਿਆ ਰਤਨ ਸਿੰਘ ਪੰਗੂ ਨੇ ਕਿ ਸਿੱਖ ਦੌੜਦੇ ਹੁੰਦੇ ਕਹਿੰਦੇ ਫਲਾਣੇ ਥਾਂ ਜਾ ਕੇ ਸਾਹ ਲੈਣਾ 100 ਮੀਲ ਇੱਕ ਟੱਕ ਦੌੜਨਾ 100 ਮੀਲ ਦੌੜ ਕੇ ਫਿਰ ਸਿੱਖਾਂ ਨੇ ਸਾਹ ਲੈਣਾ 100 ਮੀਲ ਦੇਖ ਲਓ ਕਿੱਥੇ ਬਣਦਾ ਜਾ ਕੇ ਬੜੇ ਐਂ ਖਲੋਤੇ ਖਲੋਤੇ ਛਾਲ ਮਾਰ ਕੇ ਘੋੜਾ ਟੱਪ ਜਾਂਦਾ ਪਤਾ ਹੀ ਨਹੀਂ ਲੱਗਦਾ ਬੰਦੇ ਤੋਂ ਤੇ ਵੀ ਟੱਪ ਜਾਂਦੇ ਬੜੀ ਉਹਨੂੰ ਟ੍ਰੇਨਿੰਗ ਹੁੰਦੀ ਉਹ ਵੀ ਫੌਜ ਸੀ ਗੁਰੂ ਮਹਾਰਾਜ ਦੀ ਅਕਾਲ ਪੁਰਖ ਦੀ ਤੂੰ ਸੇਧਾਂ ਵੀ ਬੜੀਆਂ ਠੀਕ ਤੂੰ ਵਿਚਾਰ ਹੋ ਰਹੀ ਸੀ ਗੁਰੂ ਜੀ ਕਹਿੰਦੇ ਦੇਖੋ ਭਾਈ ਕੋਈ ਹੋਰ ਹੁਣ ਇੱਕ ਹੋਰ ਲੱਭ ਗਿਆ ਸਾਹ ਤਾਂ ਚੱਲਦਾ ਤਿੰਮਾ ਤਿੰਮਾ ਪਛਾਣ ਨਹੀਂ ਹੋ ਰਹੀ ਐਂ ਲਹੂ ਲੱਗਿਆ ਚਿਹਰੇ 'ਤੇ ਲੱਤ ਪੱਤ ਜਿਹਾ ਹੋਇਆ ਬੇਨਤੀ ਕੀਤੀ ਸੱਚੇ ਪਾਤਸ਼ਾਹ ਆ ਪਛਾਣ 'ਚ ਨਹੀਂ ਆ ਰਿਹਾ ਰਾਏ ਸਿੰਘ ਤਾਂ ਪਛਾਣ ਲਿਆ ਆ ਨਹੀਂ ਪਛਾਣ 'ਚ ਆ ਰਿਹਾ ਗੁਰੂ ਜੀ ਕਹਿੰਦੇ ਜਥੇਦਾਰ ਆ ਭਾਈ ਇਹਨਾਂ ਸਾਰਿਆਂ ਦਾ ਜਿਹਨੇ ਪਹਿਲਾਂ ਦਸਖਤ ਕੀਤੇ ਸੀ ਇਹਨੇ ਤਾਂ ਤਿਆਰ ਕੀਤੇ ਸੀ ਸਾਰੇ ਇਹ ਹੀ ਹੈ ਮਾਨ ਸਿੰਘ ਉਹ ਚਿਹਰਾ ਐਂ ਸਾਫ਼ ਕੀਤਾ ਹੁਣ ਚਿਹਰੇ ਤੋਂ ਹੀ ਪਛਾਣ ਹੁੰਦੀ ਹੁਣ ਪਛਾਣ ਲਿਆ ਵੀ ਉਹ ਹੀ ਹੈ ਤੋ ਸਰੀਰ ਉਸਦਾ ਕਹਿ ਰਿਹਾ ਰੂਹ ਨੂੰ ਛੱਡ ਮੇਰਾ ਖਹਿੜਾ ਮੇਰਾ ਕੋਈ ਨੇਮ ਹੈ ਮੇਰਾ ਕੋਈ ਹੱਦ ਹੈ ਇੰਨੇ ਜ਼ਖਮ ਲਹੂ ਨਚੜ ਚੁੱਕਿਆ ਰੂਹ ਨੂੰ ਕਹਿ ਰਿਹਾ ਜਾ ਰੂਹ ਕਹਿ ਰਹੀ ਨਹੀਂ ਬੜਾ ਸਾਹ ਦਿੱਤਾ ਸਰੀਰ ਨੂੰ ਥੋੜ੍ਹਾ ਜਿਹਾ ਹੋਰ ਦੇ ਕੀ ਪਤਾ ਮਿਹਰ ਹੋ ਜਾਏ ਸੱਚੇ ਪਾਤਸ਼ਾਹ ਜੀ ਗੁਰੂ ਜੀ ਨੇ ਹੋਸ਼ ਵਿੱਚ ਲਿਆਂਦਾ ਕਹਿੰਦੇ ਮਾਨ ਸਿੰਘ ਜ਼ਿੰਦਗੀ ਜਿਉਣੀ ਲੰਮੀ ਬੜੀ ਬਹਾਦਰੀ ਕੀਤੀ ਰੱਖ ਲਈਏ ਕਿੰਨੇ ਯੁੱਗ ਰਹਿਣਾ ਸੰਸਾਰ 'ਤੇ ਮਹਾਰਾਜ ਨਹੀਂ ਹੁਣ ਰਹਿਣ 'ਤੇ ਜੀਅ ਨਹੀਂ ਕਰਦਾ ਇੱਛਾ ਹੀ ਖਤਮ ਆ ਦੇਖੋ ਇੱਕ ਘੱਟ 40 ਖੜੇ ਰੋ ਰਹੇ ਨੇ ਉਹ ਜਿਹੜੇ ਸ਼ਹੀਦ ਹੋਏ ਸੀ ਨਾ ਰੂਹ ਨੂੰ ਰੋਣਾ ਬੜਾ ਵਧੀਆ ਹੁੰਦਾ ਉਹ ਰੋ ਰਹੀਆਂ ਨੇ ਰੂਹਾਂ ਬੇਮੁੱਖ ਕਹਿੰਦੇ ਹੈ ਵੀਰ ਜੀ ਹੈ ਮਾਨ ਸਿੰਘ ਦਰਗਾਹ ਦੇ ਦਰਵਾਜ਼ੇ ਬੰਦ ਧੱਕੇ ਪਏ ਨੇ ਅੱਗੋਂ ਥਾਂ ਨਹੀਂ ਮਿਲਦਾ ਪਾਬੰਦੀਆਂ ਲੱਗੀਆਂ ਹੋਈਆਂ ਬੇਮੁੱਖਾਂ ਨੂੰ ਥਾਂ ਤੂੰ ਅਰਦਾਸ ਕਰ ਮਹਾਰਾਜ ਨੂੰ ਬਖਸ਼ਾ ਸਾਨੂੰ ਜੇ ਉਹਨੂੰ ਨਜ਼ਰ ਆ ਰਹੇ ਤਾਂ ਗੁਰੂ ਨੂੰ ਤਾਂ ਸਾਰੇ ਬ੍ਰਹਿਮੰਡਾਂ 'ਚ ਕਿੱਥੇ ਕੀ ਹੋ ਰਿਹਾ ਸਭ ਪਤਾ ਜਿਤਨੇ
नदरी कीड़ा आवे जिते चुके दाने, खसमे नदरी कीड़ा आ कीड़ी नी कीड़ियाँ किनिया ने तुरियाँ फिर दिया की खादियाँ। वाहेगुरु सब पता है। दसवें महाराज की बाणी है, चीटी की चिंगार पहले ही पहुँचता है, हाथी की चिंगार पल पाशित पहुँचता है। कहते हाथी कूक मारे तो दरगाह विच देर नाल जाएगी, पर जे कीड़ी तो पहले ही। गुजरात विच आया पचार, उन्होंने लोगों को पूछो भी क्यों मरे तुसी, इन्ने दया है तुहाडे विच। उत्थे कीड़ियाँ कट्ठिया करते, घड़े भर लेंगे, फिर वेचते बाजार च, एक ठो दो ठो तीन ठो बताओ भाई। वो कहते दो सौ दियाँ दे दो। अच्छा ऐ बाह विच पा देंगे घड़े से, जिन्या चढ़ जाने हरकता कि भी गिणते तक आ चाड़ दती हैं आ। फिर चटनी बना बना के मरना नहीं सी इन्हें लोगों ने। जदों हाथी की चिंगार पल पाशित पहुँचता है, चीटी की चिंगार पहले ही सुनिए, दशमेश जिया की गुरु जी की बाणी। ये कीड़ियाँ रंग रगड़ खाने वाले महाराष्ट्र वाले तो पचाल नहीं सी आना नरदाइया, तो मरना नहीं सी इन्होंने। दया बड़ी चंगी गल होंगी, दया हुए तो होंदा धर्म, धर्म नहीं तो कुछ भी नहीं पल्ले। तौल धर्म दया का पूत, ये पिता है तो बच्चे है। तो ये दया तो मेन है, पहला नंबर। जे सिर दे विच दया नहीं उत्ते धर्म ही नहीं, कीमा भी नहीं, कख भी नहीं उत्ते। तो इस करके विचार हो रही सी, गुरु जी कह रहे इनू हुण होश विच अच्छा रख लिए। नहीं महाराज कृपा करो, वह जो लिखा हुआ है असी बेमुख हाँ, वधावा पाड़ो मेहर करो। दरवाजे खुल जाने दरगाह दे, गुरु जी ने कागज़ इकट्ठा किया जिन्हों आप कहने दोहरा तेरा, इस तरह ही ने पुरातन लिखता, हूँ तो बदली जाते सारे कुछ। उन इकट्ठा करके वो फिर पाड़िए ने कई टोटे हो जाते, थोड़े बारी पाड़िया अखर दिखाए, अखर देख के रोन आ रहा भी आ कलम बाई सी। असी दस्खत करके गुरु तो बेमुखी हो गए, महाराज ने छड़ दिता। दस्खत तो कहते भाई सोच समझ के ही करने चाहिए, कई कहते एवें ही हो गए मैं तो पता ही लग्या। फिर भुगतने भी पैंदे ने अपने नाल ना हुंदा, लाडी चिमटा बजाउंदा हुंदा कोई आदा, बारह साल रहा फिर उस सिरों पा दिता, कोई घर मजबूरी सी जाना पै गया। तो वह सामने बिलासपुर बैंक के किसी की कोठी किसी ने फोटो ला ली, आओ मेरी है। मैनेजर ने पैसा मंजूर करता, इन्हें चिड़ी मार दिती। क्या चिड़ी मारी, मार माड़ी जी जरा बैंक चिड़ी मार दिती। वह पैसे लैके राय पिया तो चिड़ी मारने वाला फस गया, फड़ लिया पुलिस ने, दो पैसा 7 लाख तुम चिड़ी मारी, चिड़ तो भाई ना ही मारो सोच के ही मारो। हूँ वो दे राय पिया मसा ही कितने लभ्या, सरकार लभ लेंदे होंगे ने कोई कितों कर्जा ले ले लभ लेंदे, बड़े प्रबंध ने देश चलाना, उन्हें छड़ते नहीं होंगे बंदे। तो वह फिर पता लग गया, फिर चिड़ी मारने वाला छुट्टिया, तो इन्होंने चिड़ी ही मारी सी। दरगाह के दरवाजे बंद, कोई कहते आ भी कोई काम है माड़ा जा, ये है ले सारा कुछ जाता रहा है कितिया भाई, कोई खेडा नहीं कहते। दस्खत सामने कर दिते, देख के रोन आ रहा, रोया भी नहीं जाता। आ किड़े वेले लिख दिता सी असी, मन आत्मा रूप पछता रही। गुरु जी ने कागज कई टोटे करके, टोटे कादे कीते एक बचन भी नाल कर दिता। टूटी गंडन हार गोपाल टूटी गंडी जी, टूटी गंडन हार गोपाल टूटी गंडी जी, गंडन हार गोपाल टूटे गंडे जी, टूटे गंडन हार गोपाल टूटे गंडे जी। हार गोपाल टूटी गंडी जी, टूटी गंडन हार गोपाल टूटी गंडी जी, टूटे गंडन हार गोपाल टूटे गंडी जी,
गंडी जी जी टूटी गंडी जी गंडी जी गुराने टूटी गंडी जी सच्चे कीते वचन गए टुट्टी गंडन हार पाल सर्व जिया आपे प्रतपाल। एक होर वचन कीता किंदे सिखा हुण खुशियां नाल जा दरगाह दे दरवाजे खुल गए। इं शरीर छड के खुशियां लैके चाली अजमें तुसी दिवाली नूं हलवाइयां यानी चलाउंदे काशां ऐ पुश बबाना बच्चे जा रहे ने काश मंडलों दरगाह बड़े खुशी बच्चे जा रहे ने गुरु महाराज की मुठ्ठी बच्च लोक किया परलोक किया जो चाहन जेवे जिस दे लायक जो होवे तो दे पढ़ देना दरवाजे खुल दे खुल गए सिखा हुण तुहाडे खुशियां बच्चे जाइए खालसा तो शरीर छड्डिया मुक्ति बख्शी कृपा की गुरु जी ने। सो उस वेले महाराज कहते हैं करो शरीर कट्ठे करो सार चाली एक थान ते कट्ठे किते चाली बहुत होंगे। फिर महाराज कहते सिख होर आ गए सी काफ़ी इस तरह करो सुकियां लकड़ां कट्ठिया करो लिया लिया के बहुत वड्डा ढेर ला दिता रखो इन्हां नूं भाई रख दिता। अपनी हत्थी महाराज ने संस्कार किया पुरातन ग्रंथों विच ये लिखिया होया है कि जे गुरु साहब या ब्रह्म ज्ञानी अपनी हत्थी संस्कार कर दे ये तो गुरमुख लोक ने मुक्त वैसे भी किसी का होवे तो भला ही भला जो शरीर नाल कोई वादा घाटा किया उनका बकाया बचता नहीं। पर ये गल्लां लोकां नूं नहीं पता कोई चढ़ाई कर जाए चलो देखो पिंड विच नितनेमी केड़ा बंदगी वाला केड़ा उन्हूं बेनती करिए ना फलाउणा रिश्तेदार लिया भावें दो बोतलां पीतियां। सो अपनी मर्जियां चलाउंदे जो
कोई एहो जा होवे सिमरन वाली रू सज्जे खब्बे इधर उधर वो कर दे कितने पाप जिहड़े शरीर नाल कीते वो जांदे रहिंदे। तो गुरु जी ने अपनी हत्थीं संस्कार किया, बड़े बचन दिते, कहिंदे देखो एक सिख गुरमुख प्यारा जिथे शरीर छड़े उत्थे शक्ति निवास रखती है मुक्त आत्मा। और ये चाली मुक्ते ने चाली, तो ये मुक्त सर है। कोई श्रद्धा नाल आए, भावना नाल, प्यार नाल इत्थे आएगा, इस तीर्थ पावन मुक्त सर नमस्कार करेगा, मत्था टेकेगा, अरदास बेनती करेगा, उदियां मनोकामना गुरमत अनुसार पूरियां होनगियां। सो ये 40 मुक्ते हैं, अरदास विच आंदा ना 40 मुक्ते, यूं ते अंदर ना आंदा 40 मुक्तियां दा, वो एहो ही ने जिहड़े मुक्तसर शहीद होए ने 40 मुक्ते। हाल तां सारे ही मुक्त, जिन्ने भी सिख सारे ही मुक्त ने। चमकौर साहब 40 ना, तो उत्थे 80 दे लिखे होए ने, होर बथेरे हजारां सिख, पर जो अरदास विच ना आंदा वो इन्हां 40 मुक्तियां दा हुंदा। इहो ही ने 40 मुक्ते जिहड़े शहीद होए ने चमकौर साहिब, जिहदा नां अरदास विच आउंदा है। तो गुरु जी ने बड़े बचन बड़ी बख्शिश, इन्हां विच ही भाई साहिब भाई मनी सिंह जी दा भाई भरा राय सिंह, ये जिहड़े सिंह शहीद होए ने 40, इक इन्हां दे नां ते भाई साहिब भाई मनी सिंह जी 12 भरा सन, 11 शहीद होए, एक जिहड़ा सी उह बुखार नाल। फिर इन्हां दे पुत्तर पोतरे भाई साहिब भाई मनी जी जदों पढ़दे हुंदे निक्के जिहे बच्चे मनिया मनिया कहिंदे ने, फिर मनी जी, फिर भाई मनी, फिर भाई मनी साहिब, हुण सिंह साहिब भाई मनी सिंह जी गुरमुख प्यारे। ये दसवे महाराज की क्लास फैलो, जिवें अजकल कहिंदे फलाणा ते आपां कट्ठे ही पढ़े सी, गुरु गोबिंद सिंह ते भाई साहिब भाई मनी सिंह जी उत्थे आनंदपुर साहिब वाली जगह कट्ठे ही पढ़ते सन, क्लास फैलो गुरु जी दे वड्डे भागां वाले, रोज दर्शन करते सी महाराज के, पढ़ते जी कट्ठे सी, बड़ा प्यार। तो इस परिवार के 28 जी शहीद होए ने भाई साहिब भाई मनी सिंह जी के, 28 जी शहीदियां, एक एक परिवार। तुहाडियां रिश्तेदारियां ने कानू वाल 40-43 पिंड ऐतकां, अगों 7 होर रल रहे ने, 50 पिंड कट्ठे हो के, किड्डा वड्डा कट्ठ हुंदा है। उत्थे नेड़े ही है ना छोटा घल्लूघर, की नां लिखे ने 11,000 दे, 35-36-40 मिल जाणगे, बस कट्ठा ही लिख दिता। इत्थे 11,000 शहीद होया, बस किहड़ा किहड़ा कोई पता नहीं, किन्नियां शहीदियां ने साडे बजुर्गां दियां, सिखां दियां, वो सांझे ने, एक दे नहीं हुंदे वी फलाने महात्मा वो दे ही ने, फला कोई कह सकदा गुरु ग्रंथ साहिब मेरे कल्या दा है हिम्मत संसार विच, सांझे ने। इस तरह गुरु दे प्यारे किसी एक दे नहीं, सांझे ने। कई पट पांडा कहे ना कोई ऐसा भगत वर्ण में होए, आके ओ हुंदा गुरु नानक जी कहिंदे किसे भांडे दा भी होवे तो भाई चंगा ही है, बहुते उहदे च नहीं पैणा चाहीदा ना, तां सांझे इको। के पट पांडा कहे ना कोई ऐसा भगत वर्ण में होए, नामदेव ये शिबियां नहीं साढ़े भी ने भाई, असीं मत्था टेकदे हां गुरु ग्रंथ साहिब च, रविदास जी साढ़े भी ने, ये नहीं भी उन्हां दे रविदासियां दे ही ने, सांझे हुंदे ने भगत लोग, बहुते उन्हां कट्टड़वाल च नहीं पैणा चाहीदा। बर्फी लियाउंदे हो तुसीं शहरों ते ओह हुण गुरुद्वारे भी आ जांदी, आ वंड दो जी। अच्छा, ये हलवाई नूं पुछिआ वी इह दुध अमृतधारियां दा सी, मुसलमानां दे घरों तां नहीं आया, कोई झूठा हत्थ तां नहीं लगा, कोई जिन्हें बर्फी बनाई उहने तां नेमीआं बाणीआं दा उह लिआ के वंड दित्ती तुसीं। केपट जिवें उहनूं कोई माड़ा नहीं कहिंदा बर्फी नूं, केपट पांडा कि उहनूं माड़ा नहीं कहिंदा, इसे तरह संत भगत गुरसिख गुरु लोग शहीद सिंह इन्हां नूं कोई माड़ा नहीं कहिंदे, ये सांझे ही ने। ये नहीं कि उहनां दी अंसा विच कहिंदे साढ़े भी बजुर्ग ने भाई, सारे बजुर्ग ही ने साढ़े,
ਉਹਨੂੰ ਸਿਰ ਮਨਾ ਕੇ ਫਿਰਦੇ ਨਹੀਂ ਬਜ਼ੁਰਗਾਂ ਦੇ ਆਖੇ ਲੱਗਦੇ, ਗੱਲ ਵੱਖਰੀ ਹੈ, ਲਾ ਕੇ ਰੱਖ ਦਿੱਤੀ ਹੈ। ਕਿੰਨੀਆਂ ਕਿੰਨੀਆਂ ਸ਼ਹੀਦੀਆਂ ਦਿੱਤੀਆਂ, ਕਿੰਨੇ ਕਿੰਨੇ ਕਸ਼ਟ ਸਹੇ ਨੇ ਉਹਨਾਂ ਨੇ, ਕਾਹਦੇ ਵਾਸਤੇ ਪੁੱਛਿਆ ਜਾਏ, ਕਾਹਦੇ ਵਾਸਤੇ ਆਸਿਕ ਕੌਮ ਧਰਮ ਰਹਿ ਜਾਏ। ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁਨਤ ਹੋਤੀ ਸਭ ਕੀ। ਉਹਨਾਂ ਦੇ ਨਾਮ ਸਰਵਣ ਕਰੋ ਸ਼ਹੀਦਾਂ ਸਿੰਘਾਂ ਦੇ, ਭਾਈ ਮਨੀ ਸਿੰਘ ਜੀ ਦੇ, ਕਿੱਥੇ ਕਿੱਥੇ ਕਿਵੇਂ ਕਿਵੇਂ ਸ਼ਹੀਦ ਹੋਏ, ਫਿਰ ਆਪੇ ਹੀ ਸਮਝ ਪੈ ਜਾਏਗੀ। ਧਿਆਨ ਨਾਲ ਸੁਣੋ ਜੀ। ਸਤਨਾਮ ਸ੍ਰੀ ਵਾਹਿਗੁਰੂ ਜੀ। ਪਿਆਰੀ ਸਾਧ ਸੰਗਤ ਜੀ, ਮੁਕਤਸਰ ਦੀ ਜੰਗ ਵਿੱਚ ਸ਼ਹੀਦ ਹੋਣ ਵਾਲੇ 40 ਮੁਕਤਿਆਂ ਦੇ ਨਾਮ ਇਸ ਪ੍ਰਕਾਰ ਹਨ। ਸਤਿਕਾਰਯੋਗ ਭਾਈ ਸਾਹਿਬ ਭਾਈ ਸਮੀਰ ਸਿੰਘ ਜੀ 1, ਸਤਿਕਾਰਯੋਗ ਭਾਈ ਸਾਹਿਬ ਭਾਈ ਸਰਜਾ ਸਿੰਘ ਜੀ 2, ਸਤਿਕਾਰਯੋਗ ਭਾਈ ਸਾਹਿਬ ਭਾਈ ਸਾਧੂ ਸਿੰਘ ਜੀ 3, ਸਤਿਕਾਰਯੋਗ ਭਾਈ ਸਾਹਿਬ ਭਾਈ ਸਹੇਲਾ ਸਿੰਘ ਜੀ 4, ਸਤਿਕਾਰਯੋਗ ਭਾਈ ਸਾਹਿਬ ਭਾਈ ਸੁਲਤਾਨ ਸਿੰਘ ਜੀ 5, ਸਤਿਕਾਰਯੋਗ ਭਾਈ ਸਾਹਿਬ ਭਾਈ ਸੁਭਾ ਸਿੰਘ ਜੀ 6, ਸਤਿਕਾਰਯੋਗ ਭਾਈ ਸਾਹਿਬ ਭਾਈ ਸੰਤਾ ਸਿੰਘ ਜੀ 7, ਸਤਿਕਾਰਯੋਗ ਭਾਈ ਸਾਹਿਬ ਭਾਈ ਹਰਸਾ ਸਿੰਘ ਜੀ 8, ਸਤਿਕਾਰਯੋਗ ਭਾਈ ਸਾਹਿਬ ਭਾਈ ਹਰੀ ਸਿੰਘ ਜੀ 9, ਸਤਿਕਾਰਯੋਗ ਭਾਈ ਸਾਹਿਬ ਭਾਈ ਕਰਨ ਸਿੰਘ ਜੀ 10, ਸਤਿਕਾਰਯੋਗ ਭਾਈ ਸਾਹਿਬ ਭਾਈ ਕਰਮ ਸਿੰਘ ਜੀ 11, ਸਤਿਕਾਰਯੋਗ ਭਾਈ ਸਾਹਿਬ ਭਾਈ ਕਾਲਾ ਸਿੰਘ ਜੀ 12, ਸਤਿਕਾਰਯੋਗ ਭਾਈ ਸਾਹਿਬ ਭਾਈ ਕੀਰਤ ਸਿੰਘ ਜੀ 13, ਸਤਿਕਾਰਯੋਗ ਭਾਈ ਸਾਹਿਬ ਭਾਈ ਕਿਰਪਾਲ ਸਿੰਘ ਜੀ 14, ਸਤਿਕਾਰਯੋਗ ਭਾਈ ਸਾਹਿਬ ਭਾਈ ਖੁਸ਼ਹਾਲ ਸਿੰਘ ਜੀ 15, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਲਾਬ ਸਿੰਘ ਜੀ 16, ਸਤਿਕਾਰਯੋਗ ਭਾਈ ਸਾਹਿਬ ਭਾਈ ਗੰਗਾ ਸਿੰਘ ਜੀ 17, ਸਤਿਕਾਰਯੋਗ ਭਾਈ ਸਾਹਿਬ ਭਾਈ ਗੰਡਾ ਸਿੰਘ ਜੀ 18, ਸਤਿਕਾਰਯੋਗ ਭਾਈ ਸਾਹਿਬ ਭਾਈ ਕਰਬਾਰਾ ਸਿੰਘ ਜੀ 19, ਸਤਿਕਾਰਯੋਗ ਭਾਈ ਸਾਹਿਬ ਭਾਈ ਚੰਬਾ ਸਿੰਘ ਜੀ 20, ਸਤਿਕਾਰਯੋਗ ਭਾਈ ਸਾਹਿਬ ਭਾਈ ਜਾਦੋ ਸਿੰਘ ਜੀ 21, ਸਤਿਕਾਰਯੋਗ ਭਾਈ ਸਾਹਿਬ ਭਾਈ ਜੋਗਾ ਸਿੰਘ ਜੀ 22, ਸਤਿਕਾਰਯੋਗ ਭਾਈ ਸਾਹਿਬ ਭਾਈ ਜੰਗਾ ਸਿੰਘ ਜੀ 23, ਸਤਿਕਾਰਯੋਗ ਭਾਈ ਸਾਹਿਬ ਭਾਈ ਦਿਆਲ ਸਿੰਘ ਜੀ 24, ਸਤਿਕਾਰਯੋਗ ਭਾਈ ਸਾਹਿਬ ਭਾਈ ਦਰਬਾਰਾ ਸਿੰਘ ਜੀ 25, ਸਤਿਕਾਰਯੋਗ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਜੀ 26, ਸਤਿਕਾਰਯੋਗ ਭਾਈ ਸਾਹਿਬ ਭਾਈ ਧਰਮ ਸਿੰਘ ਜੀ 27, ਸਤਿਕਾਰਯੋਗ ਭਾਈ ਸਾਹਿਬ ਭਾਈ ਧੰਨਾ ਸਿੰਘ ਜੀ 28, ਸਤਿਕਾਰਯੋਗ ਭਾਈ ਸਾਹਿਬ ਭਾਈ ਨਿਹਾਲ ਸਿੰਘ ਜੀ 29, ਸਤਿਕਾਰਯੋਗ ਭਾਈ ਸਾਹਿਬ ਭਾਈ ਨਿਧਾਨ ਸਿੰਘ ਜੀ 30, ਸਤਿਕਾਰਯੋਗ ਭਾਈ ਸਾਹਿਬ ਭਾਈ ਬੂੜ ਸਿੰਘ ਜੀ 31, ਸਤਿਕਾਰਯੋਗ ਭਾਈ ਸਾਹਿਬ ਭਾਈ ਭਾਗ ਸਿੰਘ ਜੀ 32, ਸਤਿਕਾਰਯੋਗ ਭਾਈ ਸਾਹਿਬ ਭਾਈ ਭੋਲਾ ਸਿੰਘ ਜੀ 33, ਸਤਿਕਾਰਯੋਗ ਭਾਈ ਸਾਹਿਬ ਭਾਈ ਪੰਗਾ ਸਿੰਘ ਜੀ 34, ਸਤਿਕਾਰਯੋਗ ਭਾਈ ਸਾਹਿਬ ਭਾਈ ਮਹਾਂ ਸਿੰਘ ਜੀ 35, ਸਤਿਕਾਰਯੋਗ ਭਾਈ ਸਾਹਿਬ ਭਾਈ ਮੱਝਾ ਸਿੰਘ ਜੀ 36, ਸਤਿਕਾਰਯੋਗ ਭਾਈ ਸਾਹਿਬ ਭਾਈ ਮਾਨ ਸਿੰਘ ਜੀ 37, ਸਤਿਕਾਰਯੋਗ ਭਾਈ ਸਾਹਿਬ ਭਾਈ ਮਾਇਆ ਸਿੰਘ ਜੀ 38, ਸਤਿਕਾਰਯੋਗ ਭਾਈ ਸਾਹਿਬ ਭਾਈ ਲਛਮਣ ਸਿੰਘ ਜੀ 39, ਸਤਿਕਾਰਯੋਗ ਭਾਈ ਸਾਹਿਬ ਭਾਈ ਰਾਏ ਸਿੰਘ ਜੀ 40, ਸਤਿਕਾਰਯੋਗ ਭਾਈ ਸਾਹਿਬ ਭਾਈ ਰਾਏ ਸਿੰਘ ਜੀ 12 ਭਾਈ ਸਨ, 11 ਸ਼ਹੀਦ ਹੋਏ।
सत्कारयोग भाई साहब भाई जेठा सिंह जी एक शहीदी आलूवाल जमीन विच गड़ के, सत्कारयोग भाई साहब भाई मनी सिंह जी दो शहीदी निखास चौंक लाहौर बंद बंद कट के, भाई साहब सत्कारयोग भाई साहब भाई दयाला जी तीन शहीदी चांदनी चौंक दिल्ली देग विच उबाल के, सत्कारयोग भाई साहब भाई जगत सिंह जी चार शहीदी नखास चौंक लाहौर तसीहे दे के, सत्कारयोग भाई साहब भाई दान सिंह जी पंज शहीदी चितौड़ जंग विच, सत्कारयोग भाई साहब भाई मान सिंह जी छे शहीदी चितौड़ जंग विच जूझ के, सत्कारयोग भाई साहब भाई रूप सिंह जी सत शहीदी आलूवाल जमीन विच गड़ के, सत्कारयोग भाई साहब भाई सोहन सिंह जी अठ शहीदी निदौन जंग विच जूझ के, सत्कारयोग भाई साहब भाई लहणू जी नौ शहीदी गुलेर दी जंग विच, सत्कारयोग भाई साहब भाई हरिचंद जी दस शहीदी पंगाणी दी जंग विच, सत्कारयोग भाई साहब भाई राय सिंह जी ग्यारह शहीदी मुक्तसर जंग विच, बारहवें भाई साहब भाई अमरचंद जी जो कि बुखार नाल अठ साल उम्र विच चढ़ाई कर गए सन, सत्कारयोग भाई साहब भाई मनी सिंह जी ग्यारह भरा उन्हां दे दस बेटे अते सत पोतरे भी शहीद होए, कुल मिला के इस परिवार दे अठाई जी शहीद होए हन। इन्हां शहीदां सिंघां दी कमाई दा ध्यान करके बोलो जी सतनाम श्री वाहेगुरु। आप खत्म तारे जी ऐसे गुरां को बल बल जाइए, आप खत्म तारे जी ऐसे गुरां को बल बल जाइए, आप खत्म तारे जी ऐसे गुरां को बल बल जाइए, आप खत्म तारे जी ऐसे गुरां को बल बल जाइए, बल बल जाइए ऐसे गुरां को बल बल जाइए, ऐसे गुरां को बल बल जाइए, ऐसे गुरां को बल बल जाइए, आपकत में तारे जी ऐसे गुरां को बल बल, आपकत में तारे जी ऐसे गुरां को तारे जी ऐसे गुरां को बल बल जाइए, आप मुकत मोए तारे जी ऐसे गुरां को बल बल जाइए, एक परिवार भरा पुत्र पोत्रे ठाई जी एक परिवार, इसी तरह बड़े शहीद सिंह परिवारों के परिवार वेलियां च नंगाए गए चरखड़ियां ते चढ़ाए गए, किन्ना कोई सिक्खी सदके माइया ने भी नवा के दिखाई, मीर मनु आया पंजाब विच माइया बीबियां जो लभे बच्चे लै गया फड़ फड़ के, वह राह ही मर गया, वह पैर घोड़े की रकाब फसया,
ਘੋੜਾ ਡਰਿਆ, ਇਲ ਤੋਂ ਘਸੀਟੀ ਦਾ ਹੀ ਮਰ ਗਿਆ। ਅੱਗੇ ਸੀ ਉਹ ਮੰਨੂ ਦੇ ਘਰੋਂ ਅਤੇ ਹੋਰ ਦੁਸ਼ਟ ਬਸੇਰੇ ਸੀ ਲਾਹੌਰ ਅਤੇ ਮਾਈਆਂ ਬੀਬੀਆਂ ਨੂੰ ਲੈ ਕੇ ਫੜ ਕੇ, ਤੁਸੀਂ ਇਸਲਾਮ ਧਰਮ ਵਿੱਚ ਆਓ, ਛੱਡੋ ਗੁਰੂ ਗੋਬਿੰਦ ਸਿੰਘ ਦਾ ਖੇੜਾ। ਉਹ ਕਹਿੰਦੀਆਂ ਨਹੀਂ, ਇਹ ਨਹੀਂ ਹੋ ਸਕਦਾ, ਅੱਛਾ ਇਹਨਾਂ ਨੂੰ ਰੋਟੀ ਨਹੀਂ ਦਿੱਤੀ ਜਾਏਗੀ, ਸਾਰਾ ਦਿਨ ਖੰਨੀ ਖੰਨੀ ਅੱਧੀ ਅੱਧੀ ਰੋਟੀ ਨੂੰ ਕਹਿੰਦੇ ਨੇ, ਥੋੜ੍ਹਾ ਜਿਹਾ ਪਾਣੀ ਬਸ। ਉਹ ਰਾਤ ਛਾਤੀਆਂ 'ਤੇ ਸਵਾ ਸਵਾ ਮਣ ਦੇ ਪੱਥਰ ਰੱਖ ਦਿੱਤੇ, ਨੀਂਦਰ ਪਏਗੀ ਭਾਈ ਪੱਥਰ ਰੱਖਿਆ। ਸਵੇਰ ਹੋਈ, ਅਰਦਾਸ ਕੀਤੀ ਮਾਈਆਂ ਬੀਬੀਆਂ ਨੇ, ਸੱਚੇ ਪਾਤਸ਼ਾਹ ਚਾਰ ਪਾਰ ਰਹਿਣ ਸੁੱਖ ਸੁੱਖਾਂ ਦੀ ਲੰਘ ਗਈ ਹੈ, ਗਰੀਬ ਨਵਾਜ ਦੇਣ ਸੁੱਖ ਸੁੱਖਾਂ ਦਾ ਲੰਘ ਜਾਏ, ਦਿਨੇ ਚੱਕੀਆਂ ਰੱਖ ਦਿੱਤੀਆਂ, ਪੀਸੋ ਆਟਾ। ਮਾੜੀ ਜਿਹੀ ਚੱਕੀ ਢਿੱਲੀ ਹੋਈ, ਥਾਲ ਡਾਂਗ ਪੈਂਦੀ ਲੱਕ 'ਚ, ਚਲਾ ਕਾਫਰ ਨਾ ਹੋਣ ਤਾਂ। ਚੱਕੀਆਂ ਚੱਲ ਰਹੀਆਂ, ਬੱਚੇ ਭੁੱਖੇ ਵਿਲਕ ਰਹੇ ਨੇ, ਕੋਈ ਪਰਵਾਹ ਨਹੀਂ। ਸ਼ਾਮ ਨੂੰ ਫਿਰ ਅਰਦਾਸ ਕੀਤੀ, ਸੱਚੇ ਪਾਤਸ਼ਾਹ ਚਾਰ ਪੈਰ ਦਿਨ ਸੁੱਖ ਸੁੱਖਾਂ ਦਾ ਲੰਘ ਗਿਆ ਹੈ, ਰਾਤ ਆਈ ਹੈ, ਸੁੱਖ ਸੁੱਖਾਂ ਦੀ ਲੰਘ ਜਾਏ। ਫਿਰ ਪੱਥਰ ਰੱਖ ਦਿੱਤੇ, ਤਸੀਏ ਦਿਓ ਇਹਨਾਂ। ਸਵੇਰ ਹੋਈ, ਹੁਣ ਪੱਥਰ ਲਾਏ ਗਏ, ਹੁਣ ਪੀਸੋ ਚੱਕੀਆਂ। ਫਿਰ ਅਰਦਾਸ ਕੀਤੀ ਮਾਈਆਂ ਨੇ, ਚਾਰ ਪੈਰ ਰਹਿਣ ਸੁੱਖ ਸੁੱਖਾਂ ਦੀ ਲੰਘ ਗਈ ਹੈ ਸੱਚੇ ਪਾਤਸ਼ਾਹ, ਦੁੱਖ ਮੰਨ ਹੀ ਨਹੀਂ ਰਹੇ, ਕਿਹੋ ਜਿਹੀਆਂ ਮਾਈਆਂ ਹੁੰਦੀਆਂ ਸੀ, ਤੋ ਦਿਨ ਲੰਘ ਜਾਏ। ਉਹਨਾਂ ਦੁਸ਼ਟਾਂ ਨੇ ਘੱਟ ਨਹੀਂ ਕੀਤੀ, ਬੱਚੇ ਖੋਹ ਲਏ ਗੋਦੀਆਂ 'ਚੋਂ, ਕਾਸ਼ ਵਿੱਚ ਸੁੱਟ ਦਿੱਤੇ। ਧਰਮ ਛੱਡੋਗੀਆਂ? ਨਹੀਂ। ਅੱਛਾ ਬੱਚਾ ਰੱਖਣਾ ਕਿ ਧਰਮ? ਨਹੀਂ, ਧਰਮ ਹੀ ਹੈ ਬਸ। ਕਾਸ਼ ਵਿੱਚ ਛੁੱਟਣਾ, ਹੇਠਾਂ ਬਰਛਾ, ਬੱਚਾ ਪੁਰਚ ਜਾਣਾ, ਥੱਲੇ ਸੁੱਟ ਦੇਣਾ, ਵੱਢਣਾ ਟੋਕਿਆਂ ਨਾਲ, ਕਿਰਪਾਨਾਂ ਨਾਲ ਵੱਢੀਆਂ, ਰੱਸੀ ਦੇ ਵਿੱਚ ਪਾ ਕੇ ਹਾਰ। ਇਹ ਕਿਹਦਾ ਹੈ? ਇਹਦਾ। ਇਹਦੇ ਗਲ 'ਚ ਪਾ ਦਿਉ। ਉਹਦੇ ਗਲ 'ਚ ਪਾ ਦਿੱਤਾ। ਦੂਜਾ ਵੱਢੋ। ਉਹ ਦੂਜੀ ਮਾਈ ਦੇ ਗਲ 'ਚ, ਜਿਨ੍ਹਾਂ ਦੇ ਬੱਚੇ ਉਹਨਾਂ ਦੇ ਟੋਟੇ ਕਰਕੇ ਮਾਈਆਂ ਦੇ ਗਲਾਂ 'ਚ ਹਾਰ ਪਾ ਦਿੱਤੇ ਗਏ। ਧਰਮ ਰੱਖੋਗੀਆਂ? ਹਾਂ। ਸ਼ਾਮ ਨੂੰ ਫਿਰ ਅਰਦਾਸ ਕਰ ਦਿੱਤੀ, ਸੱਚੇ ਪਾਤਸ਼ਾਹ ਚਾਰ ਪੈ ਦਿਨ ਸੁੱਖ ਸੁੱਖਾਂ ਦਾ ਲੰਘਿਆ ਜੀ, ਕਿਹੋ ਜਿਹੀਆਂ ਮਾਈਆਂ ਹੁੰਦੀਆਂ ਸੀ, ਸਾਡੇ ਬਜ਼ੁਰਗ ਕਿਹੋ ਜਿਹੇ ਹੁੰਦੇ ਸੀ? ਹੁਣ ਤਾਂ ਮਾੜਾ ਜਿਹਾ ਧਾਗੇ ਤਵੀਤਾਂ ਵਾਲਿਆਂ ਦੇ ਤੁਰ ਪੈਂਦੇ, ਮਰੋ ਡੁੱਬ ਕੇ, ਕਿੱਧਰ ਤੁਰ ਪਈ ਦੁਨੀਆ? ਨਿੱਕੇ ਨਿੱਕੇ ਕੀਤੇ ਗਏ, ਵੱਢ ਵੱਢ ਕੇ ਗਲਾਂ 'ਚ ਹਾਰ ਪਾਏ ਗਏ, ਉਹ ਮਾਈਆਂ ਆਪਣੇ ਬਜ਼ੁਰਗ ਹੀ ਸਨ, ਕਿਤੇ ਧਰਮ ਛੱਡਿਆ ਉਹਨਾਂ ਨੇ? ਸਗੋਂ ਕਹਿੰਦੇ ਦੁੱਖ ਦੁੱਖ ਦੇ ਦੁੱਖ ਕਹਦਾ, ਚਾਰ ਪੈ ਦਿਨ ਸੁੱਖ ਸੁੱਖਾਂ ਦਾ ਲੰਘ ਗਿਆ ਸੱਚੇ ਪਾਤਸ਼ਾਹ। ਹੁਣ ਬਿਜਲਾ ਸਿੰਘ ਆ ਗਿਆ, ਉਹ CID ਸੀ ਸਿੰਘਾਂ ਦਾ, 12 ਮਿਸਲਾਂ ਕਪੂਰ ਸਿੰਘ, ਡੇਰਾ ਬਾਬਾ ਨਾਨਕ ਖਾਲਸੇ ਬੈਠੇ। ਕਹਿੰਦੇ ਪਤਾ ਲਿਆ ਲਾਹੌਰ ਤੋਂ, ਉਹ ਚਲਾ ਗਿਆ, ਵੱਡਾ ਤੰਬਾ, ਜੁੱਤਾ, ਤਸਵੀ, 100 ਮਣਕੇ ਦੀ ਮਾਲਾ ਹੁੰਦੀ, 108। ਹੁਣ ਅੱਗੇ ਦੁਸ਼ਟ ਮਿਲੇ, ਕਹਿੰਦੇ ਉਹ ਮੀਆਂ ਜੀ, ਮੀਆਂ ਜੀ, ਉਹ ਆਹ ਕਾਫਰਾਂ ਦੀਆਂ ਬੀਬੀਆਂ ਫੜ ਲਿਆਂਦੀਆਂ, ਮੰਨਦੀਆਂ ਹੀ ਨਹੀਂ, ਸਾਨੂੰ ਕਾਫਰ ਕਹਿੰਦੇ ਹੁੰਦੇ, ਕਾਫਰ ਤੁਸੀਂ ਸਮਝਾਓ। ਕਹਿੰਦੇ ਤੁਸੀਂ ਦੂਰ ਚਲੇ ਜਾਓ, ਮੈਂ ਸਮਝਾਉਂਦਾ। ਉਹ ਸੀਗਾ ਸਿੱਖ, ਉੱਤੋਂ ਬਣਿਆ ਮੁਸਲਮਾਨ, ਉਹਦਾ ਸਾਰਾ ਕੁਰਾਨ ਸ਼ਰੀਫ ਆਉਂਦਾ, ਜਵਾਨੀ। ਉਹ ਕਹਿੰਦਾ ਬੀਬੀ ਉਹ ਭੈਣੋ ਫਤਿਹ ਪ੍ਰਵਾਨ, ਮੈਂ ਬਿਜਲਾ ਸਿੰਘ। ਅੱਛਾ, ਤਾਂ ਹੀ ਦੁਸ਼ਟ ਨੂੰ ਪਰਾਂ ਕਲਾਇਆ, ਇਹ ਕਿਵੇਂ ਆ ਇੱਥੇ? ਕਹਿੰਦੇ ਇਸ ਤਰ੍ਹਾਂ ਪੱਥਰ ਰੱਖਦੇ ਸੀ, ਆਹਾਰ ਪਾਏ ਗਏ ਸਾਡੇ ਗਲਾਂ 'ਚ, ਇੰਨੀਆਂ ਸ਼ਹੀਦ ਹੋ ਗਈਆਂ, ਬਾਕੀ ਅਸੀਂ ਜਿੰਦੀਆਂ। ਦੇਖੋ ਭੈਣ ਜੀ, ਮੈਂ ਕੋਸ਼ਿਸ਼ ਕਰਦਾ। ਖਾਲਸਾ ਆ ਗਿਆ ਡੇਰਾ ਬਾਬਾ ਨਾਨਕ, ਤੋ ਮੇਰੇ ਜਾਨ ਦੀ ਡੇਰ ਹੈ, ਬਸ ਬਲਾਂ 'ਚ ਸਿੰਘ ਆਏ ਕੇ ਆਏ, ਹੋਰ ਕਿਵੇਂ ਹੈ? ਠੀਕ ਠਾਕ ਕੁਛ ਛਕਣ ਵਾਸਤੇ ਮਿਲਿਆ ਕਿ ਨਾ? ਕੀ ਦੱਸੀਏ ਵੀਰ ਜੀ, ਅੱਧੀ ਅੱਧੀ ਰੋਟੀ, ਮਾੜਾ ਜਿਹਾ ਪਾਣੀ ਵੀ, ਨਾ ਮਰਨ ਅਤੇ ਨਾ ਇਹ ਜਿਉਣ ਜੋਗੀਆਂ ਰਹਿਣ। ਅੱਛਾ, ਉਹ ਲੈ ਮੈਂ ਪੈਂ ਸੁਭਾਨ ਅੱਲਾ, ਬਥੇਰਾ ਸਮਝਾਇਆ ਪਰ ਨਹੀਂ ਮੰਨਦੇ ਕਾਫਰ ਲੋਕ, ਮੈਂ ਕੀ ਕਰਾਂ? ਉਹ ਮੀਆਂ ਜੀ, ਕੁਛ ਇਹਨਾਂ ਦੇ ਕੋਈ ਮੰਤਰ ਮੁੰਤਰ ਮਾਰੋ, ਤਾਂ ਤੁਸੀਂ ਦੂਰ ਚਲੇ ਜਾਓ, ਫਿਰ ਮੰਤਰ ਚਲਾਉਂਦਾ ਮੈਂ। ਦੇਖੋ ਬੀਬੀ ਭੈਣਾ, ਗੱਲ ਇਸ ਤਰ੍ਹਾਂ ਹੈ, ਤੁਹਾਨੂੰ ਤੁਸੀਂ ਜਿਹਨਾਂ ਧਰਮ ਰੱਖਿਆ, ਇਹ ਦੁਸ਼ਟਾਂ ਨੇ ਕਿੰਨੀ ਕੋਸ਼ਿਸ਼ ਕੀਤੀ, ਤੁਹਾਡੇ ਬੱਚੇ ਵੱਢ ਦਿੱਤੇ, ਗਲਾਂ 'ਚ ਹਾਰ ਪਾ ਦਿੱਤੇ। ਅੱਛਾ ਮੈਂ ਜਾ ਰਿਹਾ, ਸਿੰਘ ਆਏ ਕਿ ਆਏ, ਖਾਲਸਾ ਤਿਆਰ ਹੀ ਹੈ, ਬਸ ਕੁਛ ਸਮਾਂ ਹੀ ਜਾ ਰਿਹਾ। ਲੈ ਬਈ ਸੁਭਾਨ ਅੱਲਾ, ਬੜਾ ਸਮਝਾਇਆ, ਹੁਣ ਨਹੀਂ ਮੰਨਦੀਆਂ ਤਾਂ ਮੀਆਂ ਜੀ, ਦੱਸੋ ਮੈਂ ਕੀ ਕਰਾਂ? ਚਲੋ ਮੈਂ ਚੱਲਦਾ ਫਿਰ। ਹੁਣ ਚੱਲ ਪਿਆ, ਵੱਡੀਆਂ ਵੱਡੀਆਂ ਪਲਾਂਘਾਂ, ਮਾੜਾ ਜਿਹਾ ਲਾਹੌਰ ਤੋਂ ਨਿਕਲਿਆ, ਉਹ ਗਿਆ ਅਤੇ ਉਹ ਗਿਆ ਤੇਜ਼। ਆਉਂਦਿਆਂ ਜਿੱਥੇ ਸਿੰਘ ਬੈਠੇ ਸੀ ਨਾ ਡੇਰਾ ਬਾਬਾ ਨਾਨਕ, ਇੰਨਾ ਹੀ ਕਿਹਾ,
ਖਾਲਸਾ ਜੀ ਕੁਛ ਸ਼ਹੀਦ ਹੋ ਗਈਆਂ, ਬੱਚੇ ਵੱਡੇ ਗਏ, ਕੁਛ ਹੈਗੀਆਂ ਬੀਬੀਆਂ ਭੈਣਾਂ, ਬਸ ਜਿੰਨੇ ਚਿਰ 'ਚ ਗੱਲ ਇੰਨੇ ਚਿਰ 'ਚ ਚੜ੍ਹ ਕੇ ਘੋੜਿਆਂ ਤੋਂ ਅਤੇ ਅੱਗੇ ਹੀ ਤਿਆਰ। ਇੰਨੀ ਛੇਤੀ ਹੁਣ ਇਹਨੇ ਘੋੜੇ 'ਤੇ ਚੜ੍ਹੇ ਹੀ ਬਸਤਰ ਬਦਲ ਲਏ ਬਿਜਲਾ ਸਿੰਘ, ਉਹ ਲਾਹ ਦਿੱਤੇ ਜਿਹੜੇ ਉਹ ਸੀ ਡੀ ਜੇ ਵਾਲੇ ਪਾਏ। ਅੱਛਾ ਵਿਜੈ ਸਿੰਘ ਕਿੱਥੇ? ਉਹ ਉੱਥੇ ਆ, ਉਹ ਤੋੜਿਆ ਦਰਵਾਜ਼ਾ, ਉਹਦੇ ਘਰੋਂ ਬੀਬੀ ਉੱਥੇ ਆ, ਬੱਚਾ ਉੱਥੇ ਆ, ਮਾਈਆਂ ਪਾਲਾਂ 'ਚ ਚੜ੍ਹਾਈਆਂ ਘੋੜਿਆਂ 'ਤੇ, ਸਰੀਰ ਸਾਰੇ ਲੱਦ ਲਏ ਲਡੇਰਾ ਬਾਬਾ ਨਿਆਣਕ, ਉਹ ਤਾਂ ਆ ਗਏ ਅਤੇ ਆ ਇੰਨੇ ਤੇਜ਼ ਹੁੰਦੇ ਹਜੇ ਮੈਂ ਅੱਜ ਕੱਲ੍ਹ ਨਹੀਂ, ਪਹਿਲਾਂ ਗੋਡਿਆਂ 'ਤੇ ਹੱਥ ਰੱਖਦੇ ਨੇ, ਫਿਰ ਐਂ ਉੱਠਦੇ ਨੇ, ਫਿਰ ਹੌਲੀ ਹੌਲੀ ਚੱਲ ਗਿਆ ਕੰਮ ਭਾਈ। ਫੌਜ ਤਾਂ ਫੌਜ ਹੀ ਹੁੰਦੀ, ਖਾਲਸਾ ਕਾਲ ਪੁਰਖ ਕੀ ਫੌਜ, ਫੌਜ ਤਾਂ ਫਿਰ ਫੌਜ ਵਾਂਗ ਹੀ ਚੱਲਦੀ ਹੁੰਦੀ, ਪਰ ਢਿੱਲੇ ਨਾ ਹੁੰਦੇ, ਗੱਲ ਕਰਦੇ ਚਿਰ ਲੱਗਦਾ, ਆਹ ਗਏ ਅਤੇ ਆਹ ਲੈ ਗਏ। ਹੁਣ ਵਿਜੈ ਸਿੰਘ ਆ ਗਿਆ ਡੇਰਾ ਬਾਬਾ ਦਾ, ਉਹਨਾਂ ਦੇ ਘਰੋਂ ਬੀਬੀ ਉਹ ਵੀ ਜੇਲ੍ਹ 'ਚ ਸੀ, ਕਹਿੰਦੇ ਦੇਖੋ ਸਮਾਂ ਆ ਗਿਆ ਅਤੇ ਮੈਨੂੰ ਪਾਠ ਸੁਣਾਓ ਜਪਜੀ ਸਾਹਿਬ ਦਾ। ਉਹ ਕਹਿੰਦੀ ਅੱਛਾ, ਉਹ ਧਰਤੀ 'ਤੇ ਲੰਮੇ ਪਏ ਨੇ, ਜਦੋਂ ਪਾਠ ਹੋ ਜਾਏਗਾ ਨਾ ਦੋ ਵਾਰੀ ਕਹਿਣਾ ਕੀਤੀ ਛੁੱਟੀ ਨਾਲ, ਕੀਤੀ ਛੁੱਟੀ ਨਾਲ, ਤਾਂ ਪਾਠ ਉਹ ਬੀਬੀ ਜੀ ਕਰਦੇ ਨੇ। ਜਦੋਂ ਦੂਜੀ ਵਾਰੀ ਕਿਹਾ ਕੀਤੀ ਛੁੱਟੀ ਨਾਲ, ਅਤੇ ਵਿਜੈ ਸਿੰਘ ਜੀ ਵੀ ਕਹਿੰਦੇ ਕੀਤੀ ਛੁੱਟੀ ਨਾਲ, ਸਕਿੰਡ 'ਚ ਦੋਵਾਂ ਜੀਆਂ ਸਰੀਰ ਛੱਡ ਦਿੱਤਾ। ਤਾਂ ਲੜਕਾ ਹੈ ਉਹ ਰੋ ਰਿਹਾ ਹੈ 10 ਸਾਲ ਦਾ, ਕਹਿੰਦਾ ਨਾ ਮੇਰੀ ਮਾਂ ਨਾ ਮੇਰਾ ਪਿਓ, ਮੈਂ ਕੀ ਕਰਾਂ, ਮੈਂ ਇਕੱਲਾ ਕਿੱਧਰ ਜਾਵਾਂ, ਜੇਲ੍ਹ 'ਚੋਂ ਆ ਗਏ ਵੀ ਚਲੇ ਗਏ, ਕਿਹੋ ਜਿਹਾ ਸਮਾਂ ਸਾਡੇ 'ਤੇ ਆ ਗਿਆ। ਝੱਟ ਚੁੱਕਿਆ ਕਪੂਰ ਸਿੰਘ ਨੇ, ਕਹਿੰਦੇ ਕਾਕਾ ਗੱਲ ਸੁਣ, ਖਾਲਸਾ ਤੇਰੀ ਮਾਂ, ਖਾਲਸਾ ਤੇਰਾ ਪਿਓ, ਖਾਲਸਾ ਤੈਨੂੰ ਪਾਲੇਗਾ, ਪੜ੍ਹਾਏਗਾ, ਲਿਖਾਏਗਾ, ਤੇਰੀ ਦੇਖ ਰੇਖ ਕਰੇਗਾ। ਇਹਦੀ ਅੰਸਾ ਵਿੱਚ ਹੋਇਆ ਗਿਆਨੀ ਗਿਆਨ ਸਿੰਘ ਪੰਥ ਪ੍ਰਕਾਸ਼ ਲਿਖਣ ਵਾਲਾ, ਕਿਹੋ ਜਿਹੇ ਸਿੱਖ ਹੁੰਦੇ ਸੀ, ਪੜ੍ਹਿਆ ਆਪਣੇ ਬਜ਼ੁਰਗਾਂ ਦਾ ਇਤਿਹਾਸ, ਉਹਨਾਂ ਦੇ ਨਾਂ ਆਉਂਦੇ ਨਾ ਮਾਈਆਂ ਦੇ, ਉਹਨਾਂ ਮਾਈਆਂ ਬੀਬੀਆਂ ਜਿਨ੍ਹਾਂ ਬੱਚੇ ਨੇਜਿਆਂ 'ਤੇ ਟੰਗਵਾਏ, ਗਲਾਂ ਵਿੱਚ ਹਾਰ ਪਵਾ ਲਏ, ਮੁੱਖੋਂ ਸੀ ਨਹੀਂ ਉਚਾਰਿਆ, ਉਹਨਾਂ ਮਾਈਆਂ ਬੀਬੀਆਂ ਦੀ ਕਮਾਈ ਦਾ ਧਿਆਨ ਧਰਕੇ ਬੋਲੋ ਜੀ ਵਾਹ, ਆਉਂਦਾ ਨਾ ਅਰਦਾਸ ਜੀ। ਹਾਂ ਮਾੜੀ ਜੀ ਕਸ ਕਰੇ ਭੂਤਰਿਆਂ ਵਾਲੇ ਦੇ ਲੈ ਕੇ ਤੁਰ ਪੈਂਦੀ ਹੈ, ਇਹਨਾਂ ਨੂੰ ਕੀ ਆਖਾਂਗੇ ਅਸੀਂ, ਦੱਸੋ ਧਰਮ ਤਾਂ ਪਹਿਲਾਂ ਹੀ ਛੱਡਿਆ ਪਿਆ। ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਪਰ ਥੋੜ੍ਹਾ ਸੱਚ ਬੋਲਣਾ ਹੀ ਪੈਂਦਾ, ਪਰ ਆ ਭੂਤਨਿਆਂ ਵਾਲੇ ਮੇਰੇ ਨਾਲ ਬੜੇ ਚਿੜਦੇ ਰਹਿੰਦੇ, ਦੱਸੋ ਭਾਈ ਗੱਲ ਤਾਂ ਸੱਚੀ ਕਰਨੀ ਕਰਨੀ ਹੈ। ਬਾਣੀ ਵਿੱਚ ਲਿਖਿਆ ਰਾਤ ਜਗਾ ਹਰ ਕਾ ਸਿਮਰਨ ਛਾੜ ਕੇ ਰਾਤ ਜਗਾਵਣ ਜਾਏ, ਸਰਪਨ ਹੋਰ ਕੇ ਉਤਰੇ ਜਾਏ ਆਪਣੇ ਖਾਏ। ਭਾਈ ਇੱਥੇ ਸੱਪ ਦੀ ਜੂਨੇ ਪੈਂਦਾ, ਭਾਈ ਹੋਵੇ ਭਾਵੇਂ ਮਾਈ, ਤਾਂ ਕਿ ਤੀਤਾਂ ਵਾਲੇ ਫਿਰ ਬੱਚੇ ਮੂੰਹ ਨਾ ਖਾਣੇ ਪੈਂਦੇ, ਬਾਣੀ ਵਿੱਚ ਦੱਸਿਆ ਤਾਂ ਬਹੁਤ ਮਾੜਾ। ਪਰ ਕਹਿੰਦੇ ਲੈ ਇਹ ਨਹੀਂ ਵੀ ਅਸੀਂ ਆਪਣੇ ਬੁਰੇ ਕੰਮ ਛੱਡੀ ਲੈ ਸਾਡੀ ਡਾਂਝ ਲਾਉਂਦੇ, ਦੱਸੋ ਮੇਰਾ ਸ਼ਰੀਕਾ ਕਿਸੇ ਨਾਲ, ਹੁਣ ਬਾਣੀ ਥੋੜ੍ਹੀ ਆਪਾਂ ਬਦਲ ਦਾਂਗੇ। ਜਦੋਂ ਗੁਰੂ ਜੀ ਮਹਾਰਾਜ ਕਹਿੰਦੇ ਨੇ ਹਰ ਕਾ ਸਿਮਰਨ ਛਾੜ ਕੇ ਰਾਤ ਜਗਾਉਣ ਜਾਏ, ਸਰਪਨ ਹੋਏ ਕਿ ਅਤਰਾ, ਸਾਡਾ ਗੁਰੂ ਕਹਿ ਰਿਹਾ ਵੀ ਬੀਬੀ ਹੈ ਤਾਂ ਸੱਪਣੀ ਬਣੇਗੀ, ਭਾਈ ਹੈ ਤਾਂ ਸੱਪ ਬਣੇਗਾ, ਤਾਂ ਕਿ ਤਵੀਤਾਂ 'ਤੇ ਜਾਣ ਵਾਲਾ ਅਤੇ ਬੱਚਿਆਂ ਨੂੰ ਮੂੰਹ ਨਾਲ ਖਾਏਗਾ, ਬਾਣੀ ਆਪਾਂ ਤਾਂ ਭਾਈ ਫਿਰ ਮੰਨਣਾ ਹੀ ਪੈਣਾ ਨਾ। ਦੱਸੋ ਮੀਰਾ ਇਹਦਾ ਤਾਂ ਉਹ ਕਹੀ ਨਾ ਇੱਕ ਦੋ ਥਾਂ ਮੈਂ ਗੱਲ ਸੁਣੀ, ਕਹਿੰਦੇ ਲੈ ਅਸੀਂ ਆਪਣਾ ਰੁਜ਼ਗਾਰ ਚਲਾਉਂਦੇ ਹਾਂ, ਸਾਡੀ ਡਾਂਝ ਹੀ ਲਾਈ ਜਾਂਦੀ। ਭਾਈ ਮੈਨੂੰ ਕੀ ਲੋੜ ਕਿਸੇ ਡਾਂਝ, ਬਾਣੀ ਮੈਂ ਨਹੀਂ ਬਦਲ ਸਕਦਾ, ਸੱਚ ਇਹ ਚੱਲਣਾ ਹੀ ਚੱਲਣਾ, ਇੱਥੇ ਕੋਈ ਕਿਸੇ ਦਾ ਲਿਹਾਜ਼ ਨਹੀਂ ਹੈ। ਤਾਂ ਉਹ ਫਿਰ ਕਿੱਧਰ, ਉਹ ਜਿੰਨਾ ਸਿੱਧਕ ਸਿੱਖੀ ਸਿੱਧਕ ਵਿੱਚ ਰਹੀਆਂ। ਹੁਣ ਜੇ ਤੁਸੀਂ ਕਵਿਤਾ ਸੁਣੋ ਨਾ ਕਿਸੇ ਕਵੀਸ਼ਰ ਦੀ, ਤਾਂ ਕਹਿੰਦੀਆਂ ਆਹਾ ਸੰਸਾਰ ਵਿੱਚ ਪੁੱਤਰ ਤੋਂ ਗਾਂ ਕੱਖ ਵੀ ਨਹੀਂ। ਉਹਨਾਂ ਮਾਈਆਂ ਨੂੰ ਪੁੱਛੋ, ਕਹਿੰਦੇ ਧਰਮ ਹੈ ਧਰਮ, ਬੱਚਿਆਂ ਤੋਂ ਵੀ ਪਿਆਰਾ ਧਰਮ, ਧਰਮ ਰੱਖਿਆ ਕਸ਼ਟ ਸਹੇ, ਬੱਚਿਆਂ ਦੇ ਟੋਟੇ ਕਰਵਾ ਕੇ ਮਾੜਾ ਜਿਹਾ ਕੰਡਾ ਵੱਜੇ ਨਾ ਕੰਡਾ, ਮਾਂ ਪਿਓ ਦੀ ਜਾਨ ਨਿਕਲਦੀ। ਇਹ ਕਾਕੇ ਨੂੰ ਨਾ ਕੁਛ ਹੋਵੇ, ਮੈਨੂੰ ਮੈਂ ਮਰ ਜਾ, ਇਹ ਨਾ ਕੁਛ ਹੋਵੇ, ਪੈਰ ਵੱਢਿਆ ਗਿਆ ਤਾਂ ਆਫਤ ਹੀ ਆ ਗਈ, ਜੇ ਕੋਈ ਪਤਾ ਲੈਣ ਨਹੀਂ ਆਇਆ ਤਾਂ ਉਹਦੇ ਨਾਲ ਗੁੱਸੇ ਹੋਣਾ। ਕਿਹੋ ਜਿਹੇ ਸਾਡੇ ਬਜ਼ੁਰਗ ਸੀ, ਕਿਹੋ ਜਿਹਾ ਸਾਡਾ ਇਤਿਹਾਸ ਸੀ, ਅਸੀਂ ਕਿੰਨੇ ਥੱਲੇ ਗਿਰ ਗਏ, ਛੱਡ ਦਿੱਤਾ ਗੁਰੂਆਂ ਨੂੰ, ਗੁਰੂ ਗ੍ਰੰਥ ਸਾਹਿਬ ਨੂੰ, ਹੋਰ ਹੀ ਪਾਸੇ ਚੱਲ ਪਏ। ਉਹਨਾਂ ਦਾ ਨਾਂ ਆਉਂਦਾ ਅਰਦਾਸ ਵਿੱਚ ਉਹਨਾਂ ਦਾ। ਇਸ ਕਰਕੇ ਬੜੀਆਂ ਸ਼ਹੀਦੀਆਂ ਹੋਈਆਂ, ਖਾਲਸਾ ਤਾਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਹੀ ਰਹਿੰਦੇ ਨੇ, ਖਾਲਸੇ ਨਹੀਂ ਢਹਿੰਦੀਆਂ ਜਿਹੀਆਂ ਗੱਲਾਂ ਕਰਦੇ ਵੀ ਆਹੋ ਜੀ ਇਹ ਜੀ ਚਾਰ ਮਾਂ ਦਾਣੇ ਘੱਟ ਹੋ ਗਏ, ਸਾਰਾ ਟੱਬਰ ਰੋਣ ਲੱਗ ਗਿਆ, ਕੀ ਕਰਾਂਗੇ। ਐਸੇ ਸਿੱਖਾਂ ਵਿੱਚ ਨਹੀਂ, ਤਾਂ ਚੜ੍ਹਦੀ ਕਲਾ 'ਚ ਹੀ ਰਹਿੰਦੇ।
खालसा जी होया सिख जी होए। गुरु नानक जी ने बड़ी समत बख्शी है, काल खाए के छत्तों दे मेहनत करनिया, लंगर चलाने, सेवा करनी, पौनदान करने, चंगे काम करने। जोगियों को मंग मंग के नहीं खाना, लोगों के घर दही रोटी, दही मखनी, दही लस्सी तेरे टुटे ने तू नहीं कर सकता। वो चेले जिहड़े बंदे सी गोरख दे आई मंगदे फिरदे सी इस तरह। तो एक गुरु ने नहीं सानू एक किया भी मंग मंग के खाओ, भावे दिहाड़ी करो, मेहनत करो, खेती करो, वणज व्यापार करो, तुसी सिख हो बाबे नानक दे। सगों विचों कढ के लंगर ला दो, होर भुखियां नू छका दो, चलदे ना लंगर। अमृतसर जाइए 1,60,000 रोज़ छकदा, ऐ मौज बनी पई। जिथे जिथे गुरुद्वारे लंगर चलता कोई नहीं रीसा कर सकता सिखां दीआं खालसिआं दीआं। ये वेले नहीं गए काम करते ने, मेहनत फिर दान करते ने। ये नहीं मंग मंग के खाते दही रोटी, दही माई दुध, दही असीं उत्थे फलाने टिल्ले तों आए हैं कन्न पड़ा के। गुरु नानक जी कहिंदे ओ बशर्मो मेरी गल भी सुनो। बाबा नानक कहिंदा वो कहिंदे ने होए अतीश गिरस्ता उन्हीं की कर मंगण जाई। तुहानूं संगा नहीं आउंदी, संगा दा अर्थ शर्म। तुसीं गिरस्तियां दी निंदिया करदे, तुसीं अपने बजुर्गां दी निंदिया करदे। माँ प्यो दादा दादी तुहाडे गिरस्ती सी ना, हाँ सच्चे पातशाह, ते जिहड़ा फिर उन्हां नूं माड़ा तुसीं चंगे कित्थों जम पे पहिलां इह दसो। जोगी राज तुसीं उन्हीं उन्हां दे घर फिर मंगण जांदे हो, उन्हां नूं माड़े माड़ा आखदे हो। शक्तियां ने तुहाडी च बड़ियां, ते लपक दाल बना लिया कोल भुख घाटा, मंगण क्यों जांदे लोकां दे घरां च, उत्थें नहीं शक्ति चलदी। नहीं महाराज ते फिर उन्हां निंदिया ना करो। होए अतीत गिरस्तज उन्हें के कर मंगण जाई, विण दिता कि फिर पिछा मंगते फिर दे। नाले कहिंदे गिरस्ती भैड़े गिरस्ती भैड़े, नाले उन्हां दे घरों मंग के खांदे। वो पंजाब ना एक कोई बाबा जी चले गए थे, वह किसी के घर बाबा जी ऐ बैठे से, तो एक होर प्रेमी बैठ गए। वो कहते लोई लग गई संतां दे नाल, वो ड्राइवर बड़ा गुस्से वाला कहता पर रोई तेन पता नहीं महापुरश ने है लोई लग गई तेरी नाल। वो कहते चंगा जी। जो चले कहते बाबा जी मेरे पैसे वापस कर दो 500, कहते पेटे ना जाओ तुम थोड़े नाल का तो बहुत ही गुस्से, बहुत ही छूत छात जी भी चंकी नहीं होंगी, तो बहुता गिरजन ये भी नहीं चंगा। सुच होवे तां सच पाई है। सिख चढ़दी कला विच रहिंदे, निंदिया किसे दी नहीं करदे, मेहनत तकड़े होके करदे ने। काल खाए की छत होंदे नानक राह पछाणे, माड़ा किसे नूं आखदे नहीं, अपनी तरक्की करदे ने जीवन की। किड्डा वधिया रस्ता साडा सिखां दा, ऐ गाडी राह पग डंडी थोड़ी वी, ओह जंगल च जाके भरम जां खरे कित्थे किड़े खूज पैणा सी। गुरमुख गाडी राह चलांदे सिद्धा राह, दो पहियां वाला गुरु नानक जी ने दस्सिया किसी पिंड नूं किसी शहर नूं जोड़ देवेगा, ते पग डंडी की पता कित्थे मुक जानी है, फिर बरसातां चों जी कहा जाणा। आ जिहड़ियां इधर उधर नकलियां जिहियां गल्लां चलियां होईयां पग डंडियां ने, गुरु केवल गुरु ग्रंथ साहिब है। गुरुद्वारे जांदिया आपां किन्ने चंगे, कित्थे चलिया गुरुद्वारे, जिहड़ा सुणदा वाह भाई गुरुद्वारे चलिया, भैड़े थां ते कित्थे चलिया, ठेके ते दो गालां वी कढेगा तैनूं अकल नहीं आई, माड़े थां चंगे उस चंगे रस्ते ते जांदिया चंगे लगीदा, चंगे दे कोल खलोत्या चंगे लगीदा, चंगे दे कोल बैठिया चंगे लगीदा, जिस पास बैठिया सोई है। आपां नूं महाराज दी जूरी च बैठे किन्नी शोभा पा रहे पा रहे ने, लोग फोटो ला रहे ने संगत दी कि गुरु महाराज के चरणों च बैठे ने। कोई सिख हो बैठे के ते लाउंदा कि फोटो फिट्टे मुत्ते खलोता कित्थे तू लाउंदे ने, आते इत्थे ते खलोंदे गुरु महाराज के चरणों च बैठे ने, सो रहे हैं शोभा पा रहे हैं। इहदा अर्थ यह है जिस पास बैठे सोई है शोभा पा रहे हैं, अपने गुरु के चरणों च बैठे हैं, गुरु ग्रंथ साहिब की बाणी पढ़ रहे हैं सुन रहे हैं, किन्ने चंगे लग रहे हैं। कहते भी आप फोटो ते ना गुरु ग्रंथ साहिब ते संगत दी ते शीशे च मड़ा के रखो घर, न्याणे देखणगे वह भी गुरुद्वारे जाणगे वह भी शब्द पढ़नगे शोभा पा रहे। जिस पास बैठे सोईए दा अर्थ शोभा पा रहे, किन्ने चंगे लग रहे। इस तो चंगा ते होर कोई थां ही नहीं। सतसंगत मिले सो तरिए मेरे माधो, सतसंगत मिले सो तरिए मेरे माधो जी।
ਸੰਗਤ ਮਿਲੇ ਸੋ ਤਰਿਆ ਤਰਨ ਦੀ ਨਿਸ਼ਾਨੀ ਜਿੱਥੇ ਗੁਰੂ ਮਹਾਰਾਜ ਦੇ ਚਰਨ ਪੈ ਜਾਣ ਸਾਧ ਸੰਗਤ ਦੇ ਪੈ ਜਾਣ ਤਾਂ ਘਰ ਕਿਹੜਾ ਕਿਹੜਾ ਪਵਿੱਤਰ ਹੋ ਜਾਂਦਾ ਕਿਹੜਾ ਕਿਹੜਾ ਅਰਦਾਸਾਂ ਬੇਨਤੀਆਂ ਫਿਰ ਲੰਗਰ ਚੱਲਦਾ ਤਾਂ ਬਹੁਤ ਵੱਡੀ ਗੱਲ ਹੋ ਗਈ। ਕੱਲ੍ਹ ਸਾਧ ਸੰਗਤ ਬੇਨਤੀ ਕੀਤੀ ਸੀ ਨਾ ਕਿ 12:15 ਸ਼ੁਰੂ ਹੋਏਗੀ ਕਥਾ 1:45 ਫਿਰ 2 ਤੱਕ ਸਾਰੀ ਸਮਾਪਤੀ ਠੀਕ 17 ਮਿੰਟ ਰਹਿੰਦੇ ਸੀ 12 ਵਜੇ 'ਚ ਜਦੋਂ ਆਪਾਂ ਇਹ ਬੇਨਤੀ ਸ਼ੁਰੂ ਕੀਤੀ ਸਮਾਂ ਹੋ ਗਿਆ। ਹੁਣ 1 ਤਰੀਕ ਦਾ ਦੀਵਾਨ ਹੈ 1 ਫਰਵਰੀ ਹੋ ਮਮਾ ਕਿਸਾ ਮਾਈ ਭਾਈ ਬੱਸ ਵੀ ਚੱਲਦੀ ਹੈ ਫਰਵਰੀ 'ਚ ਤੁਹਾਡੇ ਇੱਥੇ ਇਲਾਕੇ ਦੇ ਦੀਵਾਨ ਦੱਸਦਾ ਹੈ ਅਤੇ ਫਿਰ ਅੱਗੇ 12-13 ਹੈ 14 ਹੈ ਹੁਣੇ ਬਾਅਦ ਵਿੱਚ ਦੱਸੇ ਜਾਣਗੇ ਧਿਆਨ ਨਾਲ ਸੁਣ ਲੈਣੇ। ਉਸ ਤੋਂ ਬਾਅਦ ਫਿਰ ਅੱਗੇ 1 ਮਾਰਚ ਦੇ ਵੀ ਹਨ ਉਹ ਵੀ ਧਿਆਨ ਨਾਲ ਬੇਨਤੀ ਸੁਣ ਲੈਣੀ। ਇੱਕ ਹੋਰ ਬੇਨਤੀ ਹੈ 25-26 ਫਰਵਰੀ ਜ਼ਿਲ੍ਹਾ ਲਖੀਮਪੁਰ ਮਹਿਕਲਗੰਜ ਸ਼ਾਹਜਹਾਨ ਤੋਂ 40 ਕਿਲੋਮੀਟਰ ਜਾਈਏ ਨਖਲਾਓ ਨੂੰ ਅਤੇ ਬਾਈਪਾਸ ਬਣ ਗਿਆ ਮਹਿਕਲਗੰਜ ਦਾ ਗੱਡੀਆਂ ਮੋਟਰਾਂ ਚੱਲਦੀਆਂ ਦਿਨ ਰਾਤ ਸਿਰਫ ਕੇਵਲ 1 ਕਿਲੋਮੀਟਰ ਜਾਣਾ ਫਿਰ 1 ਕਿਲੋਮੀਟਰ ਖੱਬੇ ਹੱਥ ਸਿਮਰਮ ਨਾਰਾਇਣ ਪਿੰਡ ਹੈ ਉੱਥੇ ਗੁਰਦੁਆਰਾ ਸਾਹਿਬ ਸ਼ੁਰੂ ਹੋ ਰਿਹਾ ਹੈ ਯਾਦਗਾਰ 4 ਸਾਹਿਬਜ਼ਾਦੇ 9 ਏਕੜ ਜ਼ਮੀਨ ਲਈ ਗਈ ਹੈ ਪਾਣੀ ਦਾ ਪ੍ਰਬੰਧ ਹੋ ਗਿਆ ਉਹ ਥਾਵਾਂ ਥਾਵਾਂ ਤੋਂ ਬੱਸਾਂ ਜਾਣੀਆਂ ਨੇ ਤੁਹਾਡੇ ਇੱਥੇ ਪ੍ਰੋਗਰਾਮ ਬਣ ਜੇ ਫਰਵਰੀ 'ਚ ਸਲਾਹ ਕਰ ਲੈਣੀ ਦੱਸ ਦੇਣਾ ਫਿਰ ਜਿਵੇਂ 5 ਨੂੰ ਸਵੇਰੇ ਜਾਣਾ 6 ਵਜੇ ਦੀਵਾਨ ਹੈ ਸਾਹਿਬਜ਼ਾਦੇ ਦੀ ਸ਼ਹੀਦੀ ਦੇ ਪ੍ਰਥਾਏ ਰਾਤ ਰੁਕਣਾ ਉੱਥੇ ਨੇੜੇ ਹੈਗੇ ਜਗ੍ਹਾ 26 ਦੀ ਫਿਰ ਵਾਪਸੀ ਹੈ ਵੀ ਚਲੋ ਸਰਹੰਦ ਆਪਾਂ ਘੱਟ ਜਾਂਦੇ ਹਾਂ ਯੂਪੀ 'ਚੋਂ ਤਾਂ ਚਲੋ ਉੱਥੇ ਸਾਲ ਬਾਅਦ ਰੱਖ ਲਈਏ ਮਹਾਰਾਜ ਦੀ ਯਾਦ ਵਿੱਚ ਜੁੜੀਏ ਜਿੰਨੇ ਚੰਗੇ ਕੰਮ ਹੋ ਜਾਣ ਉੱਨੇ ਹੀ ਥੋੜ੍ਹੇ ਹੋਰ ਅੱਗੇ ਹੋਰ ਹੋਰ ਜਿੰਨੇ ਭਲੇ ਕੰਮ ਹੋ ਜਾਣ ਇਹ ਕਦੇ ਨਾ ਸੋਚੋ ਵੀ ਬਸ ਫਤਿਹ ਕਰੀਏ ਨਾ ਹੋਰ ਅੱਗੇ ਵਧੋ ਹੋਰ ਸਿਮਰਨ ਵਧਾਓ ਹੋਰ ਨਿਤਨੇਮ ਹੋਰ ਭਜਨ ਪਾਠ ਹੋਰ ਚੰਗੇ ਕੰਮ ਹੋਰ ਪੁੰਨਦਾਨ ਜਿੰਨੇ ਹੋ ਜਾਣ ਉਹਨਾਂ ਹੀ ਭਲਾ ਹੁਣ ਭਾਈ ਸਰਬਨੰਦ ਸਾਹਿਬ ਦਾ ਪਾਠ ਕਰ ਲੈਣ ਤੁਸੀਂ ਗੁਰੂ ਸਤੋਤਰ ਪੜ੍ਹੋ। ਤਨ ਹੈ ਤਨ ਹੈ ਤਨ ਹੈ ਜੀ ਗੁਰੂ ਨਾਨਕ ਸਾਹਿਬ ਜੀ ਤਨ ਹੈ ਤਨ ਹੈ ਤਨ ਹੈ ਤਨ ਗੁਰੂ ਨਾਨਕ ਸਾਹਿਬ ਜੀ ਤਨ ਤਨ ਹੈ ਤਨ ਹੈ ਤਨ ਹੈ ਜੀ ਗੁਰੂ ਅੰਗਦ ਸਾਹਿਬ ਜੀ ਤਨ ਸਾਹਿਬ ਧੰਨ ਧੰਨ ਹੈ ਧੰਨ ਹੈ ਧੰਨ ਗੁਰੂ ਹਰਗੋਬਿੰਦ ਸਾਹਿਬ ਧੰਨ ਧੰਨ ਹੈ ਧੰਨ ਹੈ ਧੰਨ ਹੈ ਜੀ ਗੁਰੂ ਸ੍ਰੀ ਹਰ ਰਾਇ ਸਾਹਿਬ ਧੰਨ ਹੈ ਧੰਨ ਹੈ ਧੰਨ ਹੈ ਧੰਨ ਗੁਰੂ ਸ੍ਰੀ ਹਰ ਰਾਇ ਸਾਹਿਬ ਧੰਨ ਧੰਨ ਹੈ ਧੰਨ ਹੈ ਧੰਨ ਹੈ ਜੀ ਗੁਰੂ ਸ੍ਰੀ ਹਰਿ ਕ੍ਰਿਸ਼ਨ ਸਾਹਿਬ ਧੰਨ
बहादुर साहिब धन है धन है धन है धन गुरुदेव बहादुर साहिब धन है धन है धन है धन है गुरु गोबिंद सिंह साहिब धन है धन है धन है धन गुरु गोबिंद सिंह साहिब धन गुरु ग्रंथ साहिब जी धन धन है धन है धन गुरु ग्रंथ साहिब जी धन धन है धन है धन जी तेरा पंथ खालसा धन है धन है धन तेरा पंथ खालसा धन धन है वाहे साध संगत जी धन है वाहिगुरु धन तेरी साध संगत जी धन सतनाम श्री वाहिगुरु बोल वाहिगुरु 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 बोल सतनाम श्री वाहिगुरु बोल वाहिगुरु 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 बोल वाहिगुरु बोल कदे ना डोले ना डोल वाहिगुरु वाहेगुरु कहिए सदा सुखी रहिए वाहेगुरु कहिए सदा सुखी रहिए सतनाम श्री वाहेगुरु बोल सतनाम श्री वाहेगुरु सतनाम श्री वाहेगुरु बोल सतनाम श्री वाहेगुरु बोल वाहेगुरु जी का खालसा वाहेगुरु जी की फतेह जी बोलो वाहेगुरु जी ठाकुर तुम सगल समग्री तुमरे सूत्र तुमरी गात मेत तुम ही जानी नानक तुद आगे अरदास हमारी जियो पिंड कहो नानक सब तेरी वड्याई कोई बोलना जी सतनाम श्री वाहिगुरु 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 जी अरदास एक ओंकार वाहिगुरु जी की फतेह श्री भगवती जी सहाय वार श्री भगवती जी की पातशाही दसवीं प्रथम भगवती सिमर कह गुरु नानक लई त्याय फिर अंगद गुर ते अमरदास रामदास होई सहाय अर्जुन हर गोबिंदनो सिमरहो श्री हर राय श्री हर कृष्ण त्याय जिस डिठे सब दुख जाए तेग बहादुर सिमरिया करनो निध आवै ताए सब थाई होए सहाय दसवें पातशाह साहिब श्री गुरु गोबिंद सिंह महाराज जी सब थाई हुए सहाय सब थाई होना जी सहाय दसा पातशाहियां दी जोत धन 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 सतगुरु श्री गुरु ग्रंथ साहिब जी दे पाठ दर्शन दीदार दा ध्यान तरके बोलो जी पंजां प्यारियां चौहां साहिबजादियां चालियां मुक्तियां हठियां जपियां तपियां जिन्ना नाम जपया वंड के छकिया देख चलाई तेग वाही देख के अणडिठ कीता तिना प्यारियां सचियारियां दी कमाई दा ध्यान तरके बोलो जी
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ 'ਤੇ ਚੜ੍ਹੇ, ਤਨ ਆਰਿਆਂ ਨਾਲ ਚਰਵਾਏ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਤਰਕੇ, ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਗੁਰਧਾਮਾਂ ਦਾ ਧਿਆਨ ਤਰਕੇ, ਬੋਲੋ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਨਾਮ ਚਿਤ ਆਵੇ ਜੀ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਿਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਧ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਏ, ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੂ ਦਾਨ, ਭਰੋਸਾ ਦਾਨ, ਦਾਨਾ ਸਿਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ, ਇਸ਼ਨਾਨ, ਚੌਂਕੀਆਂ, ਝੰਡੇ, ਬੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ, ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਕਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਆਪ ਜੀ ਦੇ ਪੰਥ ਨੂੰ ਵਿਛੋੜਿਆ ਗਿਆ ਹੈ, ਸਮੂਹਿਕ ਗੁਰਦੁਆਰੇ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ, ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਪੰਥ ਨੂੰ ਬਖਸ਼ਣਾ ਜੀ। ਹੇ ਨਿਮਾਣਿਆਂ ਦੇ ਮਾਣ, ਨੇਤਾਣਿਆਂ ਦੇ ਤਾਣ, ਨੇ ਓਟਿਆਂ ਦੇ ਓਟ, ਨੇ ਆਸਰਿਆਂ ਦੇ ਆਸਰੇ, ਸਤਿਗੁਰੂ ਜੀ ਧੰਨ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਧੰਨ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗਰੀਬ ਨਵਾਜ ਆਪ ਜੀ ਦੇ ਹਜ਼ੂਰ, ਆਪ ਜੀ ਕੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਹੈ, ਦਰ ਪ੍ਰਵਾਨ ਕਰਨੀ ਸਤਿਗੁਰ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਦਰ ਕਰਦੇ ਪ੍ਰੀਤਵਾਨ ਸਰਦਾਰ ਤਾਰਾ ਸਿੰਘ, ਸਤਿਗੁਰ ਸੱਚੇ ਪਾਤਸ਼ਾਹ ਜੀ, ਸਾਰੇ ਪਰਿਵਾਰ ਨੇ ਮਿਲ ਜੁਲ ਕੇ ਆਪਣੇ ਗ੍ਰਹਿ ਵਿਖੇ ਪਰਿਵਾਰਕ ਸੁੱਖ ਸ਼ਾਂਤੀ ਵਾਸਤੇ 2 ਦਿਨ ਦਾ ਮਹਾਨ ਗੁਰਮਤਿ ਸਮਾਗਮ ਸਤਸੰਗ ਦੀਵਾਨ ਰੱਖੇ ਸਤਿਗੁਰੂ ਜੀ। ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਹੈ ਸਤਿਗੁਰੂ ਜੀ, ਆਪ ਜੀ ਨੇ ਸੇਵਕ ਪਰਿਵਾਰ ਦੇ ਗ੍ਰਹਿ ਵਿਖੇ ਅੱਜ ਦੂਸਰੇ ਦਿਨ ਦੇ ਦੀਵਾਨ ਵਿੱਚ ਸਿੱਖ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦੀਦਾਰ ਬਖਸ਼ਿਸ਼ ਕਰਕੇ ਨਿਹਾਲ ਕੀਤਾ। ਸਤਿਗੁਰੂ ਜੀ ਆਪ ਜੀ ਦੀ ਪਾਵਨ ਹਜ਼ੂਰੀ ਅੰਦਰ ਦੀਵਾਨ ਸਜੇ ਹੋਏ ਦੀਵਾਨਾਂ ਵਿੱਚ ਕਥਾ ਕੀਰਤਨ ਗੁਰਮਤਿ ਵਿਚਾਰਾਂ ਹੋਈਆਂ ਸਤਿਗੁਰੂ ਜੀ। ਧੰਨ, ਧੰਨ, ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹ ਆਪ ਜੀ ਦਾ ਪਾਵਨ ਇਤਿਹਾਸ, 40 ਮੁਕਤਿਆਂ ਦੀ ਕਥਾ ਸਤਿਗੁਰ ਸੱਚੇ ਪਾਤਸ਼ਾਹ ਜੀ, ਉਹ ਮੁਕਤਸਰ ਦੇ ਸ਼ਹੀਦਾਂ ਸਿੰਘਾਂ ਦੀ ਕਥਾ ਹੋਈ, ਗੁਰਮਤਿ ਵਿਚਾਰਾਂ ਕਰਦਿਆਂ ਕਥਾ ਕੀਰਤਨ ਕਰਦਿਆਂ ਹੋਈਆਂ ਪੁੱਲਾਂ ਚੁੱਕਾਂ ਗਲਤੀਆਂ ਦੀ ਖਿਮਾ ਬਖਸ਼ਣੀ ਜੀ, ਅਗਾਂਹ ਤੋਂ ਸਮਤ ਬਖਸ਼ਿਸ਼ ਕਰਨੀ, ਪੜ੍ਹੀ ਗਈ ਗੁਰਬਾਣੀ ਦਾ ਭਾਵ ਕਥਾ ਕੀਰਤਨ ਦਾ ਗੂੜ ਭਾਵ ਆਈਆਂ ਹੋਈਆਂ ਸਿੱਖ ਸੰਗਤਾਂ ਦੇ ਹਿਰਦਿਆਂ ਅਤੇ ਸੇਵਕ ਪਰਿਵਾਰ ਦੇ ਹਿਰਦਿਆਂ 'ਤੇ ਵਸਾਉਣਾ ਜੀ। ਗੁਰਮਤਿ ਰੂਹਾਨੀ ਮਿਸ਼ਨ ਜਥੇ ਦੇ ਬਾਬਾ ਜੀ ਦੇ ਅਤੇ ਬਾਬਾ ਜੀ ਦੇ ਸਮੁੱਚੇ ਪਰਿਵਾਰ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ ਸਤਿਗੁਰੂ ਜੀ। ਆਈਆਂ ਹੋਈਆਂ ਸਿੱਖ ਸੰਗਤਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ, ਪਰਿਵਾਰ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ ਜੀ। ਪਰਿਵਾਰਕ ਸੁੱਖ ਸ਼ਾਂਤੀ ਬਖਸ਼ਿਸ਼ ਕਰਨੀ, ਪਰਿਵਾਰ ਦੀਆਂ ਸੁਭ ਭਾਵਨਾਵਾਂ ਗੁਰਮਤਿ ਆਸੇ ਅਨੁਸਾਰ ਸੰਪੂਰਨ ਕਰਨੀਆਂ, ਕਿਰਪਾ ਕਰਨੀ ਸਤਿਗੁਰ ਸੱਚੇ ਪਾਤਸ਼ਾਹ ਜੀ। ਉਹ ਸਰਦਾਰ ਤਾਰਾ ਸਿੰਘ, ਜਿਨ੍ਹਾਂ ਦੇ ਸਪੁੱਤਰ ਸਰਦਾਰ ਗੁਰਦੇਵ ਸਿੰਘ ਜੀ ਵਿਦੇਸ਼ ਵਿੱਚ ਪੱਕੇ ਹੋਣ ਵਾਸਤੇ ਅਤੇ ਭਾਈ ਗੁਰਦੀਪ ਸਿੰਘ ਜੀ ਵਿਦੇਸ਼ ਜਾਣ ਵਾਸਤੇ ਅਰਦਾਸਾਂ ਬੇਨਤੀਆਂ ਕਰਦੇ ਹਨ ਸਤਿਗੁਰ ਸੱਚੇ ਪਾਤਸ਼ਾਹ ਜੀ। ਸਰਦਾਰ ਗੁਰਮੁਖ ਸਿੰਘ ਜੀ ਪਰਿਵਾਰਕ ਸੁੱਖ ਸ਼ਾਂਤੀ ਵਾਸਤੇ ਅਰਦਾਸ ਬੇਨਤੀ ਕਰਦੇ ਹਨ ਸਤਿਗੁਰ ਸੱਚੇ ਪਾਤਸ਼ਾਹ ਜੀ। ਅਰਦਾਸਾਂ ਬੇਨਤੀਆਂ ਸੁਭ ਭਾਵਨਾਵਾਂ ਸਤਿਗੁਰੂ ਜੀ, ਉਹ ਗੁਰਮਤਿ ਆਸੇ ਅਨੁਸਾਰ ਸੰਪੂਰਨ ਕਰਨੀਆਂ, ਅਰਦਾਸਾਂ ਦਰ ਪ੍ਰਵਾਨ ਕਰਨੀਆਂ ਸਤਿਗੁਰ ਸੱਚੇ ਪਾਤਸ਼ਾਹ ਜੀ। ਸੇਵਕ ਪਰਿਵਾਰ ਵੱਲੋਂ ਆਪ ਜੀ ਕੋ ਰੁਮਾਲਾ ਸਾਹਿਬ ਭੇਟਾ ਕੀਤਾ ਗਿਆ ਹੈ ਸਤਿਗੁਰੂ ਜੀ। ਅੰਗੀਕਾਰ ਕਰਨਾ, ਸੇਵਕਾਂ ਦੇ ਲੋਕ ਪਰਲੋਕ ਪੜਦੇ ਕੱਜਣੇ ਸਹਾਈ ਹੋਣਾ ਜੀ। ਸੇਵਕ ਪਰਿਵਾਰ ਵੱਲੋਂ ਆਪ ਜੀ ਦੇ ਬਖਸ਼ਿਸ਼ ਕੀਤੇ ਹੋਏ ਭੰਡਾਰਿਆਂ ਵਿੱਚੋਂ ਕੜਾਹ ਪ੍ਰਸ਼ਾਦੀ ਦੇ ਅਤੇ ਗੁਰੂ ਕਾ ਲੰਗਰ ਹਾਜ਼ਰ ਹੈ ਸਤਿਗੁਰੂ ਜੀ। ਕਿਰਪਾ ਕਰੋ ਜੀ, ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਮਿਸ਼ਟਾਏ, ਕਰੀ ਪਾਕਸਾਲ ਸੋਚ ਪਵਿੱਤਰਾ, ਹੁਣ ਲਾਭੋ ਭੋਗ ਹਰ ਰਾਏ। ਸੀਤ ਪ੍ਰਸਾਦ ਸਰਬੱਤ ਸੰਗਤ ਵਿੱਚ ਵਰਤੇ, ਜੋ ਛਕੇ ਸੋ ਆਪ ਜੀ ਦਾ ਨਾਮ ਜਪੇ ਸਤਿਗੁਰੂ ਜੀ। ਆਈਆਂ ਹੋਈਆਂ ਸਿੱਖ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਵਿੱਚ ਲਾਉਣਾ, ਤਿਲ ਫੁੱਲ ਭੇਟਾਵਾਂ ਪ੍ਰਵਾਨ ਕਰਨੀਆਂ,
सेवक परिवार नूं सदा अपने चरणां दे नाल जोड़ रखना सतगुर सच्चे पातशाह जीओ गुरमत आसे अनुसार सुभावनावां संपूर्ण करनियां कृपा करो सतगुरु जी ऐस वक्त हुक्मनामे बख्शिश करके सिख संगतां निहाल करो जी सही प्यारे मिलने जिन्हां मिलिया तेरा नाम चित आवे नानक नाम चढ़दी कला तेरे पाण वाहिगुरु जी का खालसा वाहिगुरु जी की दोहरा आग्या पहे अकाल के तब सब सिखन को हुक्म है गुरु गुरु ग्रंथ जी मान्यो प्रगट जो प्रभ को मिल बोच है खोज राज करेगा खालसा आके रहे ख्वार हुए सब मिलेंगे बचे वाहिगुरु नाम जहाज है चढ़े सो उतरे जो सरदा कर सेवन दे वाहिगुरु जो सरदा कर सेवन दे वाहिगुरु पार उतारन बोले सो निहाल सत श्री अकाल वाहिगुरु जी का खालसा वाहिगुरु जी की फतेह ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੁਰਪੁਰਾ ਜਿਨ ਸਿਮਰਿਆ ਸੇਹੀ ਪਏ ਨਿਹਾਲ ਨਾਨਕ ਨਾਮ ਅਰਾਧਣਾ ਕਾਰਜ ਆਵਹਿ ਰਾਸ ਸੋ ਕਹੋ ਟਲ ਗੁਰ ਸੇਵਿਆ ਅਹਿਨਸ ਸਹਿਜ ਸੁਭਾਏ ਹੈ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਜਾਇ ਟੈਂਡੀ ਬੰਦਸ ਮੈਂ ਕੋਹੇ ਨਾ ਡਿੱਠਾ ਤੂੰ ਨਾਨਕ ਮਨ ਭਾਣਾ ਕੋਲ ਕੁਮਾਈ ਤਿਸ ਮਿੱਤਰ ਵਿਚੋਲੇ ਜੈ ਮਿਲ ਕੰਤ ਪਛਾਣਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾਂ ਹਮਰੀ ਗਣਤ ਨਾ ਗਣੀਆਂ ਕਾਈ ਆਪਣਾ ਬਿਰਧ ਪਛਾਣ ਹੱਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਹਾਣ ਹਮਰੀ ਗਣਤ ਨਾ ਗਣੀਆਂ ਕਾਈ ਆਪਣਾ ਬਿਰਧ ਪਛਾਣ ਹੱਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਹਾਣ ਸਾਚਾ ਸਾਹਿਬ ਸਦ ਮਿਹਰਬਾਨ ਬੰਦ ਪਾਇਆ ਮੇਰਾ ਸਤਿਗੁਰ ਪੂਰਾ ਕੋਈ ਸਰਬ ਕਲਿਆਣ ਰਹਾਉ ਜਿਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ ਆਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਦ ਕੁਰਬਾਨ ਰਹਾਉ ਜਿਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ ਆਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਦ ਕੁਰਬਾਨ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ